श्री वाहेगुरु धन श्री गुरु नानक देव जीओ महाराज दंडौत वंदनी अनकवार सर्व कला समरथ डोलन तेरा थो प्रभु नानक दे करत फिरत फिरत प्रवे आया परिया तो शरणाए नानक की प्रभु बेनती अपनी भगती लाए प्रभु सब किच तेरा जी मैं किच नहीं सागर बूंद नहीं अनहेरा प्रभु सब किछ तेरा जी मैं किछ नहीं मैं किछ
सत्संग जी गज के बोलना सतनाम श्री। दूर दराज तो बहुत भावना दे नाल प्यार दे नाल जिस तरह की भी सवारी मिली आप गुरु महाराज के दरबार से पूर्णमासी का समागम मनाने वास्ते बड़े उत्साह नाल पहुंचे। पूरा फायदा उठाने वास्ते तीन चार गल्लां का ध्यान रखना चाहिए क्योंकि तुसी संगत बेच आउंदे हो। असी दुनियादार लोग हाँ, सानू दुनिया भी चाहीदी है ते दीन भी चाहीदा। दुनिया विच रहण करके दुनिया की लोड़ पैंदी है, ये संसार तो जाण तो बाद सानू दीन की लोड़ है। दोए चीज़ा गुरु घर च मिलदियां। सो आप जदों शरदा दे नाल आओगे किड्डा क बड़ा पुन तुहानू प्राप्त होएगा, हैरान हो जाओगे। ये कोई एवें गल्लां बातें नहीं है। एक कोई बहुत पढ़िया लिखिया जिहदे चारे वेद याद होण ते जिहदा जीवन पूरे ब्राह्मण दा होवे, वेद पढ़दा होवे, पढ़ाउंदा होवे, जग करदा होवे, कराउंदा होवे, दान लैंदा होवे, दान दिंदा होवे, वो साधना संपन्न ब्राह्मण जे एक यज्ञ करे उहदा फल पिछले जमानियां दे अंदर बहुत बड़ा गिणिया जांदा सी, वह भी विधि पूर्वक ते निशानियां रखियां जांदी सी। उस यज्ञ की भी निशानी की होएगी, कोई ना कोई निशानी, कोई घड़ियाल रख देनी भी जे आपे बज भी तां समझ लो भी जग संपूर्ण हो गया, जां संख रख दिता जे आपे बोल पिया तां जग संपूर्ण हो गया। वो जिहड़े यज्ञ दा फल है ये महापुरश जिन्ने भी अनुभवी महापुरश होए ने उन्हां दा विचार है कि एक कदम जिस वक्त कोई प्रेमी शरदा धार के गुरु वल नूं चले की हुंदा एक कदम पट्टण दे विच, उस वेले वो एक यज्ञ दा फल मिल जांदा। किन्ना बड़ा फल होया, ये कोई ऐसी बात नहीं भई बनाई हुई बात है, ये पिछले वेदां शास्त्रां ते महापुरशां दे अनुभव तों मैं जिहड़ी बात सुनी है पढ़ी है उहदा जिक्र कर रहा। पांडवां ने महाभारत दे युद्ध तों बाद कृष्ण महाराज दे चरणां च बेनती कीती कि महाराज इस युद्ध दे अंदर 45 लख बंदा, सत घट 45 लख बंदा जो भी आया वो वापस घर नहीं गया, मारिया ही गया। अजक मंगन नहीं सी, फौज बचती नहीं सी होंगी, सुरमिया मंगन लड़ते सी। पिठ से जख्म खाना तो बहुत ही बुरा गिणा जाता सी। गुरु महाराज ने पूछा भी जोड़े धर्म युद्ध के किसी नेक काज के गुरु के काज शामिल होंगे ने कि दीना की सहायता करने वास्ते जां किसे दे धर्म की रक्षा करन वास्ते, जिवें गुरु नौवें पातशाह महाराज जी ने हिंदू धर्म की रक्षा करी, तिलक जंजू राखा प्रभ तां का किन्नो वड्डो कलू मैं सक, तिलक की राखी करनी ते जंजू की राखी करनी दोहां नूं असीं मनदे नहीं सीगे, लेकिन ये भी नहीं सी कहिंदे वी इहनूं तोड़ दो। ये कहिंदे सी वी जे जनेऊ पाउणा ना थोड़ा जिहा ध्यान रखो, एवें धागा ना गल च पट्ट के पाओ, जिहड़ा बटन वाला है उहदे विच भी सत्या नहीं है ते जिहड़ा पा रहा उहनूं पता ही नहीं भी धागा मैं गल च क्यों पा रहा। महाराज कहिंदे धागा पाओ पर दया दा, दया कपाह संतोख सूत जत गंढी सत वट, ये जनेऊ जी का है ही तो पांडे का, ना ये टुटै ना मन लगे ना ये जले न जाए। कहिंदे ऐसा जनेऊ पाउणा सिखो, जे पाउणा ही है उहदे पिछले पासे देखो भी मेरे च दया भी होनी चाहीदी है, सत भी होना चाहीदा, संतोख भी होना चाहीदा, मेरे जीवन दे अंदर जत भी होना चाहिए। वो कहते पाओ जनेऊ, नमाज पढ़ो लेकिन समझ के पढ़ो, पहला हक पहली हक हलाल दोए, तीजी खैर खदाए, चौथे नीयत राज,
ਪੰਜਵੀਂ ਸਿਫਤ ਸੁਣਾਏ। ਪੰਜ ਕਿਸਮ ਦੇ ਗੁਣ ਜੇ ਹੈਗੇ, ਪੰਜੇ ਨਵਾਜ਼ਾਂ ਤੇਰੀਆਂ ਸਫਲ ਨੇ। ਗੁਰੂ ਗ੍ਰੰਥ ਸਾਹਿਬ 'ਚ ਕਿਹਾ ਨਵਾਜ਼ੀਆਂ ਨੂੰ, ਇਹ ਨਵਾਜ਼ੀਓ ਜੇ ਤੁਸੀਂ ਨਵਾਜ਼ ਨਹੀਂ ਨਾ ਪੜ੍ਹਦੇ ਤੁਸੀਂ ਮਨੁੱਖ ਨਹੀਂ ਹੈਗੇ। ਨਵਾਜ਼ ਨਾ ਪੜ੍ਹਨ ਵਾਲਾ ਗੁਰੂ ਕਹਿੰਦੇ ਮਨੁੱਖ ਨਹੀਂ ਹੈਗਾ। ਗੁਰੂ ਗ੍ਰੰਥ ਸਾਹਿਬ ਗੁਰੂ ਦਸਵੇਂ ਪਾਤਸ਼ਾਹ ਦੇ ਮੁਖਾਰਬਿੰਦ ਤੋਂ ਹੋ ਕੇ ਬਾਣੀ ਆਈ ਹੈ ਸਾਰੀ। ਇਹਦੇ ਵਿੱਚ ਜਿਹੜੇ ਬੰਦੇ ਕਹਿੰਦੇ ਨੇ ਜੀ ਇਹ ਤਾਂ ਫਲਾਣੇ ਭਗਤ ਦੀ ਬਾਣੀ ਹੈ, ਫਲਾਣੇ ਭਗਤ ਦੀ ਬਾਣੀ ਹੈ, ਉਹ ਬੜੇ ਭੁਲੇਖੇ ਵਿੱਚ ਨੇ। ਦਮਦਮੇ ਸਾਹਿਬ ਮਹਾਰਾਜ ਗੁਰੂ ਦਸ਼ਮੇਸ਼ ਪਿਤਾ ਨੇ ਬੈਠ ਕੇ ਗੁਰੂ ਗ੍ਰੰਥ ਸਾਹਿਬ ਸਾਰਾ ਉਚਾਰਨ ਕੀਤਾ ਅਤੇ ਭਾਈ ਮਨੀ ਸਿੰਘ ਅਤੇ ਬਾਬਾ ਦੀਪ ਸਿੰਘ ਚਾਰ ਲਿਖਾਰੀ ਲੱਗੇ ਹੋਏ ਸੀ ਜਿਹੜੇ ਵਾਰੀ ਵਾਰੀ ਲਿਖਦੇ ਜਾਂਦੇ ਸੀ, ਤੇਜ਼ ਤੇਜ਼ ਲਿਖਾਈ ਕਰਦੇ ਸੀ, ਬਾਅਦ ਵਿੱਚ ਸੋਧ ਸੁਧਾਈ ਕਰਕੇ ਵਧੀਆ ਕਾਗਜ਼ਾਂ 'ਤੇ ਲਿਖਦੇ ਸੀ। ਸੋ ਇਹ ਸਤਿਗੁਰੂ ਦੇ ਮੁੱਖ ਤੋਂ ਉਚਾਰਨ ਹੋਈ ਬਾਣੀ ਸਾਰੀ ਉਹ ਸਤਿਗੁਰੂ ਦੀ ਬਾਣੀ ਹੈ। ਇਹਦੇ ਚਾਹੇ ਬਾਬੇ ਫਰੀਦ ਦੀ ਹੈ ਚਾਹੇ ਕਬੀਰ ਸਾਹਿਬ ਦੀ ਹੈ, ਅਸੀਂ ਵੰਡ ਨਹੀਂ ਸਕਦੇ ਇਸ ਗੱਲ ਨੂੰ, ਵੰਡਣਾ ਸਾਡੀ ਮਨਮੁੱਤ ਹੋਏਗੀ। ਇਹਦੇ ਨਾਲ ਸਾਡਾ ਭਰੋਸਾ ਟੁੱਟ ਜਾਏਗਾ। ਗੁਰੂ ਗ੍ਰੰਥ ਸਾਹਿਬ ਦੇ ਕੁਛ ਪੰਨਿਆਂ ਨੂੰ ਮੰਨਾਂਗੇ, ਕੁਛ ਨੂੰ ਜਵਾਬ ਦੇ ਦਾਂਗੇ, ਇਦੋਂ ਬੜੀ ਮਨਮੁੱਤ ਦੁਨੀਆ 'ਚ ਹੋਰ ਕੁਝ ਨਹੀਂ, ਸਾਡੇ ਨਾਲ ਬੜਾ ਭਾਰਾ ਧੋਖਾ ਹੋਏਗਾ। ਇਹ ਸਾਰੀ ਬਾਣੀ ਗੁਰੂ ਦੀ ਹੋ ਕੇ ਗੁਰੂ ਗ੍ਰੰਥ ਸਾਹਿਬ ਚੌਰ ਦੇ ਤਖ਼ਤ ਦੇ ਮਾਲਕ ਨੇ। ਜਿਹੜਾ ਰਾਜਾ ਤਖ਼ਤ 'ਤੇ ਬੈਠ ਜਾਵੇ ਉਹਦਾ ਹੁਕਮ ਚੱਲਿਆ ਕਰਦਾ। ਪਹਿਲੇ ਰਾਜਿਆਂ ਦੇ ਕਾਨੂੰਨਾਂ ਨੂੰ ਨਵੇਂ ਰਾਜੇ ਆ ਕੇ ਬਦਲ ਦਿੰਦੇ ਨੇ। ਹੁਣ ਕਾਨੂੰਨ ਕੀ ਹੈ? ਪਹਿਲਾਂ ਚਾਹੇ ਕੋਈ ਹੋਵੇ ਕੋਈ ਨਾ ਹੋਵੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿਹੜੀ ਹੈ ਇਹ ਸਾਡਾ ਰੂਹਾਨੀ ਕੰਸਟੀਟਿਊਸ਼ਨ ਹੈ, ਸਾਡੇ ਸਾਡਾ ਕਾਨੂੰਨ ਹੈ। ਅਸੀਂ ਇਹ ਤੋਂ ਇੱਕ ਕੌਮਾਂ ਵੀ ਬਾਹਰ ਨਹੀਂ ਜਾ ਸਕਦੇ, ਇੱਕ ਅੱਖਰ ਵੀ ਨਹੀਂ ਬਾਹਰ ਜਾ ਸਕਦੇ। ਜੇ ਇੱਕ ਅੱਖਰ ਜਾਂਦੇ ਹਾਂ ਕਿੰਨਾ ਬੜਾ ਫਰਕ ਹੁੰਦਾ ਹੈ। ਇੱਕ ਅੱਖਰ ਘਟਾ ਕੇ ਦੇਖ ਲਓ, ਕਰਤੇ ਕੀ ਮਿੱਤ ਕਰਤਾ ਜਾਣਾ, ਕਹਿ ਜਾਣਾ ਗੁਰਸੂਰਾ, ਕਹਿ ਨੂੰ ਦਲਾਈਆਂ ਲੱਗੀਆਂ ਹੋਈਆਂ ਨੇ। ਜੇ ਕੇ ਕਰ ਦਿਉ ਨਾ ਇਹਨੂੰ, ਕੇ ਕਹਿ ਦਿਉ ਗਲਤੀ ਨਾਲ, ਅਨਰਥ ਹੋ ਗਿਆ ਇਹਦਾ। ਪਹਿਲੇ ਦਾ ਅਰਥ ਹੈ ਕਿ ਵਾਹਿਗੁਰੂ ਆਪਣੀ ਗਤੀ ਨੂੰ ਆਪ ਜਾਣਦਾ ਜਾਂ ਗੁਰੂ ਜਾਣਦਾ। ਇਹ ਜਿਹੜੀ ਇਕਲਾਮ ਘਟਾ ਕੇ ਬੋਲਦੇ ਹਾਂ ਅਸੀਂ, ਇਹਦਾ ਅਰਥ ਹੋ ਗਿਆ ਵੀ ਵਾਹਿਗੁਰੂ ਦੀ ਗਤੀ ਨੂੰ ਵਾਹਿਗੁਰੂ ਜਾਣਦਾ, ਗੁਰੂ ਨੂੰ ਕੋਈ ਪਤਾ ਨਹੀਂ ਹੈ। ਕਿੰਨੀ ਬੜੀ ਗਲਤੀ ਕਰ ਦਿੱਤੀ ਅਸੀਂ। ਸੋ ਗੁਰੂ ਗ੍ਰੰਥ ਸਾਹਿਬ ਨੂੰ ਕਿਸੇ ਤਰੀਕੇ ਦੇ ਨਾਲ ਨਾ ਘਟਾਇਆ ਜਾ ਸਕਦਾ, ਨਾ ਵਧਾਇਆ ਜਾ ਸਕਦਾ। ਇਹਦੇ ਸਿਧਾਂਤ ਨੂੰ ਬਦਲਿਆ ਨਹੀਂ ਜਾ ਸਕਦਾ, ਨਾ ਕੌਮਾਂ ਇੱਧਰ ਪਾਇਆ ਜਾ ਸਕਦਾ, ਨਾ ਉੱਧਰ ਪਾਇਆ ਜਾ ਸਕਦਾ। ਚਾਹੇ ਇੱਕ ਅੱਖਰ ਵੱਧ ਜਾਵੇ, ਇੱਛਾ ਪੂਰਕ ਸਰਵ ਸੁੱਖ ਦਾਤਾ, ਕਈ ਇੱਥੇ ਰੁਕ ਜਾਂਦੇ ਨੇ, ਇੱਥੇ ਗਲਤ ਹੋ ਗਈ ਚੀਜ਼। ਇਹ ਜਾ ਕੇ ਰੁਕਦਾ ਇੱਛਾ ਪੂਰਕ ਸਰਵ ਸੁੱਖ ਦਾਤਾ ਹਰ, ਜਾਂ ਕੇ ਬਸ ਹੈ ਕੰਮ ਧੇਨਾ, ਹਰ ਇੱਧਰਲੇ ਪਾਸੇ ਲੱਗ ਜੇ ਅਰਥ ਹੋਰ ਹੋ ਜਾਂਦਾ, ਇੱਧਰ ਲੱਗ ਜੇ ਹੋਰ ਹੋ ਜਾਂਦਾ। ਸੋ ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਨਾ ਬਦਲਿਆ ਜਾ ਸਕਦਾ, ਸਿਧਾਂਤ ਬਦਲੇ ਨਹੀਂ ਜਾਂਦੇ। ਜੋ ਕੁਛ ਹੈ ਇਹ ਸਾਨੂੰ ਉਸੇ ਤਰ੍ਹਾਂ ਮੰਨਣਾ ਪੈਂਦਾ। ਸੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਇਹ ਸਵਾਲ ਨਹੀਂ ਹੈ ਵੀ ਗੁਰੂ ਨਾਨਕ ਸਾਹਿਬ ਐਂ ਕਹਿੰਦੇ ਨੇ, ਹੁਣ ਗੁਰੂ ਦੂਜੇ ਪਾਤਸ਼ਾਹ ਐਂ ਕਹਿੰਦੇ। ਇਹ ਕੇਵਲ ਉਹ ਬੰਦੇ ਕਹਿੰਦੇ ਨੇ ਜਿਨ੍ਹਾਂ ਨੇ ਗੁਰੂ ਨਾਨਕ ਨੂੰ ਇੱਕ ਰੂਪ ਨਹੀਂ ਜਾਣਿਆ, ਅੱਡ ਅੱਡ ਕਰਕੇ ਦੇਖਿਆ। ਮਹਾਰਾਜ ਕਹਿੰਦੇ ਜਿਹੜੇ ਅੱਡ ਅੱਡ ਕਰਕੇ ਦੇਖੇ ਨੇ ਉਹਨਾਂ ਨੂੰ ਕੁਛ ਵੀ ਪ੍ਰਾਪਤੀ ਨਹੀਂ ਹੋਣੀ, ਕਿਉਂਕਿ ਗੁਰੂ ਇੱਕੋ ਜੋਤ ਹੈ। ਉਹੀ ਜੋਤ ਜਿਹੜੀ ਸੇਮ ਜੋਤ ਹੈ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਵੇਂ ਜਿਵੇਂ ਹੀ ਹੈ। ਗੁਰੂ ਗ੍ਰੰਥ ਸਾਹਿਬ ਕਹਿ ਲਓ ਚਾਹੇ ਇਹਨਾਂ ਨੂੰ ਗੁਰੂ ਨਾਨਕ ਸਾਹਿਬ ਕਹਿ ਲਓ, ਕੋਈ ਫਰਕ ਨਹੀਂ ਹੈ ਇਸ ਗੱਲ ਦੇ ਅੰਦਰ। ਸੋ ਇਹ ਬਾਣੀ ਸਾਰੀ ਗੁਰੂਮੁਖ ਤੋਂ ਨਿਕਲੀ ਹੋਣ ਕਰਕੇ ਇਹ ਸਾਰੀ ਗੁਰੂ ਦੀ ਬਾਣੀ ਹੈ। ਇਹਦੇ 'ਚ ਕਈ ਮੈਂ ਦੇਖੇ ਨੇ ਐਸੇ ਕੱਚੇ ਪ੍ਰਚਾਰਕ, ਜੀ ਕਬੀਰ ਸਾਹਿਬ ਐਂ ਕਹਿੰਦੇ ਨੇ, ਉਹ ਪ੍ਰੋਫੈਸਰ ਲੋਕ ਤਾਂ ਕਹਿ ਸਕਦੇ ਨੇ ਇਹ ਗੱਲਾਂ, ਕਿਉਂਕਿ ਉਹਨਾਂ ਦੇ ਮਨਮੱਤ ਹੋਇਆ ਕਰਦੀ ਹੈ। ਉਹ ਤਾਂ ਗੁਰੂ ਨਾਨਕ ਨੂੰ ਕਵੀ ਉਹ ਕਹਿੰਦੇ ਨੇ ਵੀ ਬੜੀ ਸੋਹਣੀ ਕਵਿਤਾ ਰਚੀ ਹੈ। ਗੁਰੂ ਨਾਨਕ ਕਹਿੰਦੇ ਮੈਂ ਤਾਂ ਰਚਿਆ ਹੀ ਨਹੀਂ ਕੁਛ, ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਪੇ ਲਾ ਲਓ, ਹਾਂ ਆਪੋ ਜੋੜ ਜਾ ਹਾਂ ਆਪੋ ਬੋਲ ਨਾ ਜਾਣਦਾ ਮੈਂ ਕਿਹਾ ਸਭ ਹੁਕਮਾਓ ਜੀ। ਮੈਂ ਤਾਂ ਕੁਛ ਵੀ ਨਹੀਂ ਜਾਣਦਾ, ਜੋ ਅੰਦਰੋਂ ਆ ਰਿਹਾ ਉਹ ਕਹਿਣਾ, ਕਿਉਂਕਿ ਇਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਬਾਣੀ ਦੇ ਕਈ ਹਿੱਸੇ ਹੁੰਦੇ ਨੇ, ਚਾਰ ਹਿੱਸੇ ਹੁੰਦੇ ਨੇ। ਪਹਿਲਾਂ ਜਿਵੇਂ ਮੈਂ ਬੋਲਦਾ ਇਹਨੂੰ ਵਿਅਕਤੀ ਕਹਿੰਦੇ ਨੇ, ਗਲ ਵਿੱਚ ਬੋਲਾਂ ਉਹਨੂੰ ਮਧਮਾ ਕਹਿੰਦੇ ਨੇ,
ਸੋਚਾਂ ਕੋਈ ਫੁਰਨਾ ਆਵੇ ਅੰਦਰ, ਉਹ ਬਾਣੀ ਮੈਂ ਲਿਖ ਰਿਹਾ ਕੁਛ ਚੁੱਪ ਕਰਿਆ ਹੋਇਆ, ਇਹਨੂੰ ਪਸੰਤੀ ਕਹਿੰਦੇ ਨੇ। ਇਹ ਤੋਂ ਗਾਹਾਂ ਪਰਾ ਹੁੰਦੀ, ਪਰਾ ਤੋਂ ਬਾਣੀ ਗਾਹਾਂ ਬਾਣੀ ਨਹੀਂ ਹੁੰਦੀ, ਭਾਵ ਹੋਇਆ ਕਰਦਾ। ਉਹ ਅਕਾਲ ਪੁਰਖ ਦੇ ਦਰ ਦਾ ਹੁੰਦਾ, ਕਿਉਂਕਿ ਬਾਣੀ ਚਾਰ ਬਾਣੀਆਂ ਜਿਹੜੀਆਂ ਨੇ ਇਹਨਾਂ ਦੀ ਪਹੁੰਚ ਉੱਥੇ ਨਹੀਂ ਹੈ, ਉੱਥੇ ਜਿਹੜੀ ਪਹੁੰਚ ਹੈ ਨਾ ਉਹ ਹੋਰ ਹੈ, ਉਹ ਇੱਕ ਫਲੋ ਆਉਂਦਾ ਹੈ। ਗਾਹਾਂ ਆ ਕੇ ਬਾਣੀ ਦਾ ਰੂਪ ਧਾਰਦਾ। ਗੁਰੂ ਨਾਨਕ ਕਹਿੰਦੇ ਮਰਦਾਨਿਆ ਰਵਾਬ ਸੁਰ ਕਰ, ਬਾਣੀ ਆ ਰਹੀ ਹੈ। ਕਿੱਥੋਂ ਆ ਰਹੀ ਹੈ? ਕਵਿਤਾ ਆ ਰਹੀ ਹੈ ਕਿਤੋਂ? ਉਹ ਬਾਣੀ ਆ ਰਹੀ ਹੈ ਅਕਾਲ ਮੰਡਲ 'ਚੋਂ। ਸੋ ਅਕਾਲ ਮੰਡਲ 'ਚੋਂ ਜੋ ਬਾਣੀ ਆ ਰਹੀ ਹੈ ਉਹ ਤੁਰਕੀ ਬਾਣੀ ਹੈ। ਸੋ ਇਸ ਬਾਣੀ ਦੇ ਅੰਦਰ ਫਰਮਾਨ ਆਉਂਦਾ ਹੈ, ਫਰੀਦਾ ਬੇਨ ਵਾਜਾ ਕੁੱਤਿਆ ਇਹ ਨਾ ਭਲੀ ਰੀਤ, ਕਬੂ ਚੱਲ ਨਾ ਆਇਆ ਪੰਜੇ ਵਕਤ ਮਸੀਤ। ਪੰਜ ਨਮਾਜ਼ਾਂ ਨੂੰ ਮਾੜਾ ਤਾਂ ਨਹੀਂ ਕਿਹਾ ਮਹਾਰਾਜ ਨੇ, ਉਹ ਕਹਿੰਦੇ ਸਮਝ ਕੇ ਪੜ੍ਹੋ, ਚਾਹੇ ਅਰਬੀ 'ਚ ਭਜਨ ਕਰੋ, ਚਾਹੇ ਅੰਗਰੇਜ਼ੀ 'ਚ ਕਰੋ, ਚਾਹੇ ਸੰਸਕ੍ਰਿਤ 'ਚ ਕਰੋ, ਚਾਹੇ ਹਿੰਦੀ 'ਚ ਕਰੋ, ਚਾਹੇ ਪੰਜਾਬੀ 'ਚ ਬੋਲੋ, ਚਾਹੇ ਉੜੀਆ 'ਚ ਬੋਲੋ, ਚਾਹੇ ਤਾਮਿਲ 'ਚ ਬੋਲੋ, ਚਾਹੇ ਕਿਸੇ ਜ਼ਬਾਨ ਚਾਈਨਾ 'ਚ ਬੋਲੋ, ਗੱਲ ਤਾਂ ਸਾਰੀ ਰੱਬ ਨਾਲ ਹੀ ਹੋਣੀ ਹੈ। ਸੋ ਮਹਾਰਾਜ ਕਹਿੰਦੇ ਵੀ ਤੂੰ ਇਸ ਤਰ੍ਹਾਂ ਦੇ ਨਾਲ ਚੱਲ ਪ੍ਰੇਮੀਆਂ, ਨਮਾਜ਼ ਵੀ ਠੀਕ ਹੈ, ਗਾਇਤਰੀ ਵੀ ਠੀਕ ਹੈ, ਸਭ ਠੀਕ ਹੈ, ਕਿਉਂਕਿ ਪਰਮੇਸ਼ੁਰ ਵੱਲ ਨੂੰ ਜਾ ਰਹੀਆਂ ਸਾਰੀਆਂ ਚੀਜ਼ਾਂ, ਜੋ ਵਾਹਿਗੁਰੂ ਵਾਸਤੇ ਜਾ ਰਹੀਆਂ ਨੇ ਉਹਨਾਂ ਨੂੰ ਕੋਈ ਗਲਤ ਨਹੀਂ ਕਹਿ ਸਕਦਾ। ਸੋ ਜਦੋਂ ਇਸ ਸਤਸੰਗ ਦੇ ਵਿੱਚ ਅਸੀਂ ਆਉਂਦੇ ਹਾਂ ਉਸ ਵੇਲੇ ਸਾਨੂੰ ਫਲ ਪ੍ਰਾਪਤ ਹੁੰਦਾ ਗੁਰੂ ਦੇ ਦਰ 'ਤੇ ਆਉਣ ਦਾ, ਕਿ ਇੱਕ ਕਦਮ ਪੱਟਣ ਦੇ ਨਾਲ ਸਿਰਫ ਇੱਕ ਜੱਗ ਦਾ ਫਲ ਪ੍ਰਾਪਤ ਹੋ ਜਾਂਦਾ। ਕਿੰਨੇ ਭਾਗਾਂ ਵਾਲੇ ਹੋ ਤੁਸੀਂ? ਸ਼ਰਧਾ ਦੇ ਨਾਲ ਘਰੋਂ ਚੱਲੋ ਅਰਦਾਸ ਕਰਕੇ, ਵੀ ਇਹ ਸੱਚੇ ਪਾਤਸ਼ਾਹ ਤੇਰੇ ਦਰ ਨੂੰ ਆ ਰਹੇ। ਉਸ ਵੇਲੇ ਤੋਂ ਹੀ ਮੂਲ ਮੰਤਰ ਦਾ ਪਾਠ ਜਾਂ ਵਾਹਿਗੁਰੂ ਵਾਹਿਗੁਰੂ, ਘਰੋਗੀ ਗੱਲਾਂ ਨਹੀਂ ਕਰਨੀਆਂ, ਮਨ ਨੂੰ ਗੁਰੂ ਦੇ ਚਰਨਾਂ 'ਚ ਜੋੜ ਦੇਣਾ, ਹਾਜ਼ਰੀ 'ਚ ਪਾ ਲਾ ਦੇਣਾ। ਕਿੱਡੀ ਕਿੱਡੀ ਦੂਰ ਤੋਂ ਤੁਸੀਂ ਆਉਂਦੇ ਹੋ, ਜਿੰਨੀ ਦੂਰ ਤੋਂ ਆਉਂਦੇ ਹੋ ਉਹਦਾ ਫਲ ਸਹਿ ਸੁਭਾਅ ਪ੍ਰਾਪਤ ਹੋ ਜਾਂਦਾ। ਇਸੇ ਕਰਕੇ ਸਤਸੰਗ ਦਾ ਜਿਹੜਾ ਫਲ ਹੈ ਉਹਨੂੰ ਕੋਈ ਦੁਨੀਆ ਦੇ ਵਿੱਚ ਦੱਸ ਨਹੀਂ ਸਕਦਾ ਵੀ ਕਿੰਨਾ ਫਲ। ਵੱਡੇ ਵੱਡੇ ਰਿਸ਼ੀ ਮੁਨੀ ਇਹ ਗੱਲ ਦੱਸ ਨਹੀਂ ਸਕੇ। ਪਾਂਡਵਾਂ ਨੇ ਯੱਗ ਕਰਿਆ, ਵਾਲਮੀਕ ਆਇਆ ਨਾ ਅਤੇ ਯੱਗ ਸੰਪੂਰਨ ਨਾ ਹੋਇਆ। ਕ੍ਰਿਸ਼ਨ ਮਹਾਰਾਜ ਨੇ ਪੰਜੇ ਪਾਂਡਵ ਭੇਜੇ, ਲੇਕਿਨ ਉਹ ਕਹਿਣ ਲੱਗੇ ਵੀ ਮੈਂ ਤਾਂ ਜਾਊਂਗਾ, ਪਹਿਲਾਂ ਮੈਨੂੰ ਇੱਕ ਜੱਗ ਦਾ ਫਲ ਦੇਵੋ। ਹੁਣ ਜੱਗ ਤਾਂ ਪਹਿਲਾਂ ਹੀ ਕਰਿਆ ਸੀ, ਫਲ ਕਿੱਥੋਂ ਦਿੰਦੇ? ਉਸ ਵੇਲੇ ਦਰੋਪਦੀ ਨੂੰ ਭੇਜਿਆ ਵੀ ਤੂੰ ਲਿਆ। ਦਰੋਪਦੀ ਨੇ ਅਰਦਾਸ ਕਰੀ, ਮਹਾਂਪੁਰਸ਼ੋ ਮੈਂ ਤੁਹਾਡੇ ਚਰਨਾਂ 'ਚ ਪਹੁੰਚ ਰਹੀ ਹਾਂ। ਪੂਰਨ ਸ਼ਰਧਾ ਦੇ ਨਾਲ ਮੱਥਾ ਟੇਕਿਆ ਧਰਤੀ 'ਤੇ, ਫਿਰ ਕਦਮ ਪੱਟਿਆ। ਹੱਥ ਜਦ ਦੋਵੇਂ ਜੋੜੀ ਜਾਂਦੀ ਹੈ, ਨੰਗੇ ਪੈਰੀ ਜਾ ਰਹੀ ਹੈ। ਜਦੋਂ ਪਹੁੰਚੀ ਰਿਸ਼ੀ ਦੇ ਪਾਸ ਉਹ ਕਹਿਣ ਲੱਗਿਆ ਬੀਬੀ ਮੇਰੀ ਤਾਂ ਜਾਤ ਛੋਟੀ ਹੈ, ਮੈਨੂੰ ਦੋਸ਼ ਲੱਗੇਗਾ ਤੁਹਾਡੇ ਵਿੱਚ ਬੈਠ ਕੇ ਪ੍ਰਸ਼ਾਦਾ ਛਕਣ ਨੂੰ ਜੱਗ 'ਚ ਬੈਠ ਕੇ, ਕਿਉਂਕਿ ਤੁਹਾਡੇ ਹੀ ਵੇਦ ਸ਼ਾਸਤਰ ਇਸ ਤਰ੍ਹਾਂ ਕਹਿੰਦੇ ਨੇ। ਸਾਡਾ ਮਤ ਨਹੀਂ, ਸਾਡਾ ਮਤ ਤਾਂ ਆਤਮਾ ਸਾਰੇ ਇੱਕ ਪਰਿਪੂਰਨ ਹੈ, ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ। ਉਸ ਦੋਸ਼ ਨੂੰ ਦੂਰ ਕਰਨ ਵਾਸਤੇ ਮੈਨੂੰ ਤੂੰ ਇੱਕ ਯੱਗ ਦਾ ਫਲ ਦੇ। ਕਹਿਣ ਲੱਗੀ ਲੈ ਲਓ ਮਹਾਰਾਜ, ਪਹਿਲਿਆਂ ਨੇ ਜਵਾਬ ਦੇ ਤਾ ਸੀ, ਕਹਿਣ ਲੱਗੀ ਲੈ। ਕਹਿਣ ਲੱਗੀ ਦੇਖੋ ਆਪਦੇ ਚਰਨਾਂ 'ਚ ਬੇਨਤੀ ਹੈ, ਮੈਂ ਆਪ ਨੂੰ ਪਰਮੇਸ਼ਰ ਰੂਪ ਸਮਝ ਕੇ ਆਈ ਹਾਂ, ਸਾਧੂ ਸਮਝ ਕੇ ਨਹੀਂ ਤੁਹਾਡੇ ਕੋਲ ਆਈ, ਕਿਉਂਕਿ ਮੈਨੂੰ ਗਿਆਨ ਹੈ। ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਤੁਹਾਡੇ ਅੰਦਰ ਬ੍ਰਹਮ ਦੀ ਲਖਤਾ ਹੈ, ਤੁਸੀਂ ਬ੍ਰਹਮ ਦੇ ਵਿੱਚ ਨਿਵਾਸ ਰੱਖਦੇ ਹੋ, ਬ੍ਰਹਮ ਸਰੋਤਰੀ ਹੋ, ਬ੍ਰਹਮ ਵਕਤੇ ਹੋ ਅਤੇ ਬ੍ਰਹਮ ਨੂੰ ਦੇਖਣ ਵਾਲੇ ਹੋ, ਬ੍ਰਹਮ ਦ੍ਰਿਸ਼ਟੇ ਹੋ। ਸੋ ਜਦੋਂ ਬ੍ਰਹਮ ਗਿਆਨੀ ਮਹਾਂਪੁਰਸ਼ ਵੱਲ ਕੋਈ ਸ਼ਰਧਾ ਧਾਰ ਕੇ ਘਰੋਂ ਚੱਲਦਾ ਤਾਂ ਕਹਿੰਦੇ ਇੱਕ ਕਦਮ ਦਾ ਫਲ ਇੱਕ ਜੱਗ ਦਾ ਹੁੰਦਾ। ਮਹਾਰਾਜ ਕਦਮ ਹੁਣ ਜਾਂਦੇ ਹੋਏ ਗਿਣ ਲਿਓ, 4000, 5000, ਇੱਕ ਜੱਗ ਦਾ ਫਲ ਕੱਟ ਲਿਓ, ਬਾਕੀ ਮੇਰੀ ਝੋਲੀ 'ਚ ਪਾ ਦਿਓ। ਮਸ਼ਹੂਰ ਬਾਤ ਹੈ ਜਿਹੜੇ ਮਹਾਂਪੁਰਸ਼ ਦੱਸਦੇ ਆਏ ਨੇ। ਉਸ ਵੇਲੇ ਵਾਲਮੀਕ ਆ ਜਾਂਦਾ, ਯੱਗ ਦੇ ਵਿੱਚ ਆ ਕੇ ਪ੍ਰਸ਼ਾਦਾ ਛਕਦਾ, ਸੰਖ ਜ਼ੋਰ ਜ਼ੋਰ ਨਾਲ ਵੱਜਦਾ, ਦੂਜੀ ਵਾਰੀ ਛਕਦੇ, ਪਹਿਲੀ ਵਾਰੀ ਤਰਕ ਹੋ ਗਈ ਸੀ।
ਸੋ ਇਸ ਤਰ੍ਹਾਂ ਤੁਸੀਂ ਘਰੋਂ ਆਏ ਹੋ, ਇਹ ਗੱਲ ਮੈਂ ਪੂਰੇ ਵਿਸ਼ਵਾਸ ਨਾਲ ਕਹਿ ਸਕਦਾ ਵੀ ਜਿਹੜੇ ਸ਼ਰਧਾ ਧਾਰ ਕੇ ਆਏ ਨੇ ਉਹਨਾਂ ਨੂੰ ਬੇਅੰਤ ਫਲ ਪ੍ਰਾਪਤ ਹੁੰਦਾ। ਤੀਰਥ ਕੀ ਹੈ? ਏਕ ਫਲ। ਗੰਗਾ 'ਤੇ ਨਹਾਉਣ ਚਲੇ ਜਾਓ, ਸਿਰਫ ਇੱਕ ਫਲ ਮਿਲੇਗਾ, ਕਿੰਨਾ ਔਖਾ। ਪ੍ਰਯਾਗ ਚਲੇ ਜਾਓ, ਦੂਰ ਦਰਾਜ ਚਲੇ ਜਾਓ ਕਿਸੇ ਤੀਰਥ 'ਤੇ, ਉਹਦੇ ਕੋਲ ਇੱਕੋ ਹੀ ਫਲ ਹੁੰਦਾ ਤੀਰਥ ਕੋਲ। ਕਿਸੇ ਕੋਲ ਕੋਈ ਹੈ, ਕਿਸੇ ਕੋਲ ਕੋਈ ਹੈ, ਕਿਸੇ ਕੋਲ ਕੋਈ। ਲੇਕਿਨ ਉਹ ਤੋਂ ਦੋ ਕਿਸਮ ਦੇ ਤੀਰਥ ਹੁੰਦੇ ਨੇ, ਇੱਕ ਜੜ ਤੀਰਥ ਹੁੰਦਾ, ਇੱਕ ਜੰਗਮ ਤੀਰਥ ਹੁੰਦਾ। ਜੜ ਕਹਿੰਦੇ ਨੇ ਜਿਹੜਾ ਇੱਕ ਥਾਂ ਤੋਂ ਹਿੱਲ ਨਾ ਸਕੇ। ਜੰਗਮ ਤੀਰਥ ਉਹ ਹੁੰਦਾ ਵੀ ਜਿੱਥੇ ਬੈਠ ਜਾਵੇ ਉੱਥੇ ਤੀਰਥ ਬਣ ਜਾਂਦਾ। ਉਹ ਹੁੰਦੇ ਨੇ ਮਹਾਂਪੁਰਸ਼, ਸਾਧੂ, ਬੰਦਗੀ ਕਰਨ ਵਾਲੇ, ਜਿਹੜੇ ਪਰਮੇਸ਼ੁਰ ਨਾਲ ਹਰ ਵਕਤ ਜੁੜੇ ਰਹਿੰਦੇ। ਕਹਿੰਦੇ ਉਸ ਤੀਰਥ ਦਾ ਜੇ ਇਸ਼ਨਾਨ ਕਰਨ ਜਾਓ, ਮਹਾਂਪੁਰਸ਼ਾਂ ਦੇ ਬਚਨ ਸਰਵਣ ਕਰਨ ਜਾਓ ਨਾ, ਤਾਂ ਫਲ ਕਿੰਨਾ ਹੁੰਦਾ? ਸੰਤ ਮਿਲੇ ਫਲ ਚਾਰ, ਚਾਰ ਫਲ ਪ੍ਰਾਪਤ ਹੁੰਦੇ ਨੇ, ਧਰਮ ਅਰਥ ਕਾਮ ਹੋ। ਗੁਰੂ ਮਿਲੇ ਫਲ ਅਨੇਕ ਹੈ, ਕਹਿਤ ਕਬੀਰ ਵਿਚਾਰ। ਜਦੋਂ ਗੁਰੂ ਦੇ ਪਾਸ ਜਾਈਏ ਫਿਰ ਕਹਿੰਦੇ ਕੋਈ ਗਿਣਤੀ ਮਿਣਤੀ ਤੋਂ ਬਾਹਰ ਹੀ ਹੈ, ਕੋਈ ਗਿਣਤੀ ਨਹੀਂ ਕਰ ਸਕਦਾ। ਸੋ ਆਪ ਗੁਰੂ ਦਰਬਾਰ 'ਚ ਆਏ ਹੋ, ਪੂਰਾ ਪੂਰਾ ਫਲ ਲੈਣ ਵਾਸਤੇ ਆਪਦੇ ਚਰਨਾਂ 'ਚ ਬੇਨਤੀ ਹੈ ਕਿ ਚਿੱਤ ਨੂੰ ਇਕਾਗਰ ਕਰੋ। ਜਦ ਤਾਈਂ ਅਸੀਂ ਚਿੱਤ ਇਕਾਗਰ ਨਹੀਂ ਕਰਦੇ ਉਸ ਵੇਲੇ ਤੱਕ ਐਂ ਸਮਝ ਲਓ ਵੀ ਇੱਕ ਬੋਤਲ ਆਪਾਂ ਟੇਪ ਦੇ ਥੱਲੇ ਰੱਖਤੀ ਨਲਕੇ ਦੇ, ਉਹਦੇ 'ਚੋਂ ਪਾਣੀ ਗਿਰ ਰਿਹਾ ਥੱਲੇ, ਬੋਤਲ ਦਾ ਮੂੰਹ ਹੈ ਪੀੜਾ। ਜੇ ਬੋਤਲ ਨੂੰ ਹਿਲਾਈ ਜਾਓ ਤੇਜ਼ੀ ਨਾਲ ਹਿਲਦੀ ਜਾਵੇ, ਕਦੇ ਐਂ ਨੂੰ ਹੋ ਗਿਆ, ਕਦੇ ਐਂ ਨੂੰ ਹੋ ਗਿਆ, ਕਦੇ ਐਂ ਨੂੰ ਮੂੰਹ ਹੋ ਗਿਆ, ਉਹਦੇ ਬੋਤਲ ਦੇ ਉੱਤੇ ਤਾਂ ਪਾਣੀ ਗਿਰੀ ਜਾਊਗਾ ਪਰ ਵਿੱਚ ਨਹੀਂ ਪੈਣਾ। ਚਾਹੇ ਸਵੇਰ ਤੋਂ ਸ਼ਾਮ ਤੱਕ ਨਲਕਾ ਖੋਲ੍ਹ। ਇਸੇ ਤਰ੍ਹਾਂ ਦੇ ਨਾਲ ਜਦ ਅਸੀਂ ਸਤਸੰਗ 'ਚ ਆਉਂਦੇ ਹਾਂ, ਜੇ ਗੁਰੂ ਦੇ ਬਾਣੀ ਦੇ ਬਚਨ ਅਤੇ ਸਿਧਾਂਤ ਸਾਡੇ ਹਿਰਦੇ 'ਚ ਨਾ ਵਸੇ ਤਾਂ ਅਸੀਂ ਖਾਲੀ ਰਹਿ ਜਾਂਦੇ ਹਾਂ। ਇੱਕ ਫਲ ਤਾਂ ਅਸੀਂ ਲੈ ਲਿਆ, ਹੁਣ ਦੂਜਾ ਨਹੀਂ ਲੈ ਸਕੇ। ਦੂਜਾ ਫਲ ਜੇ ਅਸੀਂ ਪੂਰੀ ਪੂਰੀ ਤਰ੍ਹਾਂ ਲੈ ਲਈਏ, ਚਿੱਤ ਨੂੰ ਇਕਾਗਰ ਕਰੀਏ, ਕਿਉਂਕਿ ਮੈਂ ਬੇਨਤੀ ਪਹਿਲਾਂ ਹੀ ਕਰਦਾ ਵੀ ਸਤਸੰਗ ਦਾ ਫਲ ਜਿਹੜਾ ਗੁਰੂ ਮਹਾਰਾਜ ਨੇ ਕੋਈ ਨਿਰਣੇ ਨਾਲ ਇਹ ਗੱਲ ਨਹੀਂ ਦੱਸੀ ਵੀ ਕਿੰਨਾ ਫਲ ਹੈ, ਘੱਟ ਵੀ ਹੁੰਦਾ ਵੱਧ ਵੀ ਹੁੰਦਾ, ਲੇਕਿਨ ਘੱਟ ਤੋਂ ਘੱਟ ਜਿਹੜਾ ਫਲ ਹੈ, ਕਈ ਕੋਟਕ ਜੱਗ ਫਲਾ ਸੁਣ ਗਾਵਣ ਹਾਰੇ ਰਾਮ, 1-2 ਕਰੋੜ ਨਹੀਂ ਮਹਾਰਾਜ ਕਹਿੰਦੇ, ਕਈ ਕਰੋੜ। ਜਿੰਨਾ ਕੋਈ ਚਿਰਤ ਬਿਰਤੀ ਇਕਾਗਰ ਕਰਕੇ ਸੁਣ ਲਏਗਾ ਓਨਾ ਹੀ ਫਲ ਵੱਧ ਹੋ ਜਾਏਗਾ। ਸੋ ਇਹ ਗੱਲ ਨੂੰ ਹਿਰਦੇ 'ਚ ਧਾਰ ਕੇ ਆਓ ਅਤੇ ਇਹਦਾ ਫਲ ਪ੍ਰਾਪਤ ਹੋਏਗਾ। ਚਿੱਤ ਨੂੰ ਇਕਾਗਰ ਕਰੋ, ਚਿੱਤ ਨੂੰ ਇਕਾਗਰ ਕਰਕੇ ਜਦ ਅਸੀਂ ਹਰੀ ਦਾ ਜਸ ਕਰਦੇ ਹਾਂ ਉਸ ਵੇਲੇ ਗੁਰੂ ਦਾ ਸਿਧਾਂਤ ਸਾਡੀ ਸਮਝ 'ਚ ਆਉਣਾ ਸ਼ੁਰੂ ਹੋ ਜਾਂਦਾ, ਫਿਰ ਅਸੀਂ ਹਿਰਦੇ 'ਚ ਧਾਰਨ ਕਰਦੇ ਹਾਂ। ਪਹਿਲਾਂ ਤਾਂ ਮਨ ਨੂੰ ਰੋਕੋ, ਮਨ ਜਿਹੜਾ ਹੈ ਇਹ ਬੜੀ ਔਖੀ ਚੀਜ਼ ਹੈ, ਇਹਨੂੰ ਵੱਡੇ ਵੱਡੇ ਨਹੀਂ ਰੋਕ ਸਕੇ। ਪਾਰਸਨਾਥ ਇੱਕ ਰਾਜਾ ਹੋਇਆ, ਉਹਨੂੰ ਚਿਖਾ 'ਚ ਜਲ ਕੇ ਮਰਨਾ ਪਿਆ ਕਿਉਂਕਿ ਉਹਨੇ ਪ੍ਰਣ ਕਰ ਲਿਆ ਸੀ ਵੀ ਮੈਂ ਮਨ ਨੂੰ ਕਾਬੂ ਕਰ ਲਿਆ। ਮਨ ਨਹੀਂ ਹੁੰਦਾ, ਮਨ ਬਹੁਤ ਵੱਡਾ। ਕੋਈ ਬਿਰਲਾ ਪੁਰਸ਼ ਆ ਜਿਹੜਾ ਮਨ ਦੇ ਫੁਰਨੇ ਨੂੰ ਰੋਕ ਲਏ, ਲੇਕਿਨ ਇਹ ਤਾਂ ਉੱਤੋਂ ਦੀ ਹੈ, ਸਾਡੇ ਹੇਠਾਂ ਦੀ ਤਾਂ ਹੈ ਨਹੀਂ। ਲੇਕਿਨ ਇੱਥੇ ਇੱਕ ਤਰੀਕਾ ਹੈਗਾ ਵੀ ਨੇਤਰਾਂ ਦੇ ਨਾਲ ਗੁਰੂ ਸਰੂਪ ਦੇ ਦਰਸ਼ਨ ਕਰੋ, ਕੰਨਾਂ ਦੇ ਨਾਲ ਬਾਣੀ ਸਰਵਣ ਕਰੋ, ਰਸਨਾਂ ਦੇ ਨਾਲ ਗੱਜ ਵੱਜ ਕੇ ਬੋਲੋ। ਜਦੋਂ ਤੁਸੀਂ ਬੋਲੋਗੇ ਉਸ ਵੇਲੇ ਕੁਦਰਤੀ ਅੰਦਰ ਰਸ ਆ ਜਾਏਗਾ, ਰਸ ਆਉਣ ਦੇ ਨਾਲ ਸਾਡਾ ਮਨ ਰੁਕ ਜਾਏਗਾ। ਜਦੋਂ ਮਨ ਰੁਕ ਗਿਆ ਫਿਰ ਕਈ ਕੋਟਕ ਜੱਗ ਫਲਾ ਸੁਣ ਗਾਵਣ ਹਾਰੇ ਰਾਮ, ਜਿਹੜੇ ਸੁਣਦੇ ਨੇ ਅਤੇ ਗਾਉਂਦੇ ਨੇ ਕਈ ਕਰੋੜ ਜੱਗਾਂ ਦਾ ਫਲ ਉਹਨਾਂ ਨੂੰ ਪ੍ਰਾਪਤ ਹੋ ਜਾਇਆ ਕਰੇਗਾ ਸਹਿਜੇ। ਸੋ ਇਸ ਕਰਕੇ ਕੀਰਤਨ ਦੇ ਵਿੱਚ ਬੈਠਣ ਵੇਲੇ ਇਸ ਗੱਲ ਦਾ ਪੂਰਾ ਪੂਰਾ ਧਿਆਨ ਰੱਖੋ। ਕੰਨੀ ਸੁਣੀਏ ਗੁਰਾਂ ਦੀ ਗਈ ਬਾਣੀ, ਜੇ ਬਨਾਲ ਨਾਮ ਜਪੀਏ।
ਕਰ ਸਾਧ ਸੰਗਤ ਸਿਮਰ ਮਾਧੋ ਹੋ ਪਤਤ ਪਨੀਤ। ਕਹਿੰਦੇ ਧਿਆਨ ਦੇ ਕੇ ਕਰ ਲੈ, ਕਿਉਂਕਿ ਪਤਾ ਨਹੀਂ ਕਿਹੜੇ ਵੇਲੇ ਸੰਸਾਰ ਤੋਂ ਚਲੇ ਜਾਣਾ। ਕਾਲ ਵਿਆਲ ਜੋ ਪਰਿਉ ਡੋਲੈ ਮੁੱਖ ਵਸਾਰੇ ਮੀਤ। ਅੱਜ ਕੱਲ੍ਹ ਹੁਣ ਤੋਹੇ ਗ੍ਰਸ ਹੈ ਸਮਝ ਰੱਖੋ ਚੀਤ। ਪਤਾ ਨਹੀਂ ਅੱਜ ਝਪਟਾ ਮਾਰੇ ਕਿ ਕੱਲ੍ਹ ਨੂੰ ਮਾਰੇ। ਇਹਦੇ 'ਚ ਸਵਾਲ ਨਹੀਂ ਹੁੰਦਾ ਵੀ ਬੁੱਢੇ ਹੋ ਕੇ ਜਾਵਾਂਗੇ। ਨੈ ਬਾਰਕ ਨੈ ਜੋਬ ਨੈ ਨੈ ਬਿਰਦੀ ਕੱਛ ਬੰਦ, ਉਹ ਬੇਰਾ ਨਾ ਬੁੱਝੀਏ ਜੋ ਆਏ ਪਰੇ ਜੰਪਨ। ਪਤਾ ਨਹੀਂ ਜਮਾਂ ਦਾ ਫੰਦਾ ਕਿੱਥੇ ਗਲ 'ਚ ਪੈ ਜੇ। ਉਹ ਤੋਂ ਪਹਿਲਾਂ ਮਹਾਰਾਜ ਕਹਿੰਦੇ ਕਰ ਲੈ ਪਰਮੇਸ਼ੁਰ ਦਾ ਭਜਨ ਕਰ ਲੈ ਪ੍ਰੇਮੀਆਂ, ਤੇਰੇ ਕੰਮ ਆਏਗਾ। ਸੋ ਇਸ ਤਰ੍ਹਾਂ ਦੇ ਨਾਲ ਜਦ ਅਸੀਂ ਹਰੀ ਦਾ ਜਸ ਕਰਾਂਗੇ ਸਾਨੂੰ ਪੂਰਾ ਪੂਰਾ ਫਲ ਪ੍ਰਾਪਤ ਹੋਏਗਾ। ਸੋ ਧਿਆਨ ਦੇ ਨਾਲ ਗੁਰੂ ਸਿਧਾਂਤ ਨੂੰ ਜਾਣਨ ਦਾ ਯਤਨ ਕਰੋ। ਨਾਮ ਜਪੀਏ ਤਾਂ ਦੂਰ ਹੁੰਦੇ ਦੁੱਖੜੇ, ਸੇਵਾ ਕਰਕੇ ਮਾਣ ਪਾਈ। ਪਿਆਰੀ
ਦੋ ਸਾਧਨ ਗੁਰੂ ਘਰ ਦੇ ਜਿਹੜੇ ਸਾਰਿਆਂ ਨਾਲੋਂ ਸੁਪਰੀਮ ਨੇ, ਸਭ ਤੋਂ ਨੰਬਰ ਵਨ ਸਾਧਨ ਨਾਮ ਜਪਣਾ ਅਤੇ ਸੇਵਾ ਕਰਨੀ। ਨਾਮ ਜਪਣਾ ਤਾਂ ਸਾਡੇ ਸਮਝ 'ਚ ਆ ਜਾਂਦਾ, ਸੇਵਾ ਕਰਨੀ ਨਹੀਂ ਆਉਂਦੀ ਹੈ। ਵੀ ਸੇਵਾ ਕਰਨ ਦੇ ਨਾਲ ਕੀ ਹੁੰਦਾ, ਕੀ ਇਹਦਾ ਵੀ ਪੁੰਨ ਹੈ, ਕੋਈ ਫਲ ਹੈ? ਮਹਾਰਾਜ ਕਹਿੰਦੇ ਨਾਮ ਦਾ ਤਾਂ ਕੋਈ ਦੱਸ ਨਹੀਂ ਸਕਦਾ, ਸਾਈ ਨਾਮ ਅਮੋਲ ਕੀਮਨਾ ਕੋਈ ਜਾਣਦਾ। ਇਹਦੀ ਨਾ ਕੋਈ ਕੀਮਤ ਪਾ ਸਕਦਾ, ਨਾ ਇਹਦੇ ਫਲ ਬਾਰੇ ਪੂਰੀ ਤਰ੍ਹਾਂ ਕੋਈ ਦੱਸ ਸਕਦਾ, ਕੋਈ ਨਹੀਂ ਦੱਸ ਸਕਦਾ, ਕਿਉਂਕਿ ਇਹ ਬਹੁਤ ਵੱਡੀ ਚੀਜ਼ ਹੈ। ਇਹਦੀ ਮਹਿਮਾ ਨੂੰ ਸੰਤ ਜਾਣ ਸਕਦੇ ਨੇ, ਸੰਸਾਰ ਨਹੀਂ ਜਾਣ ਸਕਦਾ। ਨਾਮ ਕੀ ਮਹਿਮਾ, ਸੰਤ ਨੇ ਤਾਂ ਬਸ ਸੇਵਾ ਦੇ ਨਾਲ। ਮਹਾਰਾਜ ਕਹਿੰਦੇ ਸੇਵਾ ਦੇ ਨਾਲ, ਦੇਖੋ ਭਾਈ ਪਹਿਲਿਆਂ ਜ਼ਮਾਨਿਆਂ 'ਚ ਤ੍ਰੇਤੇ ਵਿੱਚ, ਦੁਆਪਰ ਵਿੱਚ ਅਤੇ ਸਤਯੁਗ ਵਿੱਚ, ਤ੍ਰੇਤੇ 'ਚ ਦੁਆਪਰ ਵਿੱਚ 17,28,000 ਸਾਲ ਦਾ ਸਤਯੁਗ ਸੀ, 12,96,000 ਸਾਲ ਦਾ ਤ੍ਰੇਤਾ ਯੁੱਗ ਸੀ, 8,64,000 ਸਾਲ ਦੀ ਉਮਰ ਦੁਆਪਰ ਯੁੱਗ ਦੀ ਸੀ। ਇਹ ਜਿਹੜਾ ਕਲਯੁੱਗ ਹੈ ਇਹਦੀ ਉਮਰ 4,32,000 ਸਾਲ ਹੈ, ਪਰ ਇਹ ਸਾਰੀ ਉਮਰ ਨਹੀਂ ਭੋਗਿਆ ਕਰਦਾ ਕਦੇ। ਉਹਦਾ ਕਾਰਨ ਹੈ ਵੀ ਇਹ ਜਿਹੜੇ ਆਪਾਂ ਲੋਕ ਰਹਿੰਦੇ ਹਾਂ ਨਾ ਕਲਯੁੱਗ 'ਚ, ਇਹ ਸਾਡੇ ਨਾਲ ਇੰਨੀ ਜਾਤੀ ਸ਼ੁਰੂ ਕਰ ਦਿੰਦਾ ਹੈ, ਇੰਨਾ ਸੰਸਾਰ ਦਾ ਨਿਯਮ ਬਦਲ ਜਾਂਦਾ, ਰਾਜੇ ਇੰਨੇ ਕਸਾਈ ਹੋ ਜਾਂਦੇ ਨੇ, ਪਰਜਾ ਇੰਨੀ ਕਰਪਟ ਹੋ ਜਾਂਦੀ ਹੈ, ਵੇਚ ਇੰਨੀ ਹੱਦ ਤੋਂ ਵੱਧ ਜਾਂਦੀ ਹੈ, ਕਲਾ ਅਤੇ ਕਲੇਸ਼ ਇੰਨਾ ਵੱਧ ਜਾਂਦਾ ਕਿ ਲੜ ਲੜ ਕੇ ਮਰ ਜਾਂਦੇ ਨੇ ਆਪੇ ਹੀ, ਇਹੋ ਜਿਹੇ ਹਥਿਆਰ ਬਣ ਜਾਂਦੇ ਨੇ ਕਿ ਇੱਕ ਬੰਦੇ ਨੇ ਚਲਾ ਤਾ ਸਾਰੀ ਮਰਜੂ ਦੁਨੀਆ ਜਿੰਨੀ ਹੈ ਅਰਥ ਪਲੈਨਟ 'ਤੇ। ਕੁਛ ਪਾਪਾਂ ਦੇ ਬਲ ਹੋਣ ਜਾਂ ਵਧਣ ਨਾਲ ਆਦਮੀ ਦੀ ਗੈਰ ਜੁੰਮੀ ਜ਼ਿੰਮੇਵਾਰੀ ਵਧਣ ਦੇ ਨਾਲ ਜਿਹੜਾ ਸਮਾਨ ਹੈ ਸਾਡੇ ਉੱਤੇ, ਇਹ ਧਿਆਨ ਨਾਲ ਗੱਲ ਪੜ੍ਹੇ ਲਿਖੇ ਆਉਂਦੀ ਹੈ ਸਮਝਣ ਵਾਲੀ ਹੈ, ਉਹ ਇਹ ਹੈ ਕਿ ਸਾਡੇ ਉੱਤੇ ਇੱਥੋਂ 30 ਮੀਲ ਤੋਂ ਉੱਤੇ ਜੇ ਅਸੀਂ ਜਾਂਦੇ ਹਾਂ ਨਾ, ਇੱਥੇ ਇੱਕ ਕਰੈਸਟ ਹੈ, ਕਰੈਸਟ ਅੰਗਰੇਜ਼ੀ ਦਾ ਅੱਖਰ ਹੈ, ਉਹ ਹੈ ਵੀ ਇਹਦੇ ਆਲੇ ਦੁਆਲੇ ਇੱਕ ਪੜਦਾ ਜਿਹਾ ਹੈ, ਕਾਫੀ ਕਿੰਨੇ ਮੀਲ ਚੌੜਾ, ਜਿਵੇਂ ਆਂਡਾ ਹੁੰਦਾ ਹੈ, ਆਂਡੇ ਦੇ ਉੱਤੇ ਹੁੰਦਾ ਨਾ ਪਤਲਾ ਜਿਹਾ, ਅਤੇ ਇੱਕ ਉਹਦੇ ਹੋਰ ਹੁੰਦਾ ਵਿੱਚ, ਜਿਵੇਂ ਠੀਕ ਅੰਡ ਹੈ ਇਹਨੂੰ ਅੰਡ ਤਾਂ ਹੀ ਅੰਡ ਕਹਿੰਦੇ ਨੇ, ਇਹ ਅੰਡਿਆਂ ਵਰਗੇ ਨੇ ਸਾਰੇ, ਉਹਨੂੰ ਕ੍ਰੈਸਟ ਕਹਿੰਦੇ ਨੇ। ਇਹ ਜਦੋਂ ਬੰਦੇ ਗਲਤ ਹੋ ਜਾਂਦੇ ਨੇ, ਤੰਬਾਕੂ ਬਹੁਤਾ ਪੀਣ ਲੱਗ ਜਾਣ, ਵਾਤਾਵਰਨ ਗੰਦਾ ਕਰ ਦੇਣ, ਤਾਂ ਉਹਦਾ ਸੰਤੁਲਨ ਵਿਗੜ ਜਾਂਦਾ, ਉੱਤੋਂ ਵਿਗੜ ਕੇ ਉਹਦੇ 'ਚ ਗਲੀ ਹੋ ਜਾਂਦੀ ਆ ਹੌਲੀ ਹੌਲੀ। ਜਦ ਗਲੀ ਹੋ ਗਈ ਤਾਂ ਗਰਮੀ ਵੱਧ ਜਾਏਗੀ, ਗਰਮੀ ਵਧਿਆ ਤਾਂ ਸਮੁੰਦਰ ਜਿਹੜਾ ਜੰਮਿਆ ਹੋਇਆ ਪਿਘਲਣਾ ਸ਼ੁਰੂ ਹੋ ਜਾਏਗਾ, ਪਹਾੜਾਂ ਦੇ ਗਲੇਸ਼ੀਅਰ ਪਿਘਲਣੇ ਸ਼ੁਰੂ ਹੋ ਜਾਣਗੇ, ਅਤੇ ਪਾਣੀ ਇੰਨਾ ਚੜ੍ਹ ਜਾਏਗਾ ਧਰਤੀ ਉਹਦੇ ਵਿੱਚ ਡੁੱਬ ਜਾਂਦੀ ਹੈ। ਇਹਨੂੰ ਕਹਿੰਦੇ ਪਾਣੀ ਦੀ ਪਰਲੋ ਆ ਗਈ, ਇੰਨੀਆਂ ਬਿਮਾਰੀਆਂ ਪੈ ਜਾਣਗੀਆਂ ਕਿ ਕੋਈ ਬਿਰਲਾ ਪੁਰਸ਼ ਬਚੇਗਾ, ਜਾਂ ਆਦਮੀ ਦੀ ਬੁੱਧੀ ਐਸੀ ਭ੍ਰਿਸ਼ਟ ਹੋ ਜਾਏਗੀ ਕਿ ਉਹ ਐਟੋਮਿਕ ਬੰਬ ਚਲਾਉਣੇ ਸ਼ੁਰੂ ਕਰ ਦੇਗਾ, ਜ਼ਹਿਰੀਲੀਆਂ ਗੈਸਾਂ ਚਲਾ ਦੇਗਾ, ਅਤੇ ਬੰਦੇ ਮਰ ਜਾਣਗੇ। ਇਹ ਕਲਯੁੱਗ ਦੀ ਉਮਰ ਅੱਜ ਤੱਕ ਨਹੀਂ ਕਦੇ ਪੂਰੀ ਹੋਈ, 4,32,000 ਸਾਲ ਇਹਦੇ 'ਚ ਬੰਦੇ ਨਹੀਂ ਰਹਿੰਦੇ, ਇਹ ਵੱਧ ਤੋਂ ਵੱਧ 20,000 ਸਾਲ ਹੁੰਦਾ, ਇਹ ਤੋਂ ਗਾਹਾਂ ਫਿਰ ਸੁੰਨਾ ਪਿਆ ਰਹਿੰਦਾ, ਖਤਮ ਹੋ ਜਾਂਦੀ ਹੈ ਦੁਨੀਆ, ਸੁੰਨਾ ਪਿਆ ਰਹੋ। ਕੋਈ ਬੰਦਾ ਕਿਤੇ ਸ਼ਾਇਦ ਬਚ ਜਾਵੇ ਤਾਂ ਬਚ ਜਾਵੇ, ਮੁੜ ਕੇ ਫਿਰ ਵਾਦੀ ਸ਼ੁਰੂ ਹੁੰਦੀ ਹੈ। ਇਹ ਕਲਯੁੱਗ ਦੇ ਅੰਦਰ ਇੰਨੇ ਰੌਲੇ ਗੌਲੇ ਦੇ ਅੰਦਰ ਸਾਡਾ ਫਿਰ ਲੰਘਣ ਦਾ ਕੀ ਇੰਤਜ਼ਾਮ ਹੈ ਪਰਮੇਸ਼ਰ ਨੇ ਕਰਿਆ? ਉਹ ਮਹਾਰਾਜ ਜੀ ਨੇ ਨਾਮ ਲਿਆਂਦਾ, ਨਾਨਕ ਇਹ ਕਰ ਕੇਵਲ ਨਾਮ। ਨਾਮ ਦਾ ਫਲ ਕਿੰਨਾ ਹੈ, ਕਰੋੜਾਂ ਜੱਗ ਕਰੇ ਹੋਏ ਇਹਦੇ ਮੁਕਾਬਲੇ 'ਤੇ ਨਹੀਂ ਪਹੁੰਚਦੇ, ਪੁੰਨ ਦਾਨ ਤੀਰਥ ਯਾਤਰਾ ਕੀਤੀਆਂ ਹੋਈਆਂ ਨਾਮ ਦੇ ਬਰਾਬਰ ਨਹੀਂ ਪਹੁੰਚਦੀਆਂ। ਇੱਕ ਤਾਂ ਸਾਨੂੰ ਨਾਮ ਮਹਾਰਾਜ ਨੇ ਦੱਸਤਾ ਵੀ ਤੁਸੀਂ ਨਾਮ ਜਪੋ, ਨਾਮ ਦਾ ਜਿਹੜਾ ਯੋਗ ਹੈ ਇਹਨੂੰ ਨਾਮ ਯੋਗ ਕਹਿੰਦੇ ਨੇ, ਸਿਮਰਨ ਯੋਗ, ਇਹ ਸ਼ਬਦ ਅਤੇ ਸੁਰਤ ਦੇ ਨਾਲ ਜੋੜ ਦਿੱਤਾ ਅੰਦਰ ਸਾਡੇ, ਉਹ ਜੋੜ ਕੇ ਜਦ ਅਸੀਂ ਨਾਮ ਜਪਦੇ ਹਾਂ, ਨਾਮ ਜਪਣ ਦਾ ਪ੍ਰਭਾਵ ਇਹ ਹੁੰਦਾ ਹੈ ਕਿ ਆਦਮੀ ਦੇ ਸਾਰੇ ਹੀ ਸੰਸਾਰਿਕ ਦੁੱਖ ਖਤਮ ਹੋ ਜਾਂਦੇ, ਸਰੀਰਕ ਦੁੱਖ ਖਤਮ ਹੋ ਜਾਂਦੇ ਨੇ, ਆਰਥਿਕ ਦੁੱਖ, ਭਾਈਚਾਰਕ, ਰਾਜਸੀ ਸਭ ਖਤਮ ਹੋ ਜਾਂਦੇ ਨੇ ਉਸ ਬੰਦੇ ਦੇ ਜਿਹੜਾ ਬੰਦਗੀ ਕਰਦਾ।
ਸੋ ਮਹਾਰਾਜ ਕਹਿੰਦੇ ਵੀ ਨਾਮ ਜਪਣਾ ਸਾਰੀਆਂ ਬਿਮਾਰੀਆਂ ਸਾਰੀਆਂ ਘਾਟੇ ਸਾਰੇ ਪਰੇਸ਼ਾਨੀਆਂ ਦਾ ਇਲਾਜ ਕੀ ਹੈ? ਸਿਮਰੋ ਸਿਮਰ ਸਿਮਰ ਸੁੱਖ ਪਾਓ। ਇੱਥੇ ਮਹਾਰਾਜ ਨੇ ਸੁੱਖ ਪਾਉਣਾ ਕਿਹਾ, ਯਾਦ ਕਰੋ ਯਾਦ ਕਰੋ ਯਾਦ ਕਰੋ ਅਤੇ ਸੁੱਖ ਪਾਓ। ਅਸੀਂ ਕਹਿੰਦੇ ਹਾਂ ਇਹ ਤਾਂ ਨਹੀਂ, ਪੈਸੇ ਕਮਾਓ ਪੈਸੇ ਕਮਾ ਕੇ ਸੁੱਖ ਪਾਓ, ਫਰਕ ਹੋ ਗਿਆ ਨਾ ਬਹੁਤ ਵੱਡਾ। ਮਹਾਰਾਜ ਨੇ ਇਸ ਗੱਲ ਨੂੰ ਕਹਿੰਦੇ, ਪੜ੍ਹੋ ਪਿਆਰ ਨਾਲ, ਸਿਮਰ ਪਿਆਰੇ ਨੂੰ ਸਿਮਰੋ ਸਿਮਰ ਸਿਮਰ ਸੁੱਖ ਪਾਓ, ਸਿਮਰ ਪਿਆਰੇ ਨੂੰ ਸਿਮਰੋ ਸਿਮਰ ਸਿਮਰ ਸੁੱਖ ਪਾਓ, ਪਿਆਰੇ ਨੂੰ ਸੁੱਖ ਪਾ। ਸੋ ਸੁੱਖ ਦਾ ਜੋ ਨੁਸਖਾ ਗੁਰੂ ਮਹਾਰਾਜ ਨੇ ਦੱਸਿਆ ਸਾਨੂੰ ਫਾਰਮੂਲਾ, ਉਹ ਇਹ ਹੈ ਕਿ ਤੁਸੀਂ ਵਾਹਿਗੁਰੂ ਨੂੰ ਯਾਦ ਕਰਦੇ ਰਹੋ, ਹਰ ਵਕਤ ਯਾਦ ਰੱਖੋ। ਫਿਰ ਵਾਹਿਗੁਰੂ ਤੋਂ ਸੁੱਖ ਕਿਵੇਂ ਆ ਜਾਂਦਾ ਸਾਡੇ ਕੋਲ? ਵਾਹਿਗੁਰੂ ਹੈ ਨਿਰਾ ਹੀ ਸੁੱਖ ਦਾ ਸਮੁੰਦਰ। ਜੇ ਸੁੱਖ ਦੇ ਸਮੁੰਦਰ ਦੇ ਨਾਲ ਸਾਡੇ ਸੁਰਤੀ ਦੀ ਤਾਰ ਜਾ ਰਹੇ, ਉੱਥੋਂ ਕੀ ਆਏਗਾ ਸਾਡੇ ਕੋਲ? ਦੁੱਖ ਆਏਗਾ ਨਾ ਸੁੱਖ ਆਏਗਾ? ਇਹਦੇ ਮੁਕਾਬਲੇ 'ਤੇ ਜਿਹੜੀ ਮਾਇਆ ਹੈ, ਇਹ ਜੜ ਅਤੇ ਦੁੱਖ ਰੂਪ ਕਹਿੰਦੇ ਨੇ, ਇਹ ਆਨੰਦ ਨਹੀਂ ਦਿੰਦੀ। ਕਿੰਨਾ ਹੀ ਕਰਾ ਲੈ, ਜਿੰਨਾ ਜੀ ਕਰਦਾ ਸੁੱਖ ਨਾਹੀਂ ਬਹੁਤੇ ਧਨ ਖਾਟੇ, ਸੁੱਖ ਨਾਹੀਂ ਪੇਖ ਹੈ ਨਿਰਤ ਨਾਟ, ਸੁੱਖ ਨਾਹੀਂ ਬਹੁਤ ਦੇਸ ਕਮਾਏ, ਸਰਬ ਸੁੱਖਾ ਹਰ ਹਰ ਗੁਣ ਗਾਏ। ਮਹਾਰਾਜ ਕਹਿੰਦੇ ਨਹੀਂ, ਜਿਹੜੀ ਚੀਜ਼ ਸੁੱਖ ਹੈ ਹੀ ਨਹੀਂ, ਉੱਥੋਂ ਕਿੱਥੋਂ ਭਾਲਦੇ ਹੋ ਤੁਸੀਂ ਸੁੱਖ? ਐਸਾ ਜੱਗ ਦੇਖਿਆ ਜੁਹਾਰੀ, ਸਭ ਸੁੱਖ ਮੰਗ ਹੈ ਨਾਮ ਵਿਸਾਰੀ, ਸੁੱਖ ਨਾ ਹੀ ਰਹੇ ਹਰ ਭਗਤ ਬਿਨਾਂ, ਭਗਤੀ ਦੇ ਬਗੈਰ ਸੁੱਖ ਦੀ ਪ੍ਰਾਪਤੀ ਨਹੀਂ ਹੁੰਦੀ। ਇਹ ਗੱਲ ਹਿਰਦੇ 'ਚ ਵਸਾ ਲਓ। ਜੇ ਕਹੋ ਵੀ ਪੈਸੇ ਨਾਲ ਸੁੱਖ ਹੁੰਦਾ, ਮਹਾਰਾਜ ਕਹਿੰਦੇ ਪੈਸਾ ਜਿਹੜੀ ਮਾਇਆ ਹੈ ਨਾ, ਇਕੱਲਾ ਪੈਸਾ ਮਾਇਆ ਨਹੀਂ ਹੁੰਦੀ, ਬਾਲ ਬੱਚੇ ਵੀ ਮਾਇਆ, ਜ਼ਮੀਨ ਜਾਇਦਾਦ ਪ੍ਰੋਪਰਟੀ ਕਾਰੋਬਾਰ ਸਭ ਮਾਇਆ ਹੁੰਦੀ, ਆਪਣਾ ਸਰੀਰ ਵੀ ਮਾਇਆ ਹੁੰਦਾ। ਉਹ ਕਹਿੰਦੇ ਮਾਇਆ 'ਚ ਤਾਂ ਸੁੱਖ ਹੈ ਹੀ ਨਹੀਂ ਪ੍ਰੇਮੀਓ। ਵੱਡੇ ਤੋਂ ਵੱਡਾ ਜਿਹੜਾ, ਜਿਹਦੇ ਮੁਕਾਬਲੇ 'ਤੇ ਕੋਈ ਬਾਦਸ਼ਾਹ ਨਹੀਂ ਪਹੁੰਚ ਸਕਦਾ, ਜਿਹੜਾ ਦੁਨੀਆ ਦਾ ਬਾਦਸ਼ਾਹ ਹੈ ਸਾਰੀ ਦੁਨੀਆ ਦਾ, ਪੂਰੇ ਅਰਥ ਪਲੈਨਟ ਦਾ ਬਾਦਸ਼ਾਹ ਹੋਵੇ, ਉਹਨੂੰ ਸੁੱਖ ਦੀ ਇੱਕ ਯੂਨਿਟ ਕਹਿੰਦੇ ਨੇ। ਉਹ ਵੀ ਬਾਦਸ਼ਾਹ ਉਹ ਹੋਵੇ ਜਿਹੜਾ ਨਾ ਬੁੜਾ ਹੋਵੇ, ਸਭ ਕੁਝ ਖਾ ਕੇ ਉਹਨੂੰ ਹਜ਼ਮ ਹੁੰਦਾ ਹੋਵੇ, ਉਹਦੀ ਪਰਜਾ ਇੰਨੀ ਸੁਖੀ ਹੋਵੇ ਵੀ ਕਦੇ ਕੋਈ ਘਾਟਾ ਪਵੇ ਹੀ ਨਾ, ਚੋਰ ਚਕਾਰ ਦੁਸ਼ਮਣ ਉਹਦੇ ਹੋਣ ਨਾ ਫੌਜ ਦੀ, ਜਿਸ ਰਾਜੇ ਨੂੰ ਲੋੜ ਨਾ ਹੋਵੇ, ਅਤੇ ਜਿਸ ਚੀਜ਼ ਨੂੰ ਚਾਹੇ ਉਹਨੂੰ ਮਿਲ ਜਾਵੇ। ਕਹਿੰਦੇ ਉਹ ਰਾਜੇ ਨੂੰ ਜਿਹੜਾ ਸੁੱਖ ਹੈ,
ਸਦਾ ਜਵਾਨੀ 'ਚ ਰਹੇ, ਬੁਢਾਪੇ ਦਾ ਨਾਮ ਨਿਸ਼ਾਨ ਨਾ ਆਵੇ, ਕਦੇ ਬਿਮਾਰ ਨਾ ਹੋਵੇ। ਕਹਿੰਦੇ ਉਹ ਇੱਕ ਯੂਨਿਟ ਬਣਾ ਲਓ, ਇੱਕ ਸੇਰ ਬਣਾ ਲਓ, ਅਤੇ ਇਹਦੇ ਮੁਕਾਬਲੇ 'ਤੇ ਇੱਕ ਸੇਰ ਦੇ ਮੁਕਾਬਲੇ 'ਤੇ ਇੱਕ ਕੁਇੰਟਲ ਸੁੱਖ ਜਿਹੜਾ ਹੈ ਉਹ ਗੰਧਰਵ ਮਨੁੱਖ ਨੂੰ ਹੋਇਆ ਕਰਦਾ, ਗੰਧਰਵ ਲੋਕ ਜਿਹਨੂੰ ਕਹਿੰਦੇ ਨੇ। ਇਹ ਤੋਂ 100 ਕੁਇੰਟਲ ਜ਼ਿਆਦੇ, 100 ਕੁਇੰਟਲ ਜਾਂ 100 ਗੁਣਾ ਕਹਿ ਲਓ ਜ਼ਿਆਦੇ ਸੁੱਖ ਦੇਵ ਗੰਧਰਵ ਨੂੰ ਹੋਇਆ ਕਰਦਾ, ਇਸ ਤੋਂ 100 ਗੁਣਾ ਸੁੱਖ ਜ਼ਿਆਦੇ ਪਿੱਤਰ ਲੋਕ 'ਚ ਹੋਇਆ ਕਰਦਾ, ਪਿੱਤਰ ਲੋਕ ਤੋਂ 100 ਗੁਣਾ ਜ਼ਿਆਦੇ ਸੁੱਖ ਸਵਰਗ ਲੋਕ 'ਚ ਹੋਇਆ ਕਰਦਾ, ਸਵਰਗ ਲੋਕ ਤੋਂ 100 ਗੁਣਾ ਜ਼ਿਆਦੇ ਸੁੱਖ ਇੰਦਰ ਲੋਕ 'ਚ ਹੁੰਦਾ। ਇਹਨੀ ਦੁਨੀਆਂ ਦੇ ਬਾਦਸ਼ਾਹ ਨਾਲੋਂ 10 ਕਰੋੜ ਗੁਣਾ ਜ਼ਿਆਦੇ ਸੁੱਖ ਇੰਦਰ ਨੂੰ ਹੁੰਦਾ। ਮਹਾਰਾਜ ਕਹਿੰਦੇ ਇੰਦਰ ਫਿਰ ਸੁਖੀ ਆ ਭਾਈ, ਉਹਦੀ ਤਾਂ ਕਲਪਨਾ ਅਤੇ ਵਾਸ਼ਨਾ ਹੀ ਨਹੀਂ ਹਟਦੀ। ਗੌਤਮ ਤਪਾ ਹੱਲਿਆ ਇਸਤਰੀ ਤਿਸ ਦੇਖ ਇੰਦਰ ਲਵਾਣਾ, ਸਹਿਸ ਸਰੀਰ ਚਹਿਨ ਭਗੂਏ ਤਾਮਨ ਪੱਛੋ ਤਾਣਾ। ਰੋਂਦਾ ਸੀਗਾ ਸੰਸਰਦਾਨ ਦੇ ਇੰਦਰ ਰੋਇਆ, ਪਰਸ਼ੁਰਾਮ ਬਲ ਵਾਲਾ ਸੀਗਾ, ਨਾਮ ਹੈ ਨਹੀਂ ਸੀ ਉਹਦੇ ਕੋਲ, ਤਪ ਵਾਲਾ ਸੀਗਾ, ਤਪੱਸੀ ਉਹਦੇ ਨਾਲ ਦਾ ਕੋਈ ਨਹੀਂ ਹੋਇਆ, ਸੂਰਮਾ ਉਹਦੇ ਨਾਲ ਦਾ ਕੋਈ ਨਹੀਂ ਹੋਇਆ, ਪਰਸ਼ੁਰਾਮ ਦੇ ਨਾਲ ਦਾ ਕੋਈ ਉਹਦੇ ਨਾਲ ਮੈਦਾਨੇ ਜੰਗ 'ਚ ਆਏ ਨਹੀਂ ਸੀ ਸਕਦਾ। ਸ਼੍ਰੀ ਰਾਮ ਚੰਦਰ ਜੀ ਨੇ ਨਿਮਰਤਾ ਦੇ ਨਾਲ ਉਹਦੇ ਚਰਨਾਂ ਨੂੰ ਹੱਥ ਲਾ ਕੇ ਸ਼ਕਤੀ ਖਿੱਚ ਲਈ ਸੀ। ਉਹ ਵੀ ਕਹਿੰਦੇ ਘਰ ਜਦੋਂ ਪਿਓ ਮਰ ਗਿਆ ਅਤੇ ਉਹ ਰੋਇਆ, ਫਿਰ ਪਰਸ਼ੁਰਾਮ ਰੋਵੇ ਘਰ ਆਇਆ, ਜਾਂ ਜਮਦਗਨ ਮਰ ਗਿਆ ਅਜੈਸੇ ਰੋਵੇ ਭੀਖਿਆ ਕਹੇ। ਅੱਜ ਰਾਜਾ ਬਹੁਤ ਬਲਵਾਨ ਸੀ, ਉਹ ਵੀ ਆਪਣੀ ਗਲਤੀ ਦੇ ਨਾਲ ਰੋਂਦਾ ਰਿਹਾ। ਐਸੀ ਦਰਗਾਹ ਮਿਲੇ ਸਜਾਏ, ਰੋਵੇ ਰਾਮ ਨਿਕਾਲਾ ਪਿਆ ਸੀਤਾ ਲਖਮਣ ਵਿਛੜ ਗਿਆ। ਰਾਮ ਚੰਦਰ ਜੀ ਰੋ ਰਹੇ ਨੇ। ਅਸੀਂ ਤਾਂ ਕਹਿੰਦੇ ਮਰਿਆਦਾ ਪੁਰਸ਼ ਪੁਰਸ਼ੋਤਮ ਸੀ, ਇੱਕ ਡਰਾਮਾ ਕਰਦੇ ਸੀ, ਲੇਕਿਨ ਰੋਏ ਤਾਂ ਹੈ ਨਾ। ਗੁਰੂ ਦਸਵੇਂ ਪਾਤਸ਼ਾਹ ਵੀ ਕਹਿੰਦੇ ਅਸੀਂ ਡਰਾਮਾ ਕਰਨ ਆਏ ਹਾਂ, ਮੈਂ ਹੋ ਪਰਮ ਪੁਰਖ ਕਾ ਦਾਸਾ, ਵੇਖਣ ਆਇਓ ਤਮਾਸ਼ਾ ਵੇਖਣ ਆਇਆ, ਡਰਾਮਾ ਕਰਨ ਆਇਆ ਮੈਂ, ਮੈਂ ਇਹਦੇ ਵਿੱਚ ਇੱਕ ਪਾਤਰ ਹਾਂ। ਸਾਹਿਬਜ਼ਾਦਿਆਂ ਨੂੰ ਹੱਥੀਂ ਤਿਆਰ ਕਰ ਕਰਕੇ ਤੋਰਦੇ ਨੇ। ਜਦੋਂ ਸ਼ਹੀਦ ਹੋ ਗਏ, ਅਰਦਾਸ 'ਚ ਹੋ ਗਏ, ਹੇ ਪ੍ਰਭੂ ਤੈਂ ਅਮਾਨਤ ਜੋ ਦਿੱਤੀ ਸੀ ਇਮਾਨਦਾਰੀ ਨਾਲ ਤੇਰੇ ਚਰਨਾਂ 'ਚ ਵਾਪਸ ਹੋ ਗਈ, ਮੈਂ ਅੱਜ ਬੜਾ ਹੀ ਪ੍ਰਸੰਨ। ਰੋਣ ਦਾ ਸਵਾਲ ਹੀ ਨਹੀਂ ਆਇਆ। ਇਹ ਜਿਹੜੇ ਕਵੀ ਲੋਕ ਨੇ ਇਹਨਾਂ ਨੂੰ ਗੁਰਮਤਿ ਦੇ ਸਿਧਾਂਤ ਦਾ ਨਾਂ ਪਤਾ ਹੋਣ ਕਰਕੇ ਉਲਟ ਫੁਲਟ ਗੱਲਾਂ ਕਰ ਜਾਂਦੇ ਨੇ। ਹੌਲੀ ਹੌਲੀ 100-200 ਸਾਲ ਨੂੰ ਇਹਨਾਂ ਨੇ ਵੀ ਕਰ ਲੈਣਾ ਵੀ ਗੁਰੂ ਦਸਵੇਂ ਪਾਤਸ਼ਾਹ ਸਾਹਿਬਜ਼ਾਦਿਆਂ ਨੂੰ ਸ਼ੀਰ ਕੇ ਜਾਰ ਜਾਰ ਰੋਏ, ਕਿਉਂ ਲੋਕ ਪੈਸੇ ਬਹੁਤ ਦਿੰਦੇ ਨੇ ਜਿਹੀਆਂ ਜਿਹੀਆਂ ਗੱਲਾਂ ਸੁਣਾਓ। ਉਹਦਾ ਅਤੇ ਇਹਨਾਂ ਦਾ ਕੀ ਫਰਕ ਸੀ, ਉਹ ਕਿਉਂ ਰੋਏ, ਇਹ ਕਿਉਂ ਨਾ ਰੋਏ। ਹਾਲਾਂਕਿ 14 ਕਲਾਂ ਸੰਪੂਰਨ ਅਵਤਾਰ ਸੀ, ਲੇਕਿਨ ਉਹ ਸਹਿ ਨਾ ਸਕੇ ਦੋਏ ਚੀਜ਼ਾਂ ਨੂੰ, ਸੀਤਾ ਅਤੇ ਲਕਸ਼ਮਣ ਦੇ ਵਿਛੋੜੇ। ਰੋਵੇ ਪਾਂਡਵ ਭਏ ਮਜੂਰ ਜਿਨਕੇ ਸਵਾਮੀ ਰਹਿਤ ਦੂਰ। ਪਾਂਡਵਾਂ ਦੇ ਨਾਲ 16 ਕਲਾਂ ਸੰਪੂਰਨ ਕ੍ਰਿਸ਼ਨ ਮਹਾਰਾਜ ਹਰ ਵਕਤ ਰਹਿੰਦੇ ਸੀ, ਜਿੱਥੇ ਵੀ ਜਾਂਦੇ ਸੀ ਉੱਥੇ ਰਹਿੰਦੇ ਸੀ। ਆ ਪੰਜੌਰ ਦੇ ਵਿੱਚ ਇੱਕ ਮਕਾਨ ਬਣਾ ਕੇ ਦਿੱਤਾ ਉਹਨਾਂ ਨੂੰ ਲਾਖ ਦਾ, ਅਤੇ ਮੂਹਰੇ ਨਹਾਉਣ ਵਾਸਤੇ ਇਹ 'ਚ ਬੱਚੇ ਬਣਾਏ ਹੋਏ ਸੀਗੇ ਜਿਹਨੂੰ ਭੀਮਤਾਲ ਹੁਣ ਵੀ ਕਹਿੰਦੇ ਨੇ। ਇਹਨੂੰ ਇਹਦੇ ਵਿੱਚ ਕੰਧਾਂ ਦੇ ਵਿੱਚ ਚਰਬੀ ਭਰਤੀ, ਵਿਦਰ ਨੂੰ ਲੱਗ ਗਿਆ ਪਤਾ, ਉਹਨਾਂ ਨੇ ਦੱਸਤਾ ਵੀ ਤੁਹਾਨੂੰ ਜਾਲ ਦੇਣਗੇ, ਸੁਰੰਗ ਰੱਖੋ ਤਿਆਰ, ਸੁਰੰਗ ਰੱਖ ਲਈ। ਉਹ ਵੀ ਨਿਕਲ ਕੇ ਆ ਗਏ ਇੱਥੇ ਜਿੱਥੇ ਆਪਾਂ ਬੈਠੇ ਹਾਂ ਨਾ, ਇਹਨਾਂ ਇਲਾਕਿਆਂ 'ਚ ਰਹੇ ਸੀ। ਆਹ ਨਦੀਆਂ ਜ਼ਿਆਦਾ ਖੁਸ਼ਕ ਨਹੀਂ ਸੀ, ਚੱਲਦੀਆਂ ਹੁੰਦੀਆਂ, ਹਰ ਵਕਤ ਚੱਲਦੀਆਂ ਹੁੰਦੀਆਂ, ਸਮੇਂ ਦੇ ਫੇਰ ਨਾਲ ਖੁਸ਼ਕ ਹੋ ਗਈਆਂ। ਜੰਗਲ ਸੀ ਬਹੁਤ ਪਾਰਾ, ਦੂਰ ਤੱਕ ਜੰਗਲ ਸੀ। ਇਹਦੇ ਬਾਅਦ ਜਦ ਗੁਪਤਵਾਸ ਕਰਿਆ ਫਿਰ ਰੋਏ, ਇਹ ਮਜ਼ੂਰ ਬਣ ਬਣ ਕੇ ਰੋਏ। ਸੋ ਇਸ ਤਰ੍ਹਾਂ ਦੇ ਨਾਲ ਸਾਰੇ ਰੋਏ, ਰਾਵਣ ਰੋਇਆ, ਰੋਵੇ ਰਾਵਣ ਲੰਕ ਗਵਾਏ ਜਿਨ ਸੀਤਾ ਆਂਦੀ ਡੋਰੂ ਵਾਏ, ਰੋਵੇ ਪਾਂਡਵ ਭਏ ਮਜ਼ੂਰ ਜਿਨਕੇ ਸਵਾਮੀ ਰਹਿਤ, ਰੋਵੇ ਜਨਮੇਜਾ ਖੋਏ ਗਿਆ ਇਹ ਕੀ ਕਾਰਨ ਪਾਪੀ ਪਿਆ। ਅਖੀਰ ਮਹਾਰਾਜ ਲਿਖਦੇ ਹੈ ਵੀ ਬਾਲੀ ਰੋਵੇ ਨਾਹੇ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਕਿਉਂ ਦੁਖੀ ਹੈ ਸੰਸਾਰ? ਉਹਦੇ ਕੋਲ ਨਾਮ ਨਹੀਂ ਹੈ, ਨਾਮ ਤੋਂ ਖਾਲੀ ਰੋਂਦਾ। ਮੰਨੇ ਨਾਉ ਸਹੀ ਜਿਣ ਜਾਏ, ਜਿਹੜੇ ਨਾਮ ਦੇ ਵਿੱਚ ਵਿਸ਼ਵਾਸ ਲੈ ਆਉਣ, ਪਰਿਪੂਰਨ ਨਾਮ ਦੀ ਜਿਨ੍ਹਾਂ ਨੂੰ ਸੋਝੀ ਹੋ ਜਾਏ ਅਤੇ ਹਿਰਦੇ ਵਿੱਚ ਮਨ ਲੈਣ, ਮੰਨੇ ਕੀ ਗਤ ਕਹੀ ਨਾ ਜਾਏ,
ਜੇ ਕੋ ਕਹੇ ਪਿਛੇ ਪਛਤਾਏ ਕਾਗਦ ਕਰਮ ਨਾ ਲਿਖਣ ਹਰ ਮੰਨੇ ਕਾਵਹਿ ਕਰਨ ਵਿੱਚ ਔਰ ਹੀ ਕਰਮ ਨਾ ਲਿਖੇ ਲੈ ਬਾਕੀ ਕਰਮ ਨਹੀਂ ਲਿਖੇ ਲੱਗਦੇ ਸਿਰਫ ਨਾਮ ਇਲਾਜ ਹੈ ਮਹਾਰਾਜ ਨੇ ਇਸ ਤਰ੍ਹਾਂ ਨਾਲ ਫਰਮਾਨ ਕਰਿਆ ਤੇਰੇ ਸਾਰੀਆਂ ਦੁੱਖਾਂ ਦੀ ਹੈ ਦਾਰੂ ਇੱਕੋ ਨਾਮ ਸਰਵ ਰੋਗ ਕੋ ਔਖਧ ਨਾਮ ਇੱਕ ਨਾਮ ਸਾਰੀਆਂ ਬਿਮਾਰੀਆਂ ਦਾ ਸਾਰੀਆਂ ਤਕਲੀਫਾਂ ਦਾ ਮਹਾਰਾਜ ਕਹਿੰਦੇ ਇਸ ਕਰਕੇ ਸਿਮਰੋ ਸਿਮਰ ਸਿਮਰ ਸੁੱਖ ਪਾਵੋ ਫਾਇਦਾ ਕੀ ਹੋਏਗਾ ਕਹਿੰਦੇ ਕਲ ਕਲੇਸ਼ ਕਲਾ ਅਤੇ ਕਲੇਸ਼ ਕਹਿੰਦੇ ਦੋਏ ਮਿਟ ਜਾਣਗੇ ਹੁਣ ਕਲਾ ਅਤੇ ਕਲੇਸ਼ ਨੂੰ ਮਿਟਾਉਣ ਵਾਸਤੇ ਤਾਂ ਨਾਮ ਲਿਆਂਦਾ ਗੁਰੂ ਮਹਾਰਾਜ ਨੇ ਅਤੇ ਜਿਹੜੀ ਸੇਵਾ ਇਹਦੇ ਬਾਰੇ ਵੀ ਸਮਝੋ ਥੋੜ੍ਹਾ ਜਿਹਾ ਤਿੰਨ ਯੁੱਗ ਜਿਹੜੇ ਮੈਂ ਗਿਣੇ ਨੇ 17,28,000 ਸਾਲ ਸਤਿਯੁਗ ਦੇ 12,96,000 ਸਾਲ ਤ੍ਰੇਤੇ ਯੁੱਗ ਦੇ 8,64,000 ਸਾਲ ਦੁਆਪਰ ਯੁੱਗ ਦੇ ਇਹਨਾਂ ਯੁੱਗਾਂ ਦੇ ਅੰਦਰ ਜਿੱਡੇ ਯੁੱਗ ਦੀ ਉਮਰ ਵੱਡੀ ਹੈ ਓਡੀ ਉਹ ਇਨਸਾਨ ਦੀ ਉਮਰ ਵੱਡੀ ਸੀ ਕਹਿੰਦੇ ਲੱਖ ਵਰ੍ਹਿਆਂ ਦੀ ਆਰਜਾ ਵਕਤ ਗੁਜ਼ਾਰਨ ਪਿੰਨੀ ਸਾਕੇ
लेकिन तृष्णा उन्नी घट सी। लख साल का बंदे का शरीर रहिंदा सी सतयुग के अंदर, कल्पना कोई नहीं सी, सत दे आसरे जिउंदा सी, सत बोलदे सी, परमेश्वर दिंदा सी खाण नूं, कल्पना नहीं सी करदे, मर्यादा विच रहिंदे, संजम च रहिंदे सी। संजम की गल समझण वाली, संजम यह होंदा है, हर चीज़ का संजम होंदा दुनिया च, हरेक चीज़ का। गृहस्थ का भी उन्हां दा संजम सी, भी एक बच्चा दो बच्चे पैदा करने, इन्ने ब्रह्मचारी रहिंदे सी। उमरां वड्डियां होंदियां सी कुदरती, क्योंकि ना काम वासना, ना क्रोध वासना, ना लोभ दी वासना, ना अहंकार दी, ना मोह दी, इन्हां तों उपर सी उह लोग, सत दा जीवन बतीत करदे सी। तो उमरां उन्हां दियां वड्डियां होंदियां, तो उस वेले काल कमाई बहुत करदे सी, हड्डी विच जान होया करदी, दसवें द्वार श्वास चढ़ाड़ के लखां साल बैठे रहिंदे सी, हजारां साल योग सारे करदे सी, कल्ली कल्ली नाड़ दा ज्ञान सी उन्हां नूं। उन्हां समयां दे विच दस्सिया होया वी इह शरीर दे अंदर नौ दरवाजे काया कोट है, दसवां कबूतर खीजा, उन्होंने रिसर्च करी हुई सी। उन्होंने ही दसिया भी आ शरीर के अंदर 72 करोड़ 72 लख 72 हज़ार 200 ब्लड दियाँ नालियाँ ने, लहू दियाँ, 2 खरब 15 अरब सैल लगे हुए ने। बड़ी उन्होंने रिसर्च करी, इत्थे दी भी करी, उपरली भी करी, दरगाह की भी करी, साढ़े वास्ते अपने तजर्बे जिमें साइंसदान लिखते ने ऐ लिख गए। साइंसदानों नहीं पता भी उत्ते दरगाह भी कोई चीज़, हाल तक तो पता नहीं लग्या, लेकिन इन्हों के दिमाग चाहन लग गया भी कुछ गाह ही गाह होर कुछ है, प्रकृति तो गाह नहीं अजे समझे, लेकिन ए समझ गए भी आ जो मैटर है ये तो सूक्ष्म होर भी चीज़ा होंगे। दरगाह का नहीं पता लग्या, ना देवत्या का पता लग्या, उन्होंने पता से भी 14 स्वर्ग लिखे ने उन्होंने, एक तो एक चढ़दा। उन्हां दिनां 'च उह जप तप करदे सी, शरीर करड़े सी, तूणियां तापदे सी, जल तारे करदे सी, जंगलां 'च रहिंदे सी, रोड़ां 'ते सौंदे सी, बेअंत बेअंत चिर भुखे रहिंदे सी, वर्त बड़े लम्मे रखदे सी। इस तरहां नाल त्रेते 'च करदे रहे, इवें दुआपर 'च, दुआपर 'च आदमी दी उम्र 1000 साल दी रही, लेकिन इहदे अखीर दे विच उम्र इन्नी घटी, कृष्ण महाराज दी 150 साल दी उम्र होई, भीष्म पितामह जिहड़ा सी 175 साल की उम्र सी, द्रोणाचार्य जब युद्ध च लड़िया है कमांडर इन चीफ हो के, उहदी उस वेले 99 साल की उम्र सी, किड्डा तकड़ा सी, दुनिया का कोई योद्धा उहदे मुकाबले ते नहीं, ये 175 साल का सीगा भीष्म पितामह, किसी जवान नूं नेड़े नहीं सी आउण दिंदा। अकल दीआं गल्लां ने, बाबा दीप सिंह जी जब लड़े ने 18 शेर का खंडा लै के, उस वेले 70 साल की उम्र सी इहनां दी, वह शरीर तकड़े सीगे, तिड़क तकड़े होण करके काल चल लेंदे सी। हुण जिहड़े शरीर ने ना तो प्राणायाम कर सकते, ना ये धूणियाँ ताप सकते, बीरी बीबिया कह के देखो भी धूणियाँ तापो, कोई तापण देगा, जल धारे कहो इन्हों करो, ये तो गुरु नानक की मेहर है कि उन्होंने ऐसा साधन लिया था कि बीबिया भी तर जाएगियाँ, भाई भी तर जाएंगे, तप तो असी कर नहीं सकते, साडा शरीर नहीं तप कर सकता, कोई बिरला बिरला बंदा नमूनिया हो जाऊ जे जल धारा करिया, बखियां अंदर चलिया जाएगी, करे नहीं सकते, असं तो ठंडे पानी च नहा नहीं सकते, जे नहर का पानी हो बैठना है बिल्कुल नहीं नहा सकता। सो ये वास्ते गुरु महाराज ने इन्ना सिखाला साधन लिया, वो ये लिया कि गुरु की सेवा, संसार की सेवा, परमेश्वर की सेवा, संगत की सेवा, तो सेवा करो, सेवा का मैदान खोलता, तो वह फल बेअंत बड़ा कर दिता, बिच दुनिया सेव कमाई है तो दरगे वैसन पाई है, दुनिया च सेवा करो दरगाह विच थां मिलता है, कहो नानक बाह लड़ाइए। सो सेवा करन दे नाल बड़े ते बड़े फल प्राप्त होया करदे रहे, गुरु साहब आप सेवा करदे रहे,
ਗੁਰੂ ਪੰਜਵੇਂ ਪਾਤਸ਼ਾਹ ਮਹਾਰਾਜ ਇੱਕ ਦਿਨ ਸ਼ਾਮ ਨੂੰ ਆਪਣੇ ਅਨੁਭਵ ਕਰਿਆ ਕਿ ਸੰਗਤ ਆ ਰਹੀ ਹੈ ਦੂਰ ਤੋਂ, ਪਿਸ਼ਾਵਰ ਦੀ ਸੰਗਤ। ਉਹ ਅੰਮ੍ਰਿਤ ਵੇਲੇ ਲਾਹੌਰ ਤੋਂ ਚੱਲੇ, 35 ਮੀਲ ਸੀ ਦਾ ਰਾਹ ਹੈ, ਅਤੇ ਉਸ ਵੇਲੇ ਅਰਦਾਸ ਕਰੀ, ਫੁਰਨਾ ਕਰਿਆ ਵੀ ਹੇ ਸੱਚੇ ਪਾਤਸ਼ਾਹ, ਅੱਜ ਤੂੰ ਬਲ ਦੇ ਕਿ ਅਸੀਂ ਅੰਮ੍ਰਿਤ ਵੇਲੇ ਦਾ ਕੀਰਤਨ ਅੰਮ੍ਰਿਤਸਰ ਜਾ ਕੇ ਸੁਣੀਏ। ਲੇਕਿਨ ਬੀਬੀਆਂ, ਬੱਚੇ, ਬੁੱਢੇ ਇਹ ਕਿਉਂਕਿ ਲੰਮਾ ਸਫ਼ਰ ਕਰਕੇ ਆ ਰਹੇ ਸੀ, ਧਾਈ ਕਰਦੇ ਲਾਹੌਰ ਦੇ ਕੋਲ ਆ ਕੇ ਕਾਫ਼ੀ ਥਕੇਵਾ ਹੋ ਗਿਆ, ਪਰ ਹਿੰਮਤ ਨਾਲ ਚੱਲ ਪਏ, ਤੁਰੇ ਜਾ ਰਹੇ ਨੇ। ਕਾਫ਼ੀ ਪੈਂਡਾ ਸੀਗਾ ਅਤੇ ਜਾਂਦੇ ਜਾਂਦੇ ਰਾਤ ਪੈ ਗਈ ਪਿਪਲੀ ਸਾਹਿਬ, ਅਤੇ ਉੱਥੇ ਬੈਠ ਗਏ ਸਾਰੇ ਬਈ ਹੁਣ ਨਹੀਂ ਤੁਰ ਹੁੰਦਾ, ਮੁਸ਼ਕਲ ਹੈ। ਇੱਕ ਤਾਂ ਪ੍ਰਸ਼ਾਦਾ ਨਹੀਂ ਕਿਤੇ ਵੀ ਛਕਿਆ, ਕਿਤੇ ਆਰਾਮ ਨਹੀਂ ਕਰਿਆ, ਗਰਮੀ ਦਾ ਮਹੀਨਾ, ਪਾਣੀ ਨਹੀਂ ਪੀ ਸਕੇ। ਉਸ ਵੇਲੇ ਇੱਧਰੋਂ ਮਹਾਰਾਜ ਨੇ ਅਨੁਭਵ ਕਰਿਆ, ਮਾਤਾ ਗੰਗਾ ਜੀ ਨੂੰ ਕਹਿਣ ਲੱਗੇ ਵੀ ਸੰਗਤ ਆ ਰਹੀ ਹੈ। ਕਹਿਣ ਲੱਗੇ ਹੁਕਮ ਕੀ ਆ ਮਹਾਰਾਜ? ਕਹਿੰਦੇ ਐਂ ਕਰਿਓ, ਇੱਕ ਟੋਕਰਾ ਪ੍ਰਸ਼ਾਦਿਆਂ ਦਾ ਲਾ ਲਓ, ਗੁਪਤ ਰੂਪ 'ਚ ਇੱਥੇ ਆ ਜਾਵੇ, ਅਤੇ ਇੱਕ ਪਤੀਲਾ ਦਾਲੇ ਦਾ, ਅਤੇ ਬਸਤਰ ਆਪਣੇ ਸਧਾਰਨ ਪਾ ਲਓ। ਮਹਾਰਾਜ ਨੇ ਵੀ ਬਸਤਰ ਸਧਾਰਨ ਪਾ ਕੇ ਭੇਸ ਬਦਲਾ ਲਿਆ। ਮਹਾਰਾਜ ਜੀ ਨੇ ਤਾਂ ਟੋਕਰਾ ਚੱਕ ਲਿਆ ਸੀ ਇਸ ਦੇ ਉੱਤੇ ਜਦੋਂ ਸੂਰਜ ਛਿਪਿਆ, ਅਤੇ ਮਾਤਾ ਜੀ ਨੇ ਪਤੀਲਾ ਸਿਰ ਦੇ ਉੱਤੇ ਚੱਕ ਲਿਆ, ਕੋਈ ਨਾਲ ਨਾ ਰਿਹਾ, ਨਾ ਸੇਵਾਦਾਰ, ਕਿਸੇ ਨੂੰ ਪਤਾ ਹੀ ਨਾ ਲੱਗਣ ਦਿੱਤਾ ਵੀ ਕਿਹੜੇ ਵੇਲੇ ਨਿਕਲ ਗਏ, ਨਾ ਕਿਸੇ ਨੇ ਪਛਾਣੇ, ਸਧਾਰਨ ਸੇਵਾਦਾਰ ਸਮਝ ਕੇ ਨਾ ਕਿਸੇ ਨੇ ਪੁੱਛਿਆ। ਸਭ ਦੇ ਮਨ 'ਚ ਖਿਆਲ ਸੀ ਵੀ ਮਹਾਰਾਜ ਤਾਂ ਨਹੀਂ ਟੋਕਰਾ ਚੱਕਦੇ, ਨਾ ਇਹ ਖਿਆਲ, ਇਹ ਵੀ ਖਿਆਲ ਸੀ ਕਿ ਮਾਤਾ ਜੀ ਪਤੀਲਾ ਚੱਕ ਕੇ ਨਹੀਂ ਕਿਧਰੇ ਜਾਂਦੇ। ਸੋ ਚੱਲਦੇ ਚੱਲਦੇ ਆ ਪਿਪਲੀ ਸਾਹਿਬ ਪਹੁੰਚ ਗਏ, ਉੱਧਰੋਂ ਸੰਗਤ ਪਹੁੰਚ ਗਈ, ਉੱਧਰੋਂ ਇਹ ਪਹੁੰਚ ਗਈ, ਅਤੇ ਜਾ ਕੇ ਆਪਸ ਵਿੱਚ ਸਤ ਕਰਤਾਰ ਦਾ ਆਵਾਜ਼ਾ ਦਿੱਤਾ, ਕਹਿੰਦੇ ਲਓ ਬਾਈ ਸਿੰਘੋ ਬੈਠੋ, ਪ੍ਰਸ਼ਾਦੇ ਛਕੋ, ਆਓ ਪਹਿਲਾਂ ਪੰਜ ਇਸ਼ਨਾਨਾ ਕਰਾਈ। ਮਹਾਰਾਜ ਜੀ ਡੋਲ ਖਿੱਚਣ ਲੱਗ ਗਏ ਖੂਹ 'ਤੇ, ਅਤੇ ਉੱਤੋਂ ਪਾਈ ਜਾਂਦੇ ਨੇ, ਮਾਤਾ ਜੀ ਚਰਨ ਧੋਈ ਜਾਂਦੇ ਨੇ। ਕਹਿੰਦੇ ਬੜੇ ਪ੍ਰੇਮੀ ਸਿੱਖ ਆ ਗਏ ਤਾਂ, ਵਾਹ ਬਾਈ ਵਾਹ ਸਿੱਖੋ, ਥੱਕੇ ਹੋਏ ਸੀ, ਕੁਰਲੇ ਕਰਾਈ ਜਾਂਦੇ ਨੇ, ਪਾਣੀ ਪਿਲਾਈ ਜਾਂਦੇ, ਪੰਗਤਾਂ ਲਵਾਤੀਆਂ, ਅਤੇ ਉਹਦੇ ਬਾਅਦ ਮਹਾਰਾਜ ਜੀ ਪ੍ਰਸ਼ਾਦਾ ਵੰਡਦੇ ਨੇ, ਮਾਤਾ ਜੀ ਦਾਲਾਂ ਪਾ ਰਹੇ ਨੇ। ਪ੍ਰਸੰਨ ਹੋ ਗਏ ਸਾਰੇ, ਕਿਉਂਕਿ ਇੱਕ ਤਾਂ ਸੁਪਰੀਮ ਹੱਥਾਂ ਦੇ ਰਾਹੀਂ, ਗੁਰੂ ਦੇ ਰਾਹੀਂ ਜੇ ਪ੍ਰਸ਼ਾਦਾ ਮਿਲ ਜਾਏ ਕਿੱਡੀ ਬੜੀ ਬਾਤ ਹੈ, ਕਿੰਨੀ ਸ਼ਕਤੀ ਉਹਦੇ ਵਿੱਚ ਹੋਏਗੀ, ਕਿੰਨੀ ਭਾਵਨਾ ਹੋਏਗੀ। ਉਹਦੇ ਬਾਅਦ ਜਲ ਪਿਲਾਉਂਦੇ ਰਹੇ, ਬਰਤਨ ਮਾਂਜੇ ਆਪ ਨੇ, ਉਹਦੇ ਬਾਅਦ ਟੋਕਰੇ 'ਚ ਬਰਤਨ ਵੀ ਰੱਖ ਲਏ, ਪਤੀਲਾ ਵੀ ਰੱਖ ਲਿਆ। ਕਹਿਣ ਲੱਗੇ ਕੀ ਵਿਚਾਰ ਹੈ ਸਾਧ ਸਿੰਘ ਜੀ? ਕਹਿੰਦੇ ਸਿੰਘਾ, ਹੁਣ ਤਾਂ ਅਸੀਂ ਘੋੜੇ ਵਰਗੇ ਹੋ ਗਏ, ਅਤੇ ਹੁਣ ਤਾਂ ਅੰਮ੍ਰਿਤਸਰੇ ਚੱਲ ਕੇ ਰਾਤ ਕੱਟਾਂਗੇ। ਉਸ ਵੇਲੇ ਸੰਗਤ ਸ਼ਬਦ ਪੜ੍ਹਦੀ ਹੋਈ ਤੁਰ ਪਈ। ਮਹਾਰਾਜ ਜੀ ਨਾਲ ਪੱਖੇ ਲੈ ਗਏ ਸੀ, ਦੋ ਮੋਢੇ 'ਚ ਪਾ ਕੇ, ਅਤੇ ਟੋਕਰਾ ਫੜਾ ਤਾ ਕਿਸੇ ਸਿੰਘ ਨੂੰ, ਅਤੇ ਆਪ ਮਾਤਾ ਜੀ ਅਤੇ ਮਹਾਰਾਜ ਜੀ ਦੌੜ ਦੌੜ ਕੇ ਪੱਖੇ 'ਚ ਲੀ ਜਾਂਦੇ ਨੇ ਪਿੱਛੇ ਸੰਗਤ ਦੇ, ਵੀ ਗਰਮੀ ਨਾ ਲੱਗੇ। ਕਹਿੰਦੇ ਵੀ ਬੜਾ ਪ੍ਰੇਮੀ ਸਿੱਖ ਆਇਆ ਤਾਂ ਕਮਾਲ ਕਰਤੀ ਇਹਨੇ। ਅਖੀਰ ਜਦ ਉੱਥੇ ਆਏ ਤਾਂ ਮਹਾਰਾਜ ਕਹਿੰਦੇ ਐਂ ਕਰੋ, ਮੈਨੂੰ ਪਤਾ ਜਗ੍ਹਾ ਦਾ ਕਿੱਥੇ ਤੁਸੀਂ ਪੈਣਾ, ਉੱਥੇ ਆਰਾਮ ਕਰ ਲਓਗੇ। ਸੋ ਮਹਾਰਾਜ ਨੇ ਇੱਕ ਪਾਸੇ ਲਿਜਾ ਕੇ ਪ੍ਰਕਰਮਾ ਦੇ ਸਾਰਿਆਂ ਦਾ ਡੇਰਾ ਕਰਾ ਤਾ, ਕਹਿੰਦੇ ਲਓ ਸਾਧ ਸੰਗਤ ਜੀ ਹੁਣ ਤੁਸੀਂ ਆਰਾਮ ਕਰੋ, ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਨਾਲੇ ਦਰਸ਼ਨ ਕਰਿਓ, ਅਤੇ ਨਾਲੇ ਆਸਾ ਜੀ ਦੀ ਵਾਰ ਦਾ ਕੀਰਤਨ ਦਾ ਆਨੰਦ ਮਾਣ, ਅਤੇ ਸਰੋਵਰ ਦੇ ਇਸ਼ਨਾਨ ਕਰਿਓ। ਗਰਮੀ ਸੀ ਕੁਛ ਜ਼ਿਆਦਾ, ਅਤੇ ਮਹਾਰਾਜ ਜੀ ਪੱਖਾ ਝੱਲਦੇ ਸੀ, ਮਾਤਾ ਜੀ ਵੀ ਪੱਖਾ ਝੱਲਦੇ ਸੀ। ਕਾਫ਼ੀ ਸੰਗਤ ਨੂੰ ਨੀਂਦ ਆ ਗਈ, ਲੇਕਿਨ ਕਾਫ਼ੀ ਜਿਹੜੇ ਬਜ਼ੁਰਗ ਸੀਗੇ, ਮਾਈਆਂ ਬਜ਼ੁਰਗ ਸੀ, ਉਹਨਾਂ ਨੂੰ ਨੀਂਦ ਨਹੀਂ ਸੀ ਆ ਰਹੀ। ਮਹਾਰਾਜ ਜੀ ਉਹਨਾਂ ਦੇ ਚਰਨ ਦੱਬਣ ਲੱਗ ਗਏ, ਕਿਸੇ ਦੀ ਪਿੱਠ ਘੁੱਟਣ ਲੱਗ ਗਏ। ਇਸੇ ਤਰ੍ਹਾਂ ਨਾਲ ਮਾਤਾ ਜੀ, ਬੀਬੀਆਂ ਬਿਰਧ ਜਿਹੜੀਆਂ ਸੀ, ਉਹਨਾਂ ਦੇ ਚਰਨ ਦੱਬਣੇ ਸ਼ੁਰੂ ਕਰ ਦਿੱਤੇ, ਲੱਤਾਂ ਘੁੱਟਣੀਆਂ ਸ਼ੁਰੂ ਕਰਤੀਆਂ, ਪਿੱਠ ਦੱਬਣੀ ਸ਼ੁਰੂ ਕਰਤੀ, ਸਾਰੇ ਸੌਂ ਗਏ, ਅਤੇ ਇੱਕ ਬਿਰਧ ਨੂੰ ਨੀਂਦ ਨਹੀਂ ਆ ਰਹੀ। ਮਹਾਰਾਜ ਜੀ ਉਹਦੀ ਉਹ ਸੇਵਾ ਕਰੀ ਜਾਂਦੇ ਨੇ। ਇਹਨਾਂ ਨੂੰ ਅੰਮ੍ਰਿਤ ਵੇਲਾ ਹੋ ਗਿਆ, ਅੰਮ੍ਰਿਤ ਵੇਲਾ ਹੋਇਆ ਤਾਂ
ਬਾਬਾ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਗੁਰੂ ਮਹਾਰਾਜ ਨੂੰ ਲੈਣ ਵਾਸਤੇ ਮਹਿਲਾਂ ਦੇ ਅੱਗੇ ਚਲੇ ਗਏ। ਜਦ ਖੜਕਾ ਖੁੜਕਾ ਹੋਇਆ ਜੀ, ਨਾ ਕੁਛ ਸੇਵਾਦਾਰਾਂ ਨੂੰ ਪੁੱਛਿਆ ਵੀ ਮਹਾਰਾਜ ਜੀ ਕਿੱਥੇ ਨੇ, ਕੀ ਗੱਲ ਅੱਜ ਕੋਈ ਖੜਕਾ ਹੀ ਨਹੀਂ ਹੋਇਆ, ਨਾ ਕੋਈ ਦੀਵਾ ਜਲਿਆ। ਪਤਾ ਕਰਿਆ ਵੀ ਉਹ ਤਾਂ ਪਤਾ ਨਹੀਂ, ਕਹਿਣ ਲੱਗੇ ਰਾਤ ਦੇ ਹੀ ਨਹੀਂ ਹੈਗੇ ਇੱਥੇ, ਪਤਾ ਨਹੀਂ ਕਿਹਨੂੰ ਤਾਰਨ ਗਏ ਹੋਏ ਨੇ, ਰਾਤ ਦੇ ਨਹੀਂ। ਉਸ ਵੇਲੇ ਭਾਈ ਗੁਰਦਾਸ ਜੀ ਕਹਿਣ ਲੱਗੇ ਬਾਬਾ ਬੁੱਢਾ ਜੀ, ਤੁਹਾਨੂੰ ਗੁਰੂ ਨਾਨਕ ਦਾ ਵਾਰ ਹੈ ਕਿ ਗੁਰੂ ਕਦੇ ਵੀ ਤੁਹਾਡੇ ਨੇਤਰਾਂ ਤੋਂ ਓਹਲੇ ਨਹੀਂ ਹੋਏਗਾ ਕਦੇ ਵੀ ਸਾਰੀ ਜ਼ਿੰਦਗੀ, ਕਿਰਪਾ ਕਰਕੇ ਦੱਸੋ ਕਿ ਇਸ ਵੇਲੇ ਗੁਰੂ ਸਾਹਿਬ ਕਿੱਥੇ ਨੇ। ਗੁਰਮੁਖ ਸੀਗੇ, ਪੂਰਨ ਗੁਰਮੁਖ ਸੀ, ਹਲਕੇ ਨਹੀਂ ਸੀਗੇ। ਕਹਿਣ ਲੱਗੇ ਸਾਧ ਸਿੰਘ ਜੀ, ਗੁਰੂ ਮਹਾਰਾਜ ਕਿੱਥੇ ਹੋਣੇ ਆ, ਇੱਥੇ ਹੀ ਹੋਣੇ ਆ, ਸੰਗਤਾਂ 'ਚ ਨੇੜੇ ਤੇੜੇ ਆਪਾਂ ਦੇਖ ਲੈਂਦੇ ਹਾਂ, ਕਿਸੇ ਪ੍ਰੇਮੀ ਦੇ ਪਿਆਰ ਦੇ ਬੰਨੇ ਹੋਏ ਹੋਣੇ ਨੇ ਕਿਤੇ। ਪ੍ਰਕਰਮਾਂ 'ਚ ਫਿਰ ਕੇ ਦੇਖਣ ਲੱਗ ਗਏ, ਕੁਛ ਇੱਧਰ ਦੇਖ, ਕੋ ਉੱਧਰ ਦੇਖ, ਅਤੇ ਅਖੀਰ ਉੱਥੇ ਪਹੁੰਚ ਗਏ ਜਿੱਥੇ ਜਾ ਕੇ ਗੁਰੂ ਮਹਾਰਾਜ ਇੱਕ ਬਿਰਧ ਦੇ ਚਰਨ ਵੀ ਘੁੱਟਦੇ ਸੀ ਅਤੇ ਪਿੱਠ ਵੀ ਘੁੱਟਦੇ ਸੀ, ਅਤੇ ਉਹ ਕਹਿੰਦਾ ਸੀ, ਸਿੱਖਾ ਤੈਂ ਤਾਂ ਮੇਰੀ ਬੜੀ ਓ ਸੇਵਾ ਕੀਤੀ, ਜਦ ਮੈਂ ਗੁਰੂ ਸਾਹਿਬ ਦੇ ਦਰਸ਼ਨ ਕਰੂੰਗਾ ਨਾ, ਅਤੇ ਮੈਂ ਤੇਰੀ ਗੱਲ ਜ਼ਰੂਰ ਕਰਨੀ ਹੈ ਵੀ ਇਹੋ ਜਿਹਾ ਲਗਨ ਵਾਲਾ ਸਿੱਖ ਨਹੀਂ ਮੈਂ ਦੇਖਿਆ, ਤੇਰੀ ਗੱਲ ਮੈਂ ਜ਼ਰੂਰ ਕਰੂੰ। ਮਹਾਰਾਜ ਨੀਵੀਂ ਪਾਈ ਬੈਠੇ ਨੇ, ਐਂ ਗਰਦਨ ਥੱਲੇ ਲਾਈ ਹੋਈ ਹੈ, ਚੁੱਪ ਕਰੇ, ਕੋਈ ਬਚਨੇ ਨਹੀਂ ਕਰ। ਕਹਿੰਦੇ ਕੋਈ ਨਹੀਂ ਬਾਬਾ, ਤੂੰ ਆਰਾਮ ਕਰ ਲੈ, ਤੈਨੂੰ ਨੀਂਦ ਨਹੀਂ ਆਈ। ਕਹਿੰਦਾ ਗੁਰੂ ਮਹਾਰਾਜ ਕੋਲ ਤੇਰੀ ਮੈਂ ਸਿਫਾਰਿਸ਼ ਕਰੂੰ, ਇਹਨਾਂ ਨੂੰ ਪੰਜ ਚਾਰ ਜਿਹੜੇ ਸਿੰਘ ਸੀ ਮੁਖੀ ਆ ਰਹੇ ਅਤੇ ਬਾਬਾ ਬੁੱਢਾ ਜੀ ਵੀ ਆ ਗਏ। ਮਹਾਰਾਜ ਨੇ ਹੋਰ ਨੀਵੀਂ ਪਾ ਲਈ, ਨੀਵਾਂ ਹੀ ਕਰ ਲਿਆ ਸਿਰ, ਉੱਤੇ ਮੁੰਡਾਸਾ ਬੰਨਿਆ ਹੋਇਆ, ਭੇਸ ਬਦਲਿਆ ਹੋਇਆ, ਅਤੇ ਮਾਤਾ ਜੀ ਨੇ ਵੀ ਮੂੰਹ ਢੱਕ ਲਿਆ ਬਈ ਪਛਾਣ ਨਾ ਲਿਆ। ਇਹਨੇ ਨੂੰ ਬਾਬਾ ਬੁੱਢਾ ਜੀ ਨੇੜੇ ਆ ਗਏ, ਐ ਨੀਵੇਂ ਕਰਕੇ ਦੇਖਣ ਲੱਗੇ, ਕਹਿੰਦੇ ਸੱਚੇ ਪਾਤਸ਼ਾਹ ਉੱਤੇ ਨੂੰ ਕਰ ਲਓ ਮੁੱਖ। ਜਦ ਇੰਨੀ ਗੱਲ ਕਹੀ, ਸਾਰਿਆਂ ਨੇ ਨਮਸਕਾਰ ਕਰੀ, ਇੱਕਦਮ ਉਹ ਬਜ਼ੁਰਗ ਤਾਂ ਧਾਹਾਂ ਮਾਰ ਕੇ ਰੋਣ ਲੱਗਿਆ, ਸੱਚੇ ਪਾਤਸ਼ਾਹ ਕਿੱਡਾ ਮੈਂ ਜ਼ੁਲਮ ਕਰਿਆ, ਤੇਤੋਂ ਹੀ ਵੜਿਆ ਵੜਿਆ ਕੇ ਸੇਵਾ ਕਰਾਈ ਹੈ। ਸਾਰੀ ਸੰਗਤ ਉੱਠ ਖੜੀ, ਹੈਂ, ਮਹਾਰਾਜ ਪੱਖੇ ਚੱਲਦੇ ਰਹੇ, ਗੁਰੂ ਮਹਾਰਾਜ ਸਾਡੇ ਚਰਨ ਦੱਬਦੇ ਰਹੇ, ਮਾਤਾ ਜੀ ਸਾਨੂੰ ਪੱਖੇ ਚੱਲਦੇ ਰਹੇ, ਮਾਤਾ ਜੀ ਚਰਨ ਦੱਬਦੇ ਰਹੇ। ਮਾਈਆਂ ਉੱਠ ਕੇ ਹੈਰਾਨ ਹੋ ਗਈ, ਨੇਤਰਾਂ ਜਲ ਜਾਂਦੇ, ਇੱਧਰੇ ਪਾਸੇ ਮਹਾਰਾਜ ਦੇ ਨੇਤਰਾਂ 'ਚੋਂ ਟੇਪੇ ਗਿਰਨੇ ਸ਼ੁਰੂ ਹੋ ਗਏ। ਕਹਿੰਦੇ ਬਾਬਾ ਬੁੱਢਾ ਜੀ, ਦੇਖੋ ਤੁਸੀਂ ਸਾਰੇ ਸੇਵਾ ਕਰਦੇ, ਗੁਰੂ ਘਰ ਦੇ ਅੰਦਰ ਸੇਵਾ ਨਾਮ ਜਿੰਨੀ ਹੀ ਪ੍ਰਧਾਨ ਹੈ, ਜਿੰਨੀ ਨਾਮ ਜਿੱਡੀ ਮਹੱਤਤਾ ਨਾਮ ਨੂੰ ਹੈ, ਓਨੀ ਉਹ ਸੇਵਾ ਨੂੰ। ਅਤੇ ਜਦੋਂ ਮੈਂ ਸੇਵਾ ਕਰਦੇ ਹਾਂ, ਤੁਸੀਂ ਮੈਨੂੰ ਸੇਵਾ ਵੀ ਨਹੀਂ ਸੰਗਤਾਂ ਦੀ ਕਰਨ ਦਿੰਦੇ, ਅਤੇ ਮੈਂ ਤਾਂ ਸੇਵਾ ਕਰਕੇ ਮੇਰਾ ਚਿੱਤ ਬਹੁਤ ਖੁਸ਼ ਹੁੰਦਾ। ਹਾਂ
ਸਾਰੀਆਂ ਅਗਨੀ ਮੈਂ ਜਾ, ਕਹਿੰਦੇ ਸਿੱਟਦੇ ਅੱਗ ਦੇ ਵਿੱਚ ਰਾਜ ਵੀ ਸਿੱਟਦੇ, ਸਰਦਾਰੀਆਂ ਵੀ ਸਿੱਟਦੇ, ਜਾਇਦਾਦਾਂ ਵੀ ਸਿੱਟਦੇ, ਕਿਉਂ ਇਹ ਸੇਵਾ ਨਹੀਂ ਕਰਨ ਦਿੰਦੀਆਂ ਤੈਨੂੰ, ਤੇਰੀ ਦਸਤਾਰ ਮੈਲੀ ਹੋ ਜਾਏਗੀ ਜੇ ਚੱਕਿਆ ਟੋਕਰੀ ਜਗੀ। ਕਹਿੰਦੇ ਅੱਗ 'ਚ ਜਾਲਦੇ ਇਹਨਾਂ ਨੂੰ, ਕਿੱਡੀ ਬੜੀ ਬਾਤ ਕਹਿਤੀ ਮਹਾਰਾਜ ਨੇ, ਧਿਆਨ ਤਾਂ ਨਹੀਂ ਅਸੀਂ ਦਿੰਦੇ ਇਸ ਗੱਲ ਦਾ, ਕਹਿ ਮੇਰੇ ਕੱਪੜੇ ਨਾ ਮੈਲੇ ਹੋ ਜਾਣ। ਗੁਰੂ ਨਾਨਕ ਪਾਤਸ਼ਾਹ ਦੇ ਪਾਸ ਗੁਰੂ ਅੰਗਦ ਸਾਹਿਬ ਆਉਂਦੇ ਨੇ, ਇੱਕ ਪੰਡ ਨਮਕ ਦੀ ਪਿੰਡ ਤੋਂ ਚੱਕ ਕੇ ਲਏ। ਮਾਤਾ ਪਿਤਾ ਨੇ ਕਿਹਾ ਵੀ ਤੂੰ ਐਂ ਕਿਉਂ ਚੱਕੀ ਜਾਂਦਾ, ਆਪਾਂ ਅਮੀਰ ਹਾਂ, ਪੈਸਾ ਟਕਾ ਆਪਣੇ ਕੋਲ ਬਹੁਤ ਹੈ, ਵੱਡੇ ਵਪਾਰੀ ਹਾਂ, ਸਿਰ 'ਤੇ ਕਿਉਂ ਚੱਕੀ ਜਾਂਦਾ, ਇੱਥੋਂ ਕੋਈ ਖੱਚਰ ਕਰ ਲੈ ਕਿਰਾਏ 'ਤੇ, ਘੋੜਾ ਕਰ ਲੈ, ਨਾਲੇ ਉੱਤੇ ਬੈਠਾ ਜਾਈ ਅਤੇ ਨਾਲੇ ਨਮਕ ਲੈ ਜੀ ਕੁਰਜੀਆਂ 'ਚ ਪਾ ਕੇ। ਕਹਿਣ ਲੱਗੇ ਪਿਤਾ ਜੀ ਉਹ ਆਨੰਦ ਨਹੀਂ ਆਉਣਾ ਜਿਹੜਾ ਸਿਰ 'ਤੇ ਚੱਕ ਕੇ ਅਨਾਉਣਾ, ਮੈਂ ਵੱਡੇ ਵਾਹਿਗੁਰੂ ਦੀ ਸੇਵਾ 'ਚ ਜਾ ਰਿਹਾ ਅਤੇ ਮੈਂ ਸੀਸ 'ਤੇ ਚੱਕ ਕੇ ਲਿਜਾਣਾ। ਜਦੋਂ ਜਾ ਕੇ ਪੰਡ ਰੱਖੀ, ਮਾਤਾ ਜੀ ਨੇ ਰਖਾ ਲਈ, ਕਹਿੰਦੇ ਬੇਟਾ ਗੁਰੂ ਨਾਨਕ ਪਾਤਸ਼ਾਹ ਤਾਂ ਧਾਨਾਂ ਦੇ ਖੇਤ ਵਿੱਚ ਘਾਹ ਕਢਾ ਰਹੇ। ਕਹਿੰਦੇ ਮਾਤਾ ਜੀ ਫਿਰ ਮੈਂ ਦਰਸ਼ਨ ਕਰਿਆ, ਮੈਂ ਨਾ ਬੇਟਾ ਚਿੱਕੜ ਬਹੁਤ ਆ ਉੱਥੇ, ਤੇਰੇ ਬੜੇ ਸੁੰਦਰ ਵਸਤਰ ਨੇ, ਪਜਾਮਾ ਜਿਹੜਾ ਪਾਇਆ ਹੋਇਆ ਰੇਸ਼ਮ ਦਾ ਪਾਇਆ ਹੋਇਆ, ਕਮੀਜ਼ ਤੇਰਾ ਸ਼ੁੱਧ ਰੇਸ਼ਮ ਦਾ ਹੈ, ਸਿਰ ਦੇ ਉੱਤੇ ਜਿਹੜੀ ਟਸਰੀ ਬੰਨੀ ਹੈ ਸ਼ੁੱਧ ਰੇਸ਼ਮ ਦੀ ਹੈ, ਬੇਟਾ ਉੱਥੇ ਖਰਾਬ ਹੋਜੂ ਚਿੱਕੜ ਦੇ ਵਿੱਚ, ਇੱਥੇ ਹੀ ਆ ਜਾਣਗੇ ਥੋੜ੍ਹੀ ਦੇਰ ਨੂੰ, ਤੂੰ ਇੱਥੇ ਹੀ ਦਰਸ਼ਨ ਕਰ। ਨਾ ਮਾਤਾ ਜੀ ਮੈਂ ਤਾਂ ਪਾਤਸ਼ਾਹ ਦੇ ਦਰਸ਼ਨ ਕਰਨੇ, ਕਿਉਂਕਿ ਇਹ ਇੱਕ ਅਵਸਥਾ ਹੁੰਦੀ ਹੈ, ਉਹਦੇ ਬਾਰੇ ਮਹਾਰਾਜ ਜੀ ਨੇ ਇਸ ਤਰ੍ਹਾਂ ਨਾਲ ਫਰਮਾਨ ਕਰਿਆ। ਜਿਉਂ ਮੱਛਲੀ ਬਿਨ ਪਾਣੀ ਹੈ ਕਿਉਂ ਜੀਵਨ ਪਾਵੇ, ਜਿਉਂ ਮੱਛਲੀ ਬਿਨ ਪਾਣੀ ਹੈ, ਜਿਉਂ ਮੱਛਲੀ ਬਿਨ ਪਾਣੀ ਹੈ ਕਿਉਂ ਜੀਵਨ ਪਾਵੇ, ਬੂੰਦ ਬਿਉਂ ਚਾਤਰ ਕਿਉਂ ਕਰ ਤ੍ਰਿਪਤਾਵੇ। ਨਾ ਮਾਤਾ ਜੀ ਮੈਂ ਜਲਦੀ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰਨੇ ਚਾਹੁੰਦਾ। ਸੋ ਉਸ ਵੇਲੇ ਆਪ ਚਲੇ ਜਾਂਦੇ ਨੇ ਅਤੇ ਜਾ ਕੇ ਮਹਾਰਾਜ ਜੀ ਧਾਨਾਂ ਦੇ ਖੇਤ ਦੇ ਵਿਚਾਲੇ ਖੜ੍ਹੇ, ਉਸ ਥਾਂ 'ਤੇ ਪਹੁੰਚ ਜਾਂਦੇ, ਚਿੱਕੜ ਹੈ, ਚਿੱਕੜ ਦੇ ਵਿੱਚ ਹੀ ਲੰਘ ਕੇ ਗੁਰੂ ਮਹਾਰਾਜ ਦੇ ਕੋਲ ਪਹੁੰਚ ਗਏ।
ਅੱਗੇ ਕੀ ਹੋ ਰਿਹਾ ਕਿ ਜਿਹੜਾ ਵੱਟ ਸੀ ਉਹ ਧਾਨਾਂ ਦੇ ਵਿੱਚੋਂ ਕੱਢ ਕੱਢ ਕੇ ਧਾਨਾਂ ਵਰਗਾ ਹੀ ਹੁੰਦਾ ਅਤੇ ਹੋਰ ਘਾਹ ਸੀ ਉਹ ਪੱਟ ਪੱਟ ਕੇ ਵੱਟਾਂ 'ਤੇ ਰੱਖੀ ਜਾਂਦੇ। ਪਾਣੀ ਵਾਲੇ ਖੇਤ 'ਚੋਂ ਕੱਢ ਰਹੇ ਸੀ ਅਤੇ ਉਹ ਜਿਹੜਾ ਚਿੱਕੜ ਸੀ ਨਾਲ ਲੱਗਿਆ ਹੋਇਆ ਸੀ ਸਾਰਿਆਂ ਦੇ। ਉਸ ਵੇਲੇ ਮਹਾਰਾਜ ਕਹਿੰਦੇ ਪੁਰਖਾ ਇਹ ਘਾਹ ਕਾਫੀ ਲੰਮਾ ਆ, ਰੱਸੀ ਚੱਕ ਤੇ ਇਹਦੇ ਵਿੱਚ ਭਰਾ ਬੰਨ ਲੈ। ਹੁਣ ਆਪ ਬੰਨ ਰਹੇ ਨੇ, ਇਸ ਗੱਲ ਦੀ ਨਹੀਂ ਪਰਵਾਹ ਵੀ ਹੈ ਗਿੱਲੇ ਲੱਗ ਲੱਗ ਕੇ ਮੇਰਾ ਕੁੜਤਾ ਖਰਾਬ ਹੋ ਰਿਹਾ। ਆਪ ਦੇ ਸੀਸ 'ਤੇ ਚੁਕਾ ਦਿੱਤੇ ਗਏ ਅਤੇ ਉਹ ਧਾਨ ਚੋਂਦੇ ਆਉਂਦੇ ਨੇ, ਸਾਰੇ ਕਰਾਲਾਂ ਪੈ ਗਈਆਂ ਕਮੀਜ਼ ਦੇ ਉੱਤੇ ਚਿੱਕੜ ਦੀ। ਗੁਰੂ ਨਾਨਕ ਪਾਤਸ਼ਾਹ ਵੀ ਪਿੱਛੇ ਪਿੱਛੇ ਆ ਗਏ। ਮਾਤਾ ਜੀ ਕੋਲ ਜਦੋਂ ਆਏ ਦੂਰੋਂ ਹੀ ਮਾਤਾ ਜੀ ਨੇ ਕਿਹਾ, ਕਹਿੰਦੇ ਦੇਖੋ ਜੀ ਤੁਸੀਂ ਤਾਂ ਦੇਖਦੇ ਹੀ ਨਹੀਂ ਹੈਗੇ, ਹਰੇਕ ਨੂੰ ਇੱਕੋ ਰੱਸੇ ਲਪੇਟਦੇ ਹਾਂ, ਗਰੀਬ ਵੀ ਅਮੀਰ ਵੀ, ਬੰਦੇ ਇੱਕ ਬੰਦੇ ਦੀ ਤੁਸੀਂ ਪਛਾਣ ਨਹੀਂ ਕਰਦੇ। ਆ ਕਿੰਨੇ ਬੰਦੇ ਫਿਰਦੇ ਨੇ ਤੁਸੀਂ ਉਹਨਾਂ 'ਤੇ ਚੁਕਾ ਲੈਂਦੇ, ਵਿਚਾਰਾ ਹੁਣੇ ਤਾਂ ਨੂਣ ਦੀ ਪੰਡ ਚੱਕ ਕੇ ਲਿਆਇਆ, ਨਠਿਆ ਨਠਿਆ ਤੁਹਾਡੇ ਦਰਸ਼ਨਾਂ ਨੂੰ ਗਿਆ, ਤੁਸੀਂ ਜਾਂਦਿਆਂ ਨੇ ਚਿੱਕੜੇ ਦੇ ਸਿਰ 'ਤੇ ਰੱਖਤਾ, ਦੇਖੋ ਕਿਵੇਂ ਘਰਾਲਾਂ ਪੈ ਗਈਆਂ ਕੱਪੜਿਆਂ 'ਤੇ, ਕੱਪੜਿਆਂ ਦਾ ਧਿਆਨ ਰੱਖਦੇ ਰੇਸ਼ਮ ਦੇ ਕੱਪੜੇ ਪਹਿਨੇ ਹੋਏ ਨੇ। ਮਹਾਰਾਜ ਕਹਿੰਦੇ ਭਲੀਏ ਤੈਨੂੰ ਚਿੱਕੜ ਨਜ਼ਰ ਆਉਂਦਾ, ਤੈਨੂੰ ਧਾਨਾਂ ਦੀ ਪੰਡ ਨਜ਼ਰ ਆਉਂਦੀ ਹੈ, ਮੈਂ ਤਾਂ ਦੀਨ ਦੁਨੀਆ ਦਾ ਤਖ਼ਤ ਇਹਦੇ ਸੀਸ 'ਤੇ ਰੱਖਿਆ। ਇਹ ਜਿਹਨੂੰ ਤੂੰ ਚਿੱਕੜ ਕਹਿੰਦੀ ਹੈ ਇਹ ਕੇਸਰ ਹੈ, ਕੇਸਰ ਕਹਿਣ ਦੀ ਦੇਰ ਸੀ, ਹੁਕਮ ਦੀ ਦੇਰ ਸੀ, ਉਸੇ ਵੇਲੇ ਕੱਪੜੇ ਜਿਹੜੇ ਨੇ ਚਿੱਕੜ ਨਹੀਂ ਨਜ਼ਰ ਆਉਂਦਾ, ਕੇਸਰ ਦੇ ਹੀ ਛਿੱਟੇ ਨਜ਼ਰ ਆ ਰਹੇ। ਸੋ ਮਹਾਰਾਜ ਕਹਿੰਦੇ ਜਿਹੜੇ ਕੱਪੜੇ ਆਦਮੀ ਨੂੰ ਸੇਵਾ ਕਰਨ ਤੋਂ ਲਾਂਭੇ ਰੱਖਣ, ਜਿਹੜੀ ਸਰਦਾਰੀ ਕਹਿੰਦੀ ਹੈ ਮੈਂ ਨਹੀਂ ਟੋਕਰੀ ਚੱਕਣੀ, ਕਹਿੰਦੇ ਰਾਜ ਮਿਲਖ ਸਿਕਦਾਰੀਆਂ ਕੀ ਕਰ, ਕਹਿੰਦੇ ਅੱਗ 'ਚ ਜਲ ਦੇ, ਅਗਨੀ ਮੈਂ ਜਲ ਛੱਡ ਦੇ, ਕਿਉਂਕਿ ਤੂੰ ਸੇਵਾ ਨਹੀਂ ਕਰ ਸਕਿਆ। ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਸੰਗਤ ਦੇ ਵਿੱਚ ਬੈਠੇ ਨੇ, ਜੇਠ ਦਾ ਮਹੀਨਾ, ਦੀਵਾਨ ਲੱਗਿਆ ਹੋਇਆ, ਉਹਦੇ ਵਿੱਚ ਜਿਹੜਾ ਸੇਵਾਦਾਰ ਹੈ ਚੌਰ ਬਰਦਾਰ ਹੈ ਉਹ ਥੋੜ੍ਹਾ ਚੌਰ ਰੱਖ ਕੇ ਲਾਂਭੇ ਹੋਇਆ ਕਿਸੇ ਕਾਰਜ ਵਾਸਤੇ, ਅਤੇ ਮਹਾਰਾਜ ਜੀ ਦੇ ਮੁੱਖ ਤੋਂ ਫਰਮਾਨ ਹੋਇਆ ਜਲ, ਪਿੱਛੇ ਦੇਖਿਆ ਨਾਲ ਜਲ ਦੀ ਆਵਾਜ਼ ਦਿੱਤੀ। ਇੱਕ ਉੱਥੇ ਬਹੁਤ ਸੁੰਦਰ ਅਤੇ ਅਮੀਰ ਬੱਚਾ ਬੈਠਾ ਸੀ, ਮਨ 'ਚ ਚਾਅ ਜਾਗਿਆ ਕਿ ਅੱਜ ਮੈਂ ਜਲ ਲਿਆਵਾਂ, ਛੇਤੀ ਦੇ ਕੇ ਉੱਠਿਆ, ਬਰਤਨ ਚੁੱਕਿਆ, ਜਾ ਕੇ ਧੋਤਾ ਚੰਗੀ ਤਰ੍ਹਾਂ ਨਾਲ, ਛੰਨੇ ਦੇ ਵਿੱਚ ਪਾਇਆ ਕੌਲ ਦੇ 'ਚ, ਉਹ ਪਾ ਕੇ ਥੇਲੀ 'ਤੇ ਰੱਖ ਕੇ ਜਲ ਲੈ ਆਇਆ। ਗਲਤੀ ਨਹੀਂ ਕਰੀ, ਕਈ ਪ੍ਰੇਮੀ ਗਲਤੀ ਕਰਦੇ ਨੇ ਕਿਉਂਕਿ ਉਹਨਾਂ ਨੂੰ ਪਤਾ ਨਹੀਂ ਹੁੰਦਾ, ਕਿਸੇ ਨੂੰ ਪਾਣੀ ਲਿਆਉਣਗੇ ਵਿੱਚ ਦੋ ਉਂਗਲੀਆਂ ਪਾਣੀ ਦੇ ਪਾ ਦੇਣਗੇ, ਉਹ ਤਾਂ ਪਾਣੀ ਜੂਠਾ ਹੋ ਗਿਆ ਭਾਈ, ਨਹਾਂ ਵਿੱਚ ਮੈਲ ਹੁੰਦੀ ਹੈ, ਉਹ ਪਾਣੀ ਦੇ ਨਾਲ ਛੂਗੀ, ਛੂਹਣ ਦੇ ਨਾਲ ਪਾਣੀ ਜੂਠਾ ਹੋ ਗਿਆ, ਚਾਹੇ ਹੱਥ ਧੋਤੇ ਹੋਣ। ਜਿਹੜਾ ਜਾਣਦਾ ਬੰਦਾ ਉਹ ਹੱਥ ਨਹੀਂ ਲੱਗਣ ਦਿੰਦਾ, ਬਹੁਤ ਸੰਭਾਲ ਕੇ ਲਿਆਉਂਦਾ। ਸੋ ਮਹਾਰਾਜ ਨੂੰ ਬੜੀ ਸੋਧ ਦੇ ਨਾਲ ਲਿਆ ਕੇ ਜਦੋਂ ਹਥੇਲੀ 'ਤੇ ਰੱਖ ਕੇ ਛੰਨਾ ਫੜਾਇਆ, ਮਹਾਰਾਜ ਨੇ ਜਲ ਲੈ ਲਿਆ ਅਤੇ ਨਾਲ ਦੀ ਨਾਲ ਹਥੇਲੀ 'ਤੇ ਨਿਗਾਹ ਚਲੀ ਗਈ, ਲਾਲ ਸੁਰਖ ਪਈ ਹੈ, ਨੌ ਲਾਲ ਸੁਰਖ ਨੇ, ਉਂਗਲੀਆਂ ਐਂ ਨੇ ਜਿਵੇਂ ਕਿਤੇ ਸਪੈਸ਼ਲ ਪਰਮੇਸ਼ਰ ਨੇ ਬੈਠ ਕੇ ਬਣਾਈਆਂ। ਦੂਏ ਹੱਥ ਵੱਲ ਦੇਖਿਆ, ਪੈਰ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਮਹਾਰਾਜ ਨੇ ਦੇਖਿਆ, ਦੇਖ ਲਿਆ ਵੀ ਇਹ ਬੰਦਾ ਜਿਹੜਾ ਹੈ, ਇਹ ਬੱਚਾ, ਇਹਨੇ ਕਦੇ ਸੇਵਾ ਨਹੀਂ ਕਰੀ। ਪੁੱਛਣ ਲੱਗ ਗਏ, ਕਹਿੰਦੇ ਬੇਟਾ ਤੇਰੇ ਹੱਥ ਇੰਨੇ ਕਿਉਂ ਨਰਮ ਨੇ? ਕਹਿੰਦਾ ਮਹਾਰਾਜ ਮੈਂ ਹੱਥਾਂ ਤੋਂ ਕਦੇ ਕੰਮ ਨਹੀਂ ਲਿਆ, ਕੋਈ ਸੇਵਾ ਨਹੀਂ ਕਰੀ ਕਦੇ ਤਾਂ ਸੰਗਤਾਂ ਦੀ। ਕਹਿੰਦਾ ਪਾਤਸ਼ਾਹ ਤੇਰਾ ਦਿੱਤਾ ਹੋਇਆ ਇੰਨਾ ਧਨ ਹੈ, ਇੰਨੀ ਦੌਲਤ ਹੈ ਕਿ ਸਾਨੂੰ ਲੋੜ ਹੀ ਨਹੀਂ ਪੈਂਦੀ। ਕਹਿੰਦੇ ਤੱਪੜ ਨਹੀਂ ਵਿਛਾਏ, ਕਦੇ ਦਰੀਆਂ ਨਹੀਂ ਵਿਛਾਈਆਂ। ਕਹਿੰਦੇ ਨੌਕਰਾਂ ਨੂੰ ਕਹਿ ਦਿੰਦੇ ਹਾਂ ਮਹਾਰਾਜ, ਕਹਿੰਦੇ ਕਦੇ ਦਰੀਆਂ ਝਾੜਨ ਦੀ ਤੇਰੇ ਉੱਤੇ ਧੂੜ ਤਾਂ ਨਹੀਂ ਪਈ ਚਾੜਨ ਧੂੜ? ਕਹਿੰਦਾ ਮਹਾਰਾਜ ਮੈਂ ਤਾਂ ਦੂਰ ਖੜਦਾ ਉਹਨਾਂ ਜਿੱਧਰੋਂ ਹਵਾ ਆਵੇ, ਮੈਂ ਨਹੀਂ ਕਦੇ ਉੱਧਰ ਖੜਿਆ, ਕੱਪੜੇ ਮੈਲੇ ਹੋ ਜਾਣਗੇ। ਕਹਿਣ ਲੱਗੇ ਫਿਰ ਗਰਮੀ ਦੇ ਮਹੀਨੇ ਪੱਖਾ ਚੱਲਿਆ ਹੋਵੇ? ਕਹਿੰਦਾ ਨਾ ਮਹਾਰਾਜ। ਜੋੜੇ ਸਾਫ਼ ਕਰੇ ਹੋਣ? ਕਹਿੰਦੇ ਨਹੀਂ ਮਹਾਰਾਜ। ਕਦੇ ਕਿਸੇ ਬਜ਼ੁਰਗ ਦੀ ਮੁੱਠੀ ਚਾਪੀ ਕਰੀ ਹੋਵੇ ਗੁਰਸਿੱਖ ਦੀ? ਕਿਉਂਕਿ ਉਹਦਾ ਫਲ ਬਹੁਤ ਹੈ, ਜੈਸੇ ਦਰਸ਼ਨ 20 ਵਾਰ ਦਰਸ਼ਨ ਸਾਧ ਕੀਆ ਕਹੂੰ, ਤੈਸੇ ਗੁਰਸਿੱਖ ਕੋ ਚਾਪ ਪਗ ਸਵਾਏਗਾ।
ਕਹਿੰਦੇ ਲੱਤਾਂ ਘੁੱਟ ਕੇ ਚਰਨ ਘੁੱਟ ਕੇ ਕਿਸੇ ਗੁਰਸਿੱਖ ਨੂੰ ਸਲਾਹ ਦੇਣਾ, 20 ਵਾਰੀ ਸਾਧੂ ਦੇ ਦਰਸ਼ਨ ਕਰਨ ਜਾਓ, ਇੰਨਾ ਫਲ। ਕਹਿੰਦੇ ਕਦੇ ਕਿਸੇ ਬਜ਼ੁਰਗ ਦੀ ਸੇਵਾ ਕਰੀ ਹੋਵੇ? ਨਾ ਮਹਾਰਾਜ। ਬਰਤਨ ਮਾਂਜੇ ਹੋਣ? ਨਾ ਮਹਾਰਾਜ। ਕਦੇ ਕੋਈ ਸੇਵਾ ਕਰੀ ਹੋਵੇ? ਕਹਿੰਦੇ ਸੱਚੇ ਪਾਤਸ਼ਾਹ, ਅੱਜ ਪਹਿਲਾ ਦਿਨ ਹੈ ਕਿ ਮੈਂ ਆਪਦੀ ਸੇਵਾ ਕਰੀਏ, ਅੱਜ ਤੋਂ ਪਹਿਲਾਂ ਨਹੀਂ ਲਿਆਉਂਦੇ। ਮਹਾਰਾਜ ਨੇ ਬਰਤਨ ਜਿਹੜਾ ਸੀ ਪਿੱਛੇ ਹੋ ਕੇ ਪਾਣੀ ਡੋਲ੍ਹ ਦਿੱਤਾ ਅਤੇ ਬਰਤਨ ਰੱਖ ਦਿੱਤਾ। ਸੰਗਤ ਨੇ ਸਭ ਕੁਝ ਦੇਖ ਲਿਆ, ਕਿਉਂਕਿ ਸੰਗਤ ਦੀ ਤਾਂ ਨਿਗਾਹ ਹਰ ਵਕਤ ਗੁਰੂ 'ਚ ਰਹਿੰਦੀ ਹੈ। ਚੰਦ ਚਕੋਰ ਪ੍ਰੀਤ ਹੈ ਲਾਏ ਤਾਰ ਨਿਹਾਲੇ, ਜਿਵੇਂ ਚਕੋਰ ਦੇਖਦਾ ਐਂ ਗੁਰੂ ਦੇ ਮੁੱਖ ਨੂੰ ਦੇਖੀ ਜਾਂਦੇ। ਗੱਲ ਪਰ ਸਮਝ 'ਚ ਨਾ ਆਈ। ਅਖੀਰ ਸ਼ਬਦ ਦੀ ਸਮਾਪਤੀ ਤੋਂ ਬਾਅਦ ਸ਼ੰਕਾ ਦੇਖ ਕੇ ਸਾਰਿਆਂ ਦੇ ਮਨਾਂ 'ਚ ਮਹਾਰਾਜ ਕਹਿੰਦੇ, ਪ੍ਰੇਮੀਓ ਕੀ ਗੱਲ ਹੈ? ਪਾਤਸ਼ਾਹ, ਜਲ ਆਇਆ ਸੀ ਬੱਚਾ, ਆਪਨੇ ਅੰਗੀਕਾਰ ਕਰ ਲਿਆ, ਫਿਰ ਕੁਛ ਬਚਨ ਕਰੇ, ਫਿਰ ਆਪਨੇ ਡੋਲ ਦਿੱਤਾ। ਇਹ ਗੱਲ ਦਾ ਸਾਡੇ ਅੰਦਰ ਕੋਈ ਸੰਸਾ ਪੈਦਾ ਹੋ ਗਿਆ, ਕਿਰਪਾ ਕਰੋ ਅਤੇ ਸਾਨੂੰ ਸਾਡਾ ਸੰਸਾ ਦੂਰ ਕਰੋ। ਮਹਾਰਾਜ ਕਹਿਣ ਲੱਗੇ, ਪ੍ਰੇਮੀਓ, ਤੁਹਾਡੇ 'ਚ ਕੋਈ ਐਸਾ ਬੰਦਾ ਹੈ ਜਿਹਨੇ ਕਦੇ ਮੁਰਦੇ ਨਾਲ ਛੋਇਆ ਹੋਇਆ ਕੁਝ ਖਾਧਾ ਪੀਤਾ ਹੋਵੇ? ਕਹਿੰਦੇ, ਸੱਚੇ ਪਾਤਸ਼ਾਹ, ਮੁਰਦੇ ਨਾਲ ਛੋਇਆ ਹੋਇਆ ਤਾਂ ਇੱਕ ਦਰਕਨਾਰ ਰਿਹਾ, ਜੇ ਅਸੀਂ ਸ਼ਮਸ਼ਾਨ ਭੂਮੀ ਤੱਕ ਮਜ਼ਲ ਦੇ ਵਿੱਚ ਪਿੱਛੇ ਵੀ ਚਲੇ ਜਾਈਏ, ਜਦ ਤੱਕ ਪੰਜ ਇਸ਼ਨਾਨਾ ਨਹੀਂ ਕਰਦੇ। ਪਹਿਲੇ ਜ਼ਮਾਨਿਆਂ 'ਚ ਇਸ਼ਨਾਨ ਕਰਿਆ ਕਰਦੇ ਸੀ, ਇਹ ਪੰਜ ਇਸ਼ਨਾਨੇ ਦਾ ਰਿਵਾਜ਼ ਹੁਣੇ ਪਿਆ। ਪਹਿਲਾਂ ਸਣ ਕੱਪੜੇ ਆ ਕੇ ਇਸ਼ਨਾਨ ਕਰਦੇ ਸੀ, ਉਹ ਠੀਕ ਵੀ ਸੀਗਾ, ਕਿਉਂਕਿ ਬਿਮਾਰ ਦੇ ਨਾਲ ਐਲਰਜੀ ਹੁੰਦੀ ਹੈ। ਪਰਮਾਣੂ ਹੁੰਦੇ ਨੇ ਬੇਅੰਤ, ਜਿਹੜੇ ਉਹਦੇ ਨਾਲ ਚਿੰਬੜੇ ਹੁੰਦੇ ਨੇ, ਉਹ ਕਿਸੇ ਨੂੰ ਲੱਗ ਜਾਵੇ ਭੈੜੀ ਬਿਮਾਰੀ ਦਾ ਪਰਮਾਣੂ, ਉਹ ਬਿਮਾਰ ਹੋ ਜੂ। ਇਸ ਕਰਕੇ ਇਸ਼ਨਾਨ ਕੁੱਲੀਆਂ ਚੰਗੀ ਤਰ੍ਹਾਂ ਕਰਕੇ ਫਿਰ ਘਰ ਵੜਦੇ ਸੀ, ਵਸਤਰ ਵੀ ਧੋ ਕੇ ਵੜਦੇ ਸੀ। ਬਾਹਰ ਟੋਭੇ ਦੇ ਉੱਤੇ, ਨਦੀ ਨਾਲੇ 'ਚ, ਨਹਿਰਾਂ 'ਚ, ਕਿਸੇ ਖੂਹ 'ਤੇ। ਕਹਿੰਦੇ, ਸੱਚੇ ਪਾਤਸ਼ਾਹ, ਇੰਨਾ ਧਿਆਨ ਰੱਖਦੇ ਹਾਂ। ਕਹਿੰਦੇ, ਫਿਰ ਅਸੀਂ ਕਿਵੇਂ ਮੁਰਦੇ ਦੇ ਹੱਥੋਂ ਪੀ ਲੈਂਦੇ? ਸੰਸਾ ਪੈ ਗਿਆ। ਕਹਿੰਦੇ, ਸੱਚੇ ਪਾਤਸ਼ਾਹ, ਇਹ ਤਾਂ ਮੁਰਦਾ ਨਹੀਂ। ਕਹਿੰਦੇ, ਤੁਹਾਨੂੰ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਭੁੱਲ ਗਈ ਪ੍ਰੇਮੀਓ? ਸਾਰੇ ਸੋਚਣ ਲੱਗ ਗਏ ਵੀ ਕਾਹਦੇ ਵੱਲ ਇਸ਼ਾਰਾ ਹੋਇਆ। ਸਾਰਿਆਂ ਨੇ ਐਂ ਕਰਤਾ ਵੀ ਸੱਚੇ ਪਾਤਸ਼ਾਹ ਆਉਂਦੀ ਨਹੀਂ ਹੈ ਦਿਮਾਗ 'ਚ, ਵੀ ਆਪਦਾ ਕਿਹੜੀ ਤੁਕ ਵੱਲ ਇਸ਼ਾਰਾ। ਉਸ ਵੇਲੇ ਮਹਾਰਾਜ ਨੇ ਆਹ ਫਰਮਾਨ ਕੀਤਾ, ਮ੍ਰਿਤਕ ਕਹੀਏ ਨਾਨਕਾ, ਓ ਮ੍ਰਿਤਕ ਕਹੀਏ ਨਾਨਕਾ, ਮ੍ਰਿਤਕ ਕਹੀਏ ਨਾਨਕਾ, ਮ੍ਰਿਤਕ ਕਹੀਏ ਨਾਨਕਾ, ਕਹੀਏ ਨਾਨਕਾ, ਕਹੀਏ ਨਾਨਕਾ।
ਨਾਨਕ ਪਾਤਸ਼ਾਹ ਨੇ ਉਚਾਰਨ ਕੀਤਾ। ਅਤਿ ਸੁੰਦਰ ਕੁਲੀਨ ਚਤਰ ਮੁੱਖ ਗਿਆਨੀ ਧਨਵੰਤ। ਇੱਕ ਬੰਦੇ ਦੇ ਵਿੱਚ ਪੰਜ ਸਿਫਤਾਂ ਹੋਣ, ਸਾਰੀ ਦੁਨੀਆ ਤੋਂ ਸੋਹਣਾ ਹੋਵੇ, ਸਭ ਤੋਂ ਉੱਚੀ ਕੁਲ ਦੇ ਨਾਲ ਸੰਬੰਧ ਰੱਖਣ ਵਾਲਾ ਹੋਵੇ, ਉਹਦੇ 'ਚ ਜਨਮ ਲਿਆ ਹੋਵੇ, ਚਤਰ ਇੰਨਾ ਹੋਵੇ ਕਿ ਕੋਈ ਵੀ ਦੁਨੀਆ ਦਾ ਬੰਦਾ ਉਹਦੇ ਨਾਲ ਗੱਲ ਨਾ ਕਰ ਸਕੇ, ਸੈਂਕੜੇ ਘੰਟੇ ਇੱਕੋ ਗੱਲ 'ਤੇ ਬੋਲ ਸਕਦਾ ਹੋਵੇ, ਅਤੇ ਮੂੰਹ ਦਾ ਗਿਆਨੀ ਹੋਵੇ। ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਤਾਂ ਹੁੰਦੇ ਨੇ ਉਹ ਗੱਲ ਕਹਿੰਦੇ ਨੇ ਜਿਹੜੀ ਪਹਿਲਾਂ ਆਪ ਕਮਾਉਂਦੇ ਨੇ, ਇੱਕ ਉਹ ਹੁੰਦੇ ਨੇ ਜਿਹੜਾ ਕਹਿੰਦੇ ਤਾਂ ਹੈਗੇ ਦੂਜਿਆਂ ਨੂੰ ਪਰ ਆਪ ਨਹੀਂ ਕਮਾਉਂਦੇ, ਦੂਸਰਿਆਂ ਨੂੰ ਉਪਦੇਸ਼ ਦਿੰਦੇ ਨੇ। ਉਹਨਾਂ ਨੂੰ ਮਹਾਰਾਜ ਨੇ ਕਿਹਾ ਵੀ ਉਹ ਚੁਰਸਤੇ ਦੇ ਸਿਪਾਹੀ ਹੁੰਦੇ ਨੇ, ਦੂਜਿਆਂ ਨੂੰ ਤਾਂ ਰਾਹ ਦੱਸੀ ਜਾਣਗੇ, ਰਾਗੀ ਪ੍ਰਚਾਰਕ ਦੂਜਿਆਂ ਨੂੰ ਰਾਹ ਦੱਸੀ ਜਾਣਗੇ, ਆਪ ਨਹੀਂ ਚੱਲਦੇ, ਆਪ ਉਹੀ ਮਾੜੇ ਕੰਮ ਕਰਨਗੇ। ਕਹਿੰਦੇ ਉਹਨਾਂ ਨੂੰ ਮੂੰਹ ਦੇ ਗਿਆਨੀ ਕਿਹਾ ਜਾਂਦਾ, ਜਿਨ੍ਹਾਂ ਦੇ ਕਰਮ ਵਚਨ ਦੇ ਮੁਤਾਬਕ ਨਹੀਂ, ਬਕਤਬ ਦੇ ਮੁਤਾਬਕ ਨਹੀਂ ਹੁੰਦੇ, ਉਹਨਾਂ 'ਤੇ ਵਿਪਰੀਤ ਹੁੰਦੇ ਨੇ ਮੂੰਹ ਦੇ ਗਿਆਨੀ। ਇੱਕ ਉਹ ਹੁੰਦੇ ਨੇ ਜਿਨ੍ਹਾਂ ਦੇ ਅੰਦਰ ਗਿਆਨ ਦਾ ਪ੍ਰਕਾਸ਼ ਹੋ ਜਾਂਦਾ, ਅਤੇ ਉਹਨਾਂ ਦੀ ਨਿਸ਼ਾਨੀ ਇਹ ਹੁੰਦੀ ਹੈ, ਜੋ ਨਰ ਦੁੱਖਮੇ ਦੁੱਖ ਨਹੀਂ ਮਾਨੇ, ਸੁੱਖ ਸੁਨੇਹ ਅਰ ਪੈ ਨਹੀਂ ਜਾ ਕੇ, ਕੰਚਨ ਮਾਟੀ ਮਾਨੈ ਨਹਿ ਨਿੰਦਿਆ ਨਹਿ ਉਸਤਤ ਜਾ ਕੇ, ਲੋਭ ਮੋਹ ਬਮਾਨ ਹਰਖ ਸੋਗ ਦੇ ਪਰਸੇ ਨਾਏ ਨਾ ਏ ਮਾਨ ਬਮਾਨ, ਆਸਾ ਮਨਸਾ ਸਗਲ ਤਿਆਗੈ ਜਗਤੇ ਰਹੇ ਨਿਰਾਸਾ, ਕਾਮ ਕ੍ਰੋਧ ਜੇ ਪਰਸੇ ਨਾਏ ਤੇ ਘਟ ਬਰਮ ਨਿਵਾਸ, ਗੁਰ ਕਿਰਪਾ ਜੇ ਨਰਕੋ ਕੀਨੀ ਤੇ ਜੁਗਤ ਪਛਾਨੀ, ਨਾਨਕ ਲੀਨ ਪਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਮਨ ਸਾਚਾ ਮੁੱਖ ਸਾਚਾ ਸੋਏ ਅਵਰ ਨਾ ਵੇਖਾ ਏ ਕਿਸ ਬਿਨ ਕੋਏ, ਨਾਨਕ ਇਹ ਲੱਛਣ ਬਰਮ ਗਿਆਨੀ। ਇੱਕ ਤਾਂ ਉਹ ਹੁੰਦੇ ਨੇ, ਇੱਕ ਐਵੇਂ ਹੀ ਵਾਚਕ ਗਿਆਨੀ ਹੁੰਦੇ ਨੇ। ਮਹਾਰਾਜ ਕਹਿੰਦੇ ਵਾਚਕ ਗਿਆਨੀ ਵੀ ਹੋਵੇ, ਧਨਵੰਤ ਹੋਵੇ, ਸਾਰੀ ਸ੍ਰਿਸ਼ਟੀ ਨਾਲੋਂ ਧਨ ਵੱਧ ਹੋਵੇ ਉਹਦੇ ਕੋਲ, ਕਿਉਂਕਿ ਵੱਡੇ ਵੱਡੇ ਧਨੀ ਪਏ ਨੇ। ਮੈਂ ਇੱਕ ਦਿਨ ਪੜ੍ਹਦਾ ਸੀ, ਉਹਦੇ 'ਚ ਆਇਆ ਆ ਜਿਹੜਾ ਕਵੈਤ, ਇਹਦਾ ਜਿਹੜਾ ਮਾਲਕ ਸੀ ਉਹ ਸਾਰੀ ਦੁਨੀਆ ਨਾਲੋਂ ਅਮੀਰ ਸੀ, ਇਕੱਲਾ ਹੀ 41 ਅਰਬ ਰੁਪਈਆ ਉਹਦੇ ਕੋਲ ਸੀ, 41 ਖਰਬ ਗਿਣਿਆ ਹੀ ਨਹੀਂ ਜਾਂਦਾ। ਪਹਿਲਾਂ ਨਿਜ਼ਾਮ ਨੂੰ ਕਹਿੰਦੇ ਹੁੰਦੇ ਵੀ ਇਹ ਅਮੀਰ ਹੈ, ਲਿਸਟਾਂ ਬਣਦੀਆਂ ਵੀ ਅਮੀਰ ਕੌਣ ਹੈ ਦੁਨੀਆ 'ਚੋਂ, ਇਹ ਉਹਨਾਂ ਦੇ ਕੰਮ ਨੇ। ਇੰਨਾ ਅਮੀਰ ਵੀ ਹੋਵੇ ਕਹਿੰਦੇ ਮ੍ਰਿਤਕ ਕਹੀਏ ਨਾਨਕਾ, ਜੇ ਪ੍ਰੀਤ ਨਹੀਂ ਭਗਵੰਤ, ਕਹਿੰਦੇ ਮੁਰਦਾ ਹੈ ਉਹ, ਕਿਉਂਕਿ ਉਹਦੇ ਹਿਰਦੇ ਦੇ ਅੰਦਰ ਪਿਆਰ ਦੀ ਰੌ ਨਹੀਂ ਰੁਣਕਦੀ। ਜੇ ਪਿਆਰ ਨਹੀਂ ਹਿਰਦੇ ਦੇ ਅੰਦਰ, ਉਹ ਸੇਵਾ ਨਹੀਂ ਕਰ ਸਕਦਾ। ਉਹ ਸੇਵਾ ਤਾਂ ਹੀ ਕਰਦਾ, ਸੇਵਾ ਬੰਦਾ ਉਹੀ ਕਰਦਾ ਜਿਹਦੇ ਹਿਰਦੇ 'ਚ ਪਰਮੇਸ਼ੁਰ ਦਾ ਪਿਆਰ ਹੋਵੇ। ਸੋ ਮਹਾਰਾਜ ਕਹਿੰਦੇ ਪ੍ਰੇਮੀਓ, ਇਹ ਬਾਤ ਤੁਹਾਡੇ ਧਿਆਨ 'ਚ ਨਹੀਂ ਸੀ, ਅਤੇ ਦੂਸਰਾ ਭਾਈ ਗੁਰਦਾਸ ਜੀ ਦਾ ਆਪ ਨੇ ਜਿਨ੍ਹਾਂ ਦੀ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਦਾ ਵਰ ਪ੍ਰਾਪਤ ਹੋਇਆ, ਉਹਨਾਂ ਨੇ ਵੀ ਇਸ ਤਰ੍ਹਾਂ ਨਾਲ ਫਰਮਾਨ ਕੀਤਾ। ਤਿਰਕਾਰ ਹੱਥਾਂ ਪੈਰਾਂ, ਤਿਰਕਾਰ ਹੱਥਾਂ ਪੈਰਾਂ, ਕਹਿੰਦੇ ਉਹਨਾਂ ਨੇ ਅੰਗ ਅੰਗ ਦਾ ਫਰਮਾਨ ਕੀਤਾ ਸੀ। ਤਿਰਗ ਸਿਰ ਜੋ ਗੁਰੂ ਨਾਨਕ ਵੇ ਗੁਰ ਲਗਾ ਨਾ ਚਾਰ, ਤਿੰਨ ਤਿਰਗ ਲੋਏ ਨੇ ਗੁਰਦਰਸ ਬਿਨ ਪੇਖਾ ਪਰਤਨ, ਤਿਰਗ ਸਰਵਣ ਉਪਦੇਸ਼ ਬਿਨ ਸੁਣ ਸੁਰਤ ਨਾ ਤਰਨ।
ਸੋ ਇਸ ਤਰ੍ਹਾਂ ਦੇ ਨਾਲ ਜੀਭਾਂ ਨੂੰ ਵੀ ਤ੍ਰਿਕਾਰ ਕਿਹਾ, ਹੱਥਾਂ ਪੈਰਾਂ ਨੂੰ ਵੀ ਤ੍ਰਿਕਾਰ ਕਿਹਾ। ਸੋ ਕਹਿਣ ਲੱਗੇ ਬੱਚੇ ਨੂੰ ਅਸੀਂ ਪੁੱਛਿਆ ਵੀ ਬੇਟਾ ਤਾਂ ਕਦੇ ਸੇਵਾ ਵੀ ਕਰੀ ਹੈ? ਕਹਿੰਦਾ ਨਾ ਮਹਾਰਾਜ। ਬੜੇ ਅਸੀਂ ਖੋਲ੍ਹ ਖੋਲ੍ਹ ਕੇ ਪੁੱਛਿਆ ਵੀ ਕਿਤੇ ਇਹਨੇ ਜਲੇ ਪਲਾਤਾ ਹੋਵੇ ਕਿਸੇ ਗੁਰਸਿੱਖ ਨੂੰ, ਕਿਤੇ ਪੱਖਾ ਹੀ ਚੱਲ ਦਿੱਤਾ ਹੋਵੇ ਭੁੱਲ ਚੁੱਕ ਕੇ। ਜਦੋਂ ਇਹਨੇ ਕਿਹਾ ਵੀ ਮੈਂ ਤਾਂ ਮਹਾਰਾਜ ਅੱਜ ਪਹਿਲੇ ਦਿਨ ਪਾਣੀ ਲਿਆਇਆ, ਫਿਰ ਸਾਧ ਸੰਗਤ ਜੀ ਫਿਰ ਤਾਂ ਇਹ ਮੁਰਦਾ ਸੀ, ਮੁਰਦੇ ਦੇ ਹੱਥ ਦਾ ਛੋਇਆ ਹੋਇਆ, ਅਸੀਂ ਨਹੀਂ ਪੀਤਾ। ਸੋ ਐਡੀ ਬੜੀ ਮਹੱਤਤਾ ਗੁਰੂ ਮਹਾਰਾਜ ਨੇ ਸੇਵਾ ਨੂੰ ਦਿੱਤੀ ਹੈ, ਅਤੇ ਨਾਲ ਫਲ ਕੀ ਦਿੱਤਾ ਬਈ ਜੋ ਇੱਛੋ ਪ੍ਰਾਪਤ ਹੋ ਜਾਂਦਾ। ਤੁਸੀਂ ਹੈਰਾਨ ਹੋਵੋਗੇ, ਜਿੱਦਣ ਦਾ ਇਹ ਗੁਰਦੁਆਰਾ ਸਾਹਿਬ ਬਣਿਆ ਕੋਈ ਦਵਾਈ ਨਹੀਂ ਦਿੰਦੇ। ਦਵਾਈ ਤਾਂ ਹੁਣ ਜਿਹੜੀ ਹੈ ਥੋੜ੍ਹੇ ਪਿਛਲੇ ਸਾਲ ਤੋਂ ਹੀ ਸ਼ੁਰੂ ਕਰੀ ਹੈ, ਇਹ ਵੀ ਸੇਵਾ ਹੋ ਰਹੀ ਹੈ ਬੜੀ ਜ਼ਬਰਦਸਤ। ਇਹ ਇਲਾਕੇ ਦੀ ਸੇਵਾ ਹੋ ਰਹੀ ਹੈ ਜਿੱਥੇ ਤੁਸੀਂ ਬੈਠੇ ਹੋ, ਇਹਨਾਂ ਨੂੰ ਨਹੀਂ ਪਤਾ ਹੈ ਵੀ ਕਿੱਡੀ ਸੇਵਾ ਹੋ ਰਹੀ ਹੈ। ਥੋੜ੍ਹੇ ਜਿਹੇ ਬੰਦੇ ਜਾਣਦੇ ਨੇ ਇਹਨਾਂ ਪਿੰਡਾਂ ਦੇ, ਟਾਵੇਂ ਟਾਵੇਂ, ਬਾਕੀ ਤਾਂ ਸੁੱਤੇ ਪਏ ਨੇ ਅਜੇ, ਇਹਨਾਂ ਨੂੰ ਅਜੇ ਕਿਸੇ ਗੱਲ ਦਾ ਗਿਆਨ ਹੋਇਆ ਨਹੀਂ, ਥੋੜ੍ਹੇ ਹੀ ਜਾਗੇ ਨੇ। ਕਿਉਂਕਿ ਪਤਾ ਨਹੀਂ ਖੁਦਗਰਜੀ ਦੀ ਜਿਹੜੀ ਜ਼ਿੰਦਗੀ ਹੁੰਦੀ ਹੈ ਉਹ ਹੋਰ ਹੁੰਦੀ ਹੈ, ਜਿਹੜੀ ਪਰਮੇਸ਼ੁਰ ਵਾਸਤੇ ਜ਼ਿੰਦਗੀ ਹੁੰਦੀ ਹੈ ਹੋਰ ਹੁੰਦੀ ਹੈ। ਸ਼ਹਿਰ ਵਾਲੇ ਦੂਰ ਰਹਿੰਦੇ ਨੇ, ਕੋਈ ਕਿਤੇ ਰਹਿੰਦਾ ਕੋਈ ਕਿਤੇ ਰਹਿੰਦਾ, ਕੁਛ ਬਰਕਤਾਂ ਵਾਲੇ ਨੇ ਜਿਨ੍ਹਾਂ ਨੂੰ ਪਰਮੇਸ਼ੁਰ ਨੇ ਕਿਰਪਾ ਕਰੀ ਹੋਈ ਹੈ, ਉਹ ਮਹੀਨੇ ਦੇ ਮਹੀਨੇ ਜਿਹੜੀ ਕਮੇਟੀ ਬਣੀ ਹੋਈ ਹੈ ਸਾਡੀ ਇਹਦੀ ਡਿਸਪੈਂਸਰੀ ਦੀ, ਉਹਨਾਂ ਨੂੰ ਆਪਣੀ ਤਨਖਾਹ 'ਚੋਂ ਦਸਾਂ ਨਹਾਂ ਦੀ ਕਮਾਈ ਕਰਕੇ ਪੈਸੇ ਦਿੰਦੇ, ਉਹਦੀ ਦਵਾਈ ਮੁੱਲ ਆਉਂਦੀ। ਅਤੇ ਪਿਛਲੇ ਸਾਲ ਦੇ ਅੰਦਰ ਤਕਰੀਬਨ 15,000 ਮਰੀਜ਼ ਇੱਥੇ ਰਾਜ਼ੀ ਹੋ ਚੁੱਕੇ ਆ, 15,000। ਮੈਂ ਹਿਸਾਬ ਕੱਢਿਆ ਵੀ ਜੇ ਮਾੜੇ ਮਾੜੇ ਡਾਕਟਰ ਦੇ ਕੋਲ ਵੀ ਜਾਓ ਨਾ, ਮਾੜੇ ਜਿਹੇ ਡਾਕਟਰ ਕੋਲ, ਉਹ 30 ਰੁਪਈਏ ਲੈ ਲੈਂਦੇ। ਕਿੰਨੇ ਰੁਪਈਏ ਦਾ ਫਾਇਦਾ ਹੋ ਗਿਆ? 4.5 ਲੱਖ ਰੁਪਈਏ ਦਾ ਫਾਇਦਾ ਹੋ ਗਿਆ ਉਹਨਾਂ ਪ੍ਰੇਮੀਆਂ ਨੂੰ, ਉਹਨਾਂ ਦੀ ਜੇਬ ਵਿੱਚ ਰਹਿ ਗਿਆ ਜਿਹੜੇ ਇੱਥੇ ਦਵਾਈ ਲਈ ਆ 15,000 ਨੇ। ਥੋੜ੍ਹੀ ਸੇਵਾ ਹੈ, ਪਤਾ ਵੀ ਨਹੀਂ ਲੱਗਦਾ ਸੇਵਾ ਕਰਨ ਵਾਲਿਆਂ ਨੂੰ, ਕੋਈ ਪਤਾ ਨਹੀਂ ਵੀ ਅਸੀਂ ਕਿੰਨਾ ਫਾਇਦਾ ਕਰਦਾ। ਉਹਦੇ ਬਾਅਦ ਦਵਾਈ ਕਿੰਨੀ ਆ ਗਈ? 15,000 ਬੰਦੇ ਨੂੰ ਦਵਾਈ ਲਿਆ ਕੇ ਦੇਖਿਓ ਕਦੇ ਵੀ ਕਿੰਨੇ ਹਜ਼ਾਰਾਂ ਦੀ ਆਏਗੀ ਕਿ ਲੱਖਾਂ ਦੀ ਆਏਗੀ? ਸੋ ਇਹ ਸੇਵਾ ਗੁਪਤ ਰੂਪ 'ਚ ਹੁੰਦੀ ਹੈ। ਸੇਵਾ ਦਾ ਪਤਾ ਲੱਗ ਜੇ ਮੈਂ ਸੇਵਾ ਕਰੀ, ਉਹਦਾ ਫਲ ਘੱਟ ਜਾਂਦਾ। ਜਿਹੜਾ ਗੁਪਤ ਕਰਦਾ ਉਹ ਸੇਵਾ, ਉਹਦਾ ਫਲ ਨਹੀਂ ਘਟਿਆ ਗਾ। ਸੋ ਇਹਦਾ ਫਲ ਕੀ ਮਹਾਰਾਜ ਨੇ ਲਿਖਿਆ? ਮਹਾਰਾਜ ਕਹਿੰਦੇ ਜਿਹੜਾ ਕੁਛ ਵੀ ਤੁਸੀਂ ਮੰਗੋਗੇ, ਜੋ ਇੱਛਾ ਸੋ ਹੀ ਫਲ ਪਾ, ਜਿਹੜੀ ਇੱਛਾ ਕਰੇਗਾ ਉਹ ਫਲ ਪ੍ਰਾਪਤ ਹੋ ਜਾਂਦਾ, ਉਹੀ ਚੀਜ਼ ਮਿਲ ਜਾਂਦੀ ਹੈ। ਜਾਂ ਕਹਿ ਮਸਤਕ ਭਾਗ ਸੇ ਸੇਵਾ ਲਾਇਆ, ਸਾਰੇ ਤਾਂ ਨਹੀਂ ਲੱਗਦੇ, ਕੋਲੇ ਰਹਿ ਜਾਂਦੇ ਨੇ। ਹੁਣ ਥੋੜ੍ਹੇ ਥੋੜ੍ਹੇ ਪ੍ਰੇਮੀ ਸਮਝਿਆ ਇਸ ਇਲਾਕੇ ਨੇ। ਮੈਂ ਪਰਸੋਂ ਜਿਹੜੀ ਸੇਵਾ ਹੋਈ ਸੀ ਸ਼ਨਿਚਰਵਾਰ ਨੂੰ, ਮੈਂ ਇੱਥੇ ਖੜ੍ਹਾ ਸੀ, ਮੇਰਾ ਮਨ ਬੜਾ ਖੁਸ਼ ਹੋਇਆ ਬਈ ਇਹ ਮੁੱਲਾਂਪੁਰ ਤੋਂ, ਪੈਂਤਪੁਰ ਤੋਂ, ਰਤਵਾੜੇ ਦੀਆਂ ਵੀ ਥੋੜ੍ਹੀਆਂ ਜੇ ਭਾਈ ਬੀਬੀਆਂ ਇੱਥੇ ਦੇ, ਸਲਾਮਤਪੁਰ ਦੇ। ਮੈਂ ਕਿਹਾ ਸ਼ੁਕਰ ਹੈ ਵਾਹਿਗੁਰੂ ਤੇਰੇ, ਤੈਂ ਕਿ ਕਿਰਪਾ ਹੀ ਕਰ ਦਿੱਤੀ, ਇਹ ਵੀ ਸੇਵਾ 'ਚ ਆਉਣ ਲੱਗ ਗਏ। ਟਰੈਕਟਰ ਲਿਆਏ, ਬੱਚੇ ਜਵਾਨ ਆਏ, ਟਰਾਲੀਆਂ ਭਰ ਭਰ ਕੇ ਸੁੱਟਦੇ ਰਹੇ, ਬੀਬੀਆਂ ਨੇ ਸਿਰਾਂ 'ਤੇ ਚੱਕ ਚੱਕ, ਸ਼ਹਿਰ ਵਾਲੇ ਆਏ। ਅੱਜ ਕਿੰਨੀ ਸੇਵਾ ਹੋਈ ਹੈ? ਇਹ ਬਿਲਡਿੰਗ 132 ਫੁੱਟ ਲੰਮੀ ਹੈ, 30 ਫੁੱਟ ਚੌੜੀ ਹੈ, ਅਤੇ ਇਹਦੇ 'ਚ ਮੈਂ ਹਿਸਾਬ ਲਾਇਆ ਸੀ 25,000 ਸਕੇਅਰ ਫੁੱਟ ਮਿੱਟੀ ਪੈਂਦੀ ਹੈ। ਉਹ ਜੇ ਨਾ ਪੈਂਦੀ ਟਾਈਮ 'ਤੇ ਤਾਂ ਇਹ ਬਿਲਡਿੰਗ ਨੇ ਉਸ ਵੇਲੇ ਥਾਂ ਹੀ ਨਹੀਂ ਸੀ ਬਣਨਾ ਜਿਹਦੇ ਵਾਸਤੇ ਅਸੀਂ ਬਣਾਈ ਹੈ। ਇੱਥੇ ਸੰਗਤਾਂ ਨੇ ਆਉਣਾ, ਦੂਰ ਦਰਾਜ ਤੋਂ ਰਾਤ ਨੂੰ ਰਹਿਣਾ, ਉਹਨਾਂ ਨੇ ਆਰਾਮ ਕਰਨਾ, ਫਿਰ ਪਤਾ ਨਹੀਂ ਕਿੰਨੀ ਜਦ ਤੱਕ ਇਹ ਬਿਲਡਿੰਗ ਨੇ ਰਹਿਣਾ। ਇਹ ਸੰਗਤਾਂ ਦੇ ਆਰਾਮ ਵਾਸਤੇ ਕੰਮ ਆਉਂਦੀ ਰਹਿਣੀ ਹੈ, ਅਤੇ ਜਿਨ੍ਹਾਂ ਨੇ ਸੇਵਾ ਕਰੀ ਹੈ ਨਾ ਇਹਦੇ ਟੋਕਰੀਆਂ ਭਰ ਭਰ ਕੇ ਵਿੱਚ ਸਿੱਟੀਆਂ, ਜਿਵੇਂ ਵਿਆਜ ਦਰ ਵਿਆਜ ਪੈਸਾ ਵੱਧਦਾ, ਐਂ ਇਹਨਾਂ ਦੀ ਸੇਵਾ ਵੱਧਦੀ ਉਤਰੀ ਜਾਣੀ ਹੈ। ਜਿੱਦਣ ਕੋਈ ਬ੍ਰਹਮ ਗਿਆਨੀ ਮਹਾਂਪੁਰਸ਼ ਆ ਕੇ ਬੈਠ ਗਿਆ, ਹਜ਼ਾਰਾਂ ਗੁਣ ਉਦਣ ਹੀ ਵੱਧ ਜਾਣੀ। ਇਹ ਐਵੇਂ ਤਾਂ ਨਹੀਂ ਹੈ, ਇਹ ਤਾਂ ਗੁਰੂ ਮਹਾਰਾਜ ਦੀ ਮਿਹਰ ਹੈ। ਇਹ ਆ ਲੇਖਣ ਆਪ ਦਾ ਫਰਮਾਨ ਹੈ ਕਿ ਫਲ ਤਾਂ ਇਹਦਾ ਹੈਗਾ ਬਹੁਤ ਵੱਡਾ, ਪਰ ਇਹ ਕੋਈ ਬਿਰਲਾ ਬਿਰਲਾ ਕਰਦਾ ਇਸ ਤਰ੍ਹਾਂ ਨਾਲ ਫਰਮਾਨ ਕਰਿਆ।
ਸਾ ਸੇਵਾ ਲਾਇਆ ਖੁੱਲਿਆ ਪਿਆ, ਕੁੰਭ ਲੱਗਿਆ ਹੋਇਆ। ਔਰ ਉਸ ਇਲਾਕੇ ਜਿੱਥੇ ਕੋਈ 10 ਸਾਲ ਪਹਿਲਾਂ ਬਿਲਕੁਲ ਨਹੀਂ ਸੀ ਜਾਣਦਾ ਵੀ ਕੋਈ ਸੇਵਾ ਦਾ ਵੀ ਫਲ ਹੁੰਦਾ, ਅਤੇ ਰਾਹ ਦੱਸਣਾ ਵੀ ਨਹੀਂ ਹੇਠੀ ਸਮਝਦੇ ਸੀ, ਪੁੱਛ ਲਓ ਕਿਸੇ ਨੂੰ, ਗੱਲ ਨਹੀਂ ਸੀ ਕਰ। ਫਤਿਹ ਬੁਲਾਉਣਾ ਤਾਂ ਇੱਕ ਪਾਸੇ ਰਿਹਾ, ਪਿੱਠ ਕਰਕੇ ਖੜ ਜਾਂਦੇ। ਮੈਂ ਤੁਰਿਆ ਫਿਰਦਾ ਰਿਹਾ ਸੜਕਾਂ 'ਤੇ, ਮੈਂ ਅੱਖੀਂ ਦੇਖੀ ਹੋਈਆਂ ਗੱਲਾਂ ਕਹਿਣਾ, ਹੈਰਾਨ ਹੋ ਜਾਣਾ, ਐਂ ਝਾਕਦੇ ਸੀ ਪਤਾ ਨਹੀਂ ਕੌਣ ਆ ਗਿਆ। ਲੇਕਿਨ ਜਿਹੜੇ ਬੱਚੇ ਹੁਣ ਹੋਏ ਨੇ ਨਾ 10 ਸਾਲ ਦੇ, ਇਹਨਾਂ ਦੇ ਉੱਤੇ ਗੁਰੂ ਮਹਾਰਾਜ ਦੀ ਇੰਨੀ ਮਿਹਰ ਹੈ, ਇੱਕ ਵਾਰੀ ਲੰਘ ਜਾਓ ਸੜਕਾਂ 'ਤੇ ਖੜ ਕੇ ਫਤਿਹ ਬੁਲਾਉਣ ਲੱਗ ਜਾਂਦੇ। ਕਿਉਂ? ਇੱਥੇ ਗੁਰੂ ਦਾ ਵਾਸਾ ਹੋ ਗਿਆ, ਗੁਰੂ ਦਾ ਵਾਸਾ ਹੋ ਕੇ ਵਿਘਨ ਖੱਟ ਗਏ, ਭੂਤ ਪ੍ਰੇਤ ਨੱਠਣੇ ਸ਼ੁਰੂ ਹੋ ਗਏ। ਜਿਹੜੀ ਕਬੁੱਧੀ ਸੀ ਉਹ ਖਤਮ ਹੋਣ ਲੱਗ ਗਈ, ਬੁੱਧੀ ਆਉਣ ਲੱਗ ਗਈ। ਹੌਲੀ ਹੌਲੀ ਪਾਪ ਖਤਮ ਹੋ ਗਏ ਅਤੇ ਬਖਸ਼ਿਸ਼ ਹੋ ਗਈ ਗੁਰੂ ਦੀ, ਤਾਂ ਸੇਵਾ ਵੀ ਕਰਨ ਲੱਗ ਗਏ। ਚਾਉ ਨਾਲ ਸੇਵਾ ਕਰਦੇ ਹੁਣ ਸਾਰੇ, ਇੱਕ ਤੋਂ ਇੱਕ ਅੱਗੇ ਹੋ ਕੇ ਕਰਦੇ ਨੇ। ਸੋ ਮੇਰੇ ਮਨ 'ਚ ਆਇਆ, ਮੈਂ ਕਿਹਾ ਸੱਚੇ ਪਾਤਸ਼ਾਹ ਤੂੰ ਬੜਾ ਦਿਆਲੂ ਹੈ, ਤੈਂ ਵੀ ਇਹਨਾਂ ਦੇ ਮਸਤਕ ਦੇ ਵਿੱਚ ਕਲਮ ਫੇਰ ਦਿੱਤੀ ਵੀ ਸੇਵਾ ਕਰੋ। ਸੇਵਾ ਦੇ ਨਾਲ ਕੀ ਉਹ ਬਰਕਤਾਂ ਪੈਣਗੀਆਂ। ਫਰਮਾਨ ਹੈ, ਜਾਂ ਕੇ ਮਸਤਕ ਭਾਗ ਸੇ ਸੇਵਾ ਲਾਇਆ, ਫਿਰ ਸੇਵਾ ਦੇ ਨਾਲ ਹੋਊ ਕੀ, ਤਾਂ ਕੀ ਪੂਰਨ ਆਸ ਜਿਨ ਸਾਧ ਸੰਗ ਪਾਇਆ। ਸਾਧੂ ਦੀ ਸੰਗਤ ਦੇ ਨਾਲ ਪ੍ਰਾਪਤ ਕਰਕੇ ਸੇਵਾ ਕਰਦਾ, ਕਹਿੰਦੇ ਉਹਦੀਆਂ ਆਸਾਂ ਪੂਰੀਆਂ ਹੋ ਜਾਂਦੀ। ਕਿੰਨੇ ਬਿਮਾਰ ਰਾਜੀ ਹੋਏ ਨੇ ਇੱਥੇ। ਪਹਿਲਾਂ ਅਸੀਂ ਰਜਿਸਟਰ ਲਾਇਆ ਹੋਇਆ ਸੀ ਬਈ ਥੋੜ੍ਹੇ ਬਹੁਤੇ ਹੋਣਗੇ, ਲਿਖ ਲੈਂਦੇ ਹਾਂ। ਇਹ ਬੀਬੀ ਕਹਿਣ ਲੱਗੀ ਸੈਕਟਰੀ, ਕਹਿੰਦੀ ਵੀਰ ਜੀ ਕਿੰਨੇ ਕੁ ਮੈਂ ਲਿਖੀ ਜਾਵਾਂ, ਇਹ ਤਾਂ ਹਜ਼ਾਰਾਂ ਦੀ ਤਾਦਾਦ 'ਚ ਜਾਣਗੇ। ਮੈਂ ਕਿਹਾ ਬੀਬੀ ਛੱਡ ਦੇ, ਆਪਾਂ ਨੇ ਕੀ ਲੈਣਾ ਲਿਖ ਕੇ, ਇਹ ਤਾਂ ਗੁਰੂ ਮਹਾਰਾਜ ਦੀਆਂ ਬਰਕਤਾਂ ਨੇ। ਦਰਵਾਜ਼ਾ ਖੋਲ੍ਹਤਾ ਗੁਰੂ ਮਹਾਰਾਜ ਨੇ ਵੀ, ਆਓ ਸੇਵਾ ਕਰੋ, ਲਓ ਜਿਹੜਾ ਕੁਛ ਲੈਣਾ। ਜਿਹੜਾ ਵੀ ਸੇਵਾ ਕਰਦਾ ਹੈ, ਕਿਸੇ ਪ੍ਰੇਮੀ ਆਇਆ ਬਦਲੀ ਨਾ ਉਹਦੀ ਹੋਵੇ, ਉਹ ਬੜਾ ਪਰੇਸ਼ਾਨ। ਆਪਣੇ ਇੱਥੇ ਸੰਗਤ 'ਚ ਆਉਂਦੇ ਨੇ, ਬੱਬੂ ਆ ਉਹਨਾਂ ਦਾ ਨਾਂ, ਨਾਲ ਲੈ ਕੇ ਆ ਗਿਆ। ਕਹਿੰਦਾ ਚੱਲ ਤੇਰੀ ਮੈਂ ਬਦਲੀ ਕਰਾਵਾਂ। ਕੋਈ ਫੋਰੈਸਟ ਡਿਪਾਰਟਮੈਂਟ ਦਾ ਸੀ ਜਾਂ ਕਿਸੇ ਹੋਰ ਦਾ ਸੀ, ਔਫਿਸਰ ਸੀਗਾ। ਇੱਥੇ ਆ ਕੇ ਖੜ ਗਏ, ਕਹਿੰਦੇ ਮਹਾਰਾਜ ਤੁਛ ਸੇਵਾ ਕਰਾਂਗੇ, ਜੋ ਸਤੇ ਹੋ ਜਾਏ ਬਦਲੀ ਹੋ ਜਾਏ। ਤੀਏ ਦਿਨ ਚਿੱਠੀ ਆ ਗਈ ਵੀ ਤੇਰੀ ਬਦਲੀ ਫਲਾਣੇ ਤੋਂ ਆਉਂਦੀ ਹੋ ਗਈ, ਜਿੱਥੇ ਕਹਿੰਦਾ ਸੀ ਉੱਥੇ ਹੀ ਹੋ ਗਈ। ਇੱਥੇ ਟੁੱਲਦਾ ਫਿਰੇ, ਇੱਥੇ ਕਹਿੰਦਾ ਇੱਥੇ ਮੈਂ ਵੀ ਆਇਆ ਸੀ। ਮੈਂ ਕੀ ਗੱਲ ਹੈ? ਕਹਿੰਦਾ ਮੈਂ 1000 ਰੁਪਈਆ ਦੇਣਾ। ਮੈਂ ਕਾਹਦਾ? ਕਹਿੰਦਾ ਮੈਂ ਇੱਥੇ ਕਹਿ ਗਿਆ ਸੀ ਮਹਾਰਾਜ ਨੂੰ ਵੀ ਸੇਵਾ 'ਚ ਮੈਂ ਪੈਸੇ ਲਾਊਂਗਾ ਵੀ ਮੇਰੀ ਬਦਲੀ ਹੋ ਜਾਏ। ਕਹਿੰਦਾ 3 ਦਿਨ ਲੱਗੇ ਨੇ, ਮੈਨੂੰ ਤਾਂ 1.5 ਸਾਲ ਹੋ ਗਿਆ ਜ਼ੋਰ ਲਾਉਂਦੇ ਨੂੰ, ਉੱਗ ਸੁੱਗਮ ਨਹੀਂ ਸੀ ਨਿਕਲਦੀ। ਅਤੇ ਮਹਾਰਾਜ ਕਹਿੰਦੇ ਐਵੇਂ ਨਹੀਂ ਹੁੰਦੀ, ਤਾਂ ਕੀ ਪੂਰਨ ਆਸ, ਉਹਦੀ ਆਸਾ ਪੂਰਨ ਹੁੰਦੀ ਹੈ। ਕਿੰਨਿਆਂ ਦੀਆਂ ਹੁਣ ਅਸੀਂ ਤਾਂ ਯਾਦ ਨਹੀਂ ਰੱਖਦੇ, ਕੋਈ ਯਾਦ ਰੱਖਣ ਵਾਲਾ ਉਹ ਬੰਦਾ ਹੋਵੇ ਸਾਡੇ ਵਿੱਚ, ਉਹ ਤਾਂ ਲਿਸਟਾਂ ਬਣਾ ਲਵੇ ਵੀ ਇਹਦਾ ਵੀ ਹੋਇਆ ਇਹਦਾ ਵੀ ਹੋਇਆ। ਸਾਨੂੰ ਤਾਂ ਇੱਕੋ ਹੀ ਗੱਲ ਯਾਦ ਹੈ, ਉਹ ਆ ਹੈ ਕਰਕੇ ਕੋਈ ਦੇਖ ਲੋ ਸੇਵਾ ਤੋਂ ਮਿਲਦਾ ਦੇਵਾ, ਕਰਕੇ ਕੋਈ ਦੇਖ ਲੋ ਸੇਵਾ ਤੋਂ ਮਿਲਦਾ ਦੇਵਾ।
ਸਾਹ ਸੰਗ ਪਾਏ ਵਿਸ਼ੰਬਰ ਜੀਅਨ ਕੋ ਦਾਤਾ ਭਗਤ ਭਰੇ ਭੰਡਾਰਾ ਜਾਂ ਕਿ ਸੇਵਾ ਨਿਫਲ ਨਾ ਹੋਵਤ। ਆਦਮੀ ਦੀ ਸੇਵਾ ਕਰੀ ਹੋਈ ਤਾਂ ਨਿਫਲ ਹੋ ਜਾਂਦੀ ਹੈ, ਗੁਰੂ ਦੀ ਕਰੀ ਹੋਈ ਸੇਵਾ ਤਾਂ ਨਿਫਲ ਨਹੀਂ ਹੋਵਤ। ਖਿਨਮੈ ਕਰੇ ਉਧਾਰ। ਇੱਥੇ ਆਪਾਂ ਜਦ ਗੁਰਦੁਆਰਾ ਬਣਾ ਰਹੇ ਸੀ ਤਾਂ ਇੱਥੇ ਕੋਈ ਆਮਦਨ ਤਾਂ ਹੈ ਨਹੀਂ ਕੋਈ ਵੀ, ਸਾਰੇ ਤੁਸੀਂ ਜਾਣਦੇ ਹੋ ਵੀ ਕੋਈ ਆਮਦਨ ਨਹੀਂ ਹੈ। ਯਾਤਰੂ ਵੀ ਆਉਂਦੇ ਨੇ, ਪ੍ਰਸ਼ਾਦ ਛਕਣ ਵਾਲੇ ਆਉਂਦੇ ਨੇ, ਗੋਲਕ ਜਦ ਖੋਲਦੇ ਆ ਪੰਜੀਆਂ ਦੁੱਕੀਆਂ ਬਹੁਤੀਆਂ ਹੁੰਦੀਆਂ। ਮੇਰੇ ਮਨ 'ਚ ਖਿਆਲ ਆ ਗਿਆ, ਮੈਂ ਕਿਹਾ ਕੰਮ ਲੰਮਾ ਸ਼ੁਰੂ ਕਰ ਲਿਆ, ਜਿੰਨੇ ਕੁ ਪੈਸੇ ਕੋਲ ਸੀਗੇ ਲਾਉਣੇ ਸ਼ੁਰੂ ਕਰ ਲਏ। ਮੈਂ ਕਿਹਾ ਕੋਈ ਘਰ ਗਿਆ, ਮੈਂ ਉੱਥੇ ਟੈਲੀਫੋਨ ਆ ਗਿਆ ਇੰਗਲੈਂਡ ਤੋਂ, ਟੈਲੀਫੋਨ ਆਇਆ ਕਹਿੰਦੇ ਬਾਬਾ ਜੀ ਮੇਰਾ ਕੰਮ ਰੁਕ ਗਿਆ ਸੀ, ਸਟੋਰ ਮੇਰੇ ਭਰੇ ਪਏ ਸੀਗੇ ਕੱਪੜਿਆਂ ਨਾਲ, ਵਿਕਦੇ ਨਹੀਂ ਸੀਗੇ, ਕੋਈ ਚਾਰਾ ਨਹੀਂ ਸੀ ਚੱਲਦਾ, ਅਤੇ ਮੈਂ ਤੁਹਾਡੀਆਂ ਫਿਲਮਾਂ ਦੇਖੀਆਂ ਉਹਦੇ ਵਿੱਚ ਸੇਵਾ ਦਾ ਮਹਾਤਮ ਆਇਆ ਅਤੇ ਮੇਰੇ ਮਨ 'ਚ ਆਇਆ ਕਿ ਮੈਂ ਵੀ ਸੇਵਾ ਕਰਾਂ ਜੇ ਮੇਰਾ ਕੰਮ ਚੱਲ ਜੇ। ਕਹਿੰਦਾ ਤੁਸੀਂ ਹੈਰਾਨ ਹੋਵੋਗੇ, ਮਨ 'ਚ ਮੇਰੇ ਆਇਆ ਮੈਂ ਅਰਦਾਸ ਕਰੀ ਵੀ ਸੱਚੇ ਪਾਤਸ਼ਾਹ ਮੈਨੂੰ ਘਾਟਾ ਪੈ ਜੂ, ਗਰੀਬ ਹੋ ਜੂੰਗਾ ਮੈਂ, ਮੈਨੂੰ ਕੋਈ ਸੇਵਾ ਮੈਨੂੰ ਵੀ ਮੌਕਾ ਦੇ, ਮੈਂ ਵੀ ਸੇਵਾ ਕਰੂੰ। ਕਹਿਣ ਲੱਗਿਆ ਥੋੜ੍ਹੇ ਜਿਹੇ ਦਿਨਾਂ 'ਚ ਮੇਰਾ ਵੇਅਰ ਹਾਊਸ ਖਾਲੀ ਹੋ ਗਿਆ ਅਤੇ ਮੈਨੂੰ ਬਹੁਤ ਪ੍ਰੋਫਿਟ ਹੋਇਆ। ਪਰਸੋਂ ਜਾਂ ਚੌਥੇ ਨੂੰ ਮੇਰਾ ਬੰਦਾ ਆ ਰਿਹਾ 60,000 ਰੁਪਈਆ ਲੈ ਕੇ, ਉਹਨੂੰ ਤੁਸੀਂ ਸੇਵਾ 'ਚ ਲਾ ਦਿਓ। ਬੀਬੀ ਜੀ ਕਹਿੰਦੀ ਮੈਨੂੰ ਦਿਓ ਟੈਲੀਫੋਨ। ਮੈਂ ਕਿਹਾ ਕੀ ਗੱਲ, ਤਾਂ ਕੀ ਕਹਿਣਾ? ਕਹਿੰਦੀ ਮੈਂ ਕਿਹਾ ਵੀ ਇੰਨਾ ਹੀ ਪ੍ਰੋਫਿਟ ਹੋਇਆ, 2,00,000 ਪਾਊਂਡ ਥੋੜ੍ਹਾ ਨਹੀਂ ਹੁੰਦਾ, 2,00,000 ਰੁਪਈਏ। ਕਹਿੰਦੀ ਇਹਨੂੰ ਕਹਿੰਦੇ ਆ ਬੱਸ ਦੇ, ਸੰਗਤਾਂ ਚੜ੍ਹਾਇਆ ਕਰਨੀਆਂ ਨੇ, ਬੱਸ ਲੈ ਦੇ 2-3 ਲੱਖ ਰੁਪਏ ਜੀ। ਮੈਂ ਕਿਹਾ ਨਾ, ਇਹ ਨਹੀਂ ਆਪਾਂ ਕਹਿਣਾ, ਜਿਹੜੀ ਸ਼ਰਧਾ ਉਹੀ ਠੀਕ ਹੈ। ਜਦ ਨਿਸ਼ਾਨ ਸਾਹਿਬ ਲੱਗਿਆ ਜਦ ਵੀ ਇਹੀ ਹਾਲਤ ਸੀ, ਕਿਉਂਕਿ ਪੈਸਾ ਆਉਂਦਾ ਸੀ ਖਰਚ ਕਰ ਦਿੰਦੇ ਹਾਂ, ਇੱਥੇ ਰਹਿੰਦਾ ਰਹਿੰਦਾ ਤਾਂ ਹੈ ਨਹੀਂ, ਨਾ ਕੋਈ ਜਮ੍ਹਾਂ ਕਰਨ ਨੂੰ ਸਾਨੂੰ ਸਕੋਪ ਹੈ, ਨਾ ਕੋਈ ਇੰਨੀ ਆਮਦਨ ਹੈ ਵੀ ਜਿਹੜਾ ਧੜਾ ਧੜ ਇੱਥੇ ਪੈਸਾ ਆਉਂਦਾ, ਲੰਗਰ ਦਾ ਹੀ ਖਰਚਾ ਪੂਰਾ ਹੁੰਦਾ। ਕਿਰਪਾਲ ਸਿੰਘ ਨੂੰ ਮੈਂ ਕਿਹਾ ਮੈਂ ਤੁਸੀਂ ਪਾਠ ਕਰਦੇ ਹੋ, ਹੋਰ ਵੀ ਕੰਮ ਕਰਦੇ ਹੋ, ਪੈਸੇ ਮੇਰੇ ਕੋਲ ਮੰਗਣ ਆ ਜਾਂਦੇ ਹੋ, ਤੁਹਾਡਾ ਪੈਸਾ ਕਿੱਥੇ ਜਾਂਦਾ? ਕਹਿੰਦਾ ਜੀ ਸਾਡਾ ਤਾਂ ਲੂਣ ਤੇਲ ਹੀ ਚੱਲਦਾ। ਮੈਂ ਕਿਹਾ ਲੂਣ ਤਾਂ ਮੈਂ ਤੁਹਾਨੂੰ 10 ਬੋਰੀਆਂ ਲਿਆ ਦੂੰ, ਤੇਲ ਮੈਂ ਸਰੋਂ ਬੀਜ ਦੂੰਗਾ, ਉਹਦਾ ਤੇਲ ਕਢਾ ਲਿਓ। ਕਹਿੰਦਾ ਨਹੀਂ ਜੀ, ਹੋਰ ਕੁਛ ਦੇਖ ਲਿਓ ਤੁਸੀਂ ਆ ਕੇ, ਤੜਾ ਤੜ ਜਾਂਦੇ ਨੇ ਕਹਿੰਦਾ ਪੈਸੇ, ਉਹ ਜਮ੍ਹਾਂ ਜੁਮ੍ਹਾਂ ਨਹੀਂ ਹੁੰਦਾ। ਉਸ ਵੇਲੇ ਇੱਥੇ ਸੰਗਤ ਪਿੱਛੇ ਬੈਠੇ ਨੇ, ਡਾਕਟਰ ਸਾਹਿਬ ਦਾ ਪਰਿਵਾਰ ਹੈ ਕੁਲਦੀਪ ਸਿੰਘ ਦਾ, ਨਿਸ਼ਾਨ ਸਾਹਿਬ ਲਾ ਰਹੇ ਸੀ, ਸੰਗਮਰਮਰ ਦਾ ਮੇਰਾ ਖਿਆਲ ਹੋ ਗਿਆ, ਪੈਸਾ ਕਾਫੀ ਲੱਗਣਾ ਸੀ, 12,000-12,500 ਤਾਂ ਦੋਧੀਆਂ ਨੇ ਦੇਤਾ, 35,000 ਜਾਂ 40,000 ਰੁਪਈਆ ਇਹਦੇ 'ਤੇ ਖਰਚਾ ਆਉਂਦਾ ਸੀ। ਤਾਂ ਸਰਦਾਰ ਜਸਵੰਤ ਸਿੰਘ ਬੈਟਰੀਆਂ ਵਾਲੇ ਕਹਿੰਦੇ ਜੀ ਸੰਗਮਰਮਰ ਤਾਂ ਮੈਂ ਲਗਾਉਂ, ਡਾਕਟਰ ਸਾਹਿਬ ਕਹਿੰਦੇ ਵੀ ਜਿੰਨਾ ਬਾਕੀ ਦਾ ਖਰਚਾ ਸਾਰਾ ਮੈਂ ਕਰੂੰ। ਇਹਨਾਂ ਦੇ 12-12, 13-13,000 ਰੁਪਈਆ ਦੋਵਾਂ ਦਾ ਲੱਗ ਗਿਆ। ਇੱਧਰ ਡਾਕਟਰ ਸਾਹਿਬ ਦੇ ਘਰੋਂ ਬੀਬੀ ਅੰਮ੍ਰਿਤ ਬਿਮਾਰ, ਬਹੁਤ ਬਿਮਾਰੀ, ਸ਼ੂਗਰ ਜਮਾਂਦਰੂ ਹੋਈ ਗਈ, ਇੱਥੇ ਰਹਿ ਕੇ ਸੇਵਾ ਕਰੀ, ਉਹ ਤਾਂ ਮਹਾਰਾਜ ਨੇ ਬਿਲਕੁਲ ਤੰਦਰੁਸਤ ਕਰਤੀ ਥੋੜ੍ਹੇ ਜਿਹੇ ਦਿਨਾਂ 'ਚ। ਇਹ ਸੰਗਤ ਨੇ ਅਰਦਾਸ ਕਰੀ ਇੱਥੇ ਖੜ੍ਹੇ ਹੋ ਕੇ, ਜਦੋਂ ਨਿਸ਼ਾਨ ਸਾਹਿਬ ਦਾ ਚਾੜਿਆ ਉੱਪਰ ਕੱਪੜਾ ਚਾੜਿਆ, ਚੋਲਾ ਚਾੜਿਆ, ਅਰਦਾਸ ਦੇ ਵਿੱਚ ਅਰਦਾਸੀਏ ਸਿੰਘ ਨੇ ਕਿਹਾ ਵੀ ਸੱਚੇ ਪਾਤਸ਼ਾਹ ਤੇਰਾ ਨਿਸ਼ਾਨ ਕਾਇਮ ਹੋ ਗਿਆ, ਹੁਣ ਤੂੰ ਡਾਕਟਰ ਸਾਹਿਬ ਦਾ ਵੀ ਨਿਸ਼ਾਨ ਕਾਇਮ ਕਰ ਦੇ ਦੁਨੀਆਂ 'ਚ।
ਬੜੀ ਵੱਡੀ ਗੱਲ ਕਹਿ ਦਿੱਤੀ, ਮੈਂ ਵੀ ਸੁਣ ਲਈ। ਮੈਂ ਕਿਹਾ ਸੱਚੇ ਪਾਤਸ਼ਾਹ ਤੇਰੇ ਘਰ ਤਾਂ ਕੋਈ ਘਾਟਾ ਨਹੀਂ ਹੈ। ਉਸੇ ਸਾਲ ਮਹਾਰਾਜ ਜੀ ਨੇ ਨਾਇ ਤਾਂ ਸਿਹਤ ਦੇ ਦਿੱਤੀ, ਨਾਲੇ ਕਾਰੋਬਾਰ ਚਲਾ ਦਿੱਤਾ। ਬਾਹਰ ਜਾਂਦੇ ਹੁੰਦੇ ਨੌਕਰੀ ਕਰਨ, ਇੱਥੇ ਹੀ ਕਾਰੋਬਾਰ ਵਧੀਆ ਚਲਾ ਤਾ, ਨਾਲੇ ਇੱਕ ਲਾਲ ਦੇ ਤਾ, ਬਹੁਤ ਹੀ ਸੋਹਣਾ ਬੱਚਾ। ਸੇਵਾ ਫਿਰ ਨਿਫਲ ਤਾਂ ਨਾ ਹੋਈ ਨਾ, ਜਾਂ ਕਿ ਸੇਵਾ ਨਿਫਲ ਨਾ ਹੋਵਤ ਖਿਨਮੈ ਕਰੇ ਉਧਾਰ। ਮਾੜਾ ਜਿਹਾ ਕਰਨ ਦੇ ਨਾਲ ਹੀ ਉਧਾਰ ਕਰ ਦਿੰਦੀ ਹੈ, ਕੋਈ ਕਰਕੇ ਦੇਖ ਲਓ। ਬਾਣੀ ਦੇ ਅੰਦਰ ਇਸ ਤਰ੍ਹਾਂ ਨਾਲ ਵੀ ਫਰਮਾਨ ਆਉਂਦਾ ਹੈ, ਜੇ ਤਾਂ ਚਾਰ ਪਦਾਰਥ ਲੈਣੇ ਸੇਵਾ ਕਰਨ ਚਾਰ ਪਦਾਰਥ ਜੇ ਕੋ ਮੰਗੇ ਚਾਰੇ
दुनिया दे विच चारे पदार्थ आदमी नूं लोड़ है, धर्म की अर्थ की कामना पूरी होने की ते मुक्ति की। कहिंदे साधजना की शरण लै, साधजना की सेवा करन लग जाए, गुरु दियां संगतां की सेवा करे, मिल जाता है सब कुछ। चौथे पंजवें की गल है, एक बीबी मेरे को आई, माली दी बीबी है, ट्रक सेवा च दिंदे ने वो, ते कहन लगी बाबा जी मेरियां मझां सारियां ही बीमार हो गईयां, परेशान बहुत। मैं बीबी मैं मझां दा कहड़ा डाक्टर हाँ? कहंदी ना, दवाइयां भी दवाइयां, मझां बीमार ने। मैं फिर साढ़े को तो इको इलाज है, पंज सिंघां नूं प्रशादा छका दे। ये भी पदार्थों के विच चीज़ आती है। मैं कहा चंगा, पर ऐ हिसाब रखी भी नितनेम करन वाले होण, बाणी पढ़न वाले होण, एवें ना मैं नौ भी लैते भी फलाने नूं फलाने। दूए दिन मैनू फिर मिले, मैं कहा की हाल है थोड़िया मझां दा? कहिंदे ओह तां कल्ले राजी हो गया। मैं कहा एडवांस करतियां महाराज ने, हुण सेवा कर। एडवांस ही करती सेवा जे बाद च करनी है ते तेरिया सारिया ही मझां, कहीं सारिया ही ठीक हो गई। इस तरह के नाल सेवा करी हुई महाराज कहिंदे जां की सेवा नेफल ना होवत खिनवें करे उधार, जां की सेवा दस अष्ट सिधाई। कहिंदे 18 सिद्धियां ने सेवा च, पलक दृष्ट तां की लागो पाई, निगाह कर देवे ते उसे वेले सब हो जांदा। सो मैं मेरे मन च बड़ी प्रसन्नता हुई है कि संगतां ने इन्ना भरत पैंदा सी, 45,000 स्केयर फुट, किसी इंजीनियर नूं पुछ लो भी किन्ना रुपया लगता, पता ही नहीं लग्या किहड़े वेले सिरां तों हो के शीस पवित्र करदा होया, नाले तां बिल्डिंग भर गई, परला पासा भी भर गया। अज बड़ी सेवा हुई है, मैं जाण के कीर्तन लेट करिया। मैं कहा सेवा भी उड़ा ही महात्म है, क्योंकि गुरु महाराज का फरमान ऐसा है कि दरगाह दे विच थां तां मिलदा है, सुख तां मिलदा है, जे दुनिया च पहला सेवा करो। दरगे सुख पाई दे जे विच दुनिया सेव कमाइए, दरगे सुख पाई yeah।
ਜਿੰਨਾ ਚਿਰ ਆਪਾਂ ਇੱਥੇ ਰਹਿੰਦੇ ਹਾਂ ਕਹਿੰਦੇ ਇਹਦੇ 'ਚ ਸੇਵਾ ਕਰੋ ਤਾਂ ਦਰਗੇ ਸੁੱਖ ਪਾਈਏ। ਕਹੋ ਨਾਨਕ ਬਾਹੋ ਲੜਾਈਏ, ਛਾਤੀ ਖੋਲ੍ਹੀ ਫਿਰਦਾ ਉੱਥੇ, ਐਂ ਸੁੰਗੜਿਆ ਨਹੀਂ ਫਿਰਦਾ। ਸਾਰੇ ਕਹਿੰਦੇ ਨੇ ਆਓ ਬੈਠ, ਆਦਰ ਸਭ ਦਿਓ, ਰੇਰੇ ਦਰਗੇ ਕਹੇ ਨਾ ਕਹੂ, ਆਓ ਬੈਠ ਆਦਰ ਸਭ ਦਿਓ, ਸੁੱਖ ਪਾਉਣਾ। ਸੋ ਇੱਥੇ ਸੇਵਾ ਕਰਕੇ ਦਰਗਾਹ ਦਾ ਸੁੱਖ, ਇੱਥੇ ਦਾ ਸੁੱਖ। ਮਹਾਰਾਜ ਕਹਿੰਦੇ ਸੇਵਾ ਵਾਲਾ ਜਿਹੜਾ ਉਹਦੇ ਵਿੱਚ ਤਾਂ ਰੱਬ ਵਿੱਚ ਫਰਕ ਹਟ ਜਾਇਆ ਕਰਦਾ, ਬਰਾਬਰ ਹੋ ਜਾਂਦਾ ਸੇਵਾ ਕਰਨ ਵਾਲਾ ਰੱਬ ਦੇ। ਭਾਈ ਕਨਈਏ ਨੂੰ ਗੁਰੂ ਦਸਵੇਂ ਪਾਤਸ਼ਾਹ ਨੇ ਕਿਹਾ, ਭਾਈ ਕਨਈਆ ਤੂੰ ਖਾਲਸਾ ਦੀ ਪਦਵੀ ਪ੍ਰਾਪਤ ਕਰ ਲਈ ਆਤਮ ਰਸੀਆਂ ਤੋਂ, ਅਤੇ ਹੁਣ ਸੁਣ, ਆਤਮ ਰਸ ਜੇ ਜਾਣੀ ਸੋ ਹੈ ਖਾਲਸ ਦੇ, ਬ੍ਰਹਮ ਹੈ ਮੋਹ ਹੈ ਤਾਸ ਮੈਂ ਰੰਚਕ ਨਾਈ ਤੇ, ਤੇਰੇ ਵਿੱਚ ਮੇਰੇ ਵਿੱਚ ਅਤੇ ਵਾਹਿਗੁਰੂ 'ਚ ਹੁਣ ਭੇਦ ਹਟ ਗਿਆ, ਤੂੰ ਮੇਰਾ ਸੇਵ ਸਰੂਪ ਬਣ ਗਿਆ, ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ, ਜਿਉਂ ਜਲ ਤਰੰਗ ਉੱਠੇ ਵਾ ਭਾਂਤੀ ਫਿਰ ਸਲੈ ਸਲ ਸਮਾਈਦਾ। ਸੋ ਇਸ ਤਰ੍ਹਾਂ ਦੇ ਨਾਲ ਆਪਣੇ ਸਾਰਿਆਂ ਨੇ ਸੇਵਾ ਕੀਤੀ। ਸੋ ਹੁਣ ਸਮਾਂ ਇਜਾਜ਼ਤ ਨਹੀਂ ਦਿੰਦਾ, ਕੋਈ ਲੰਮਾ ਬਚਨ ਕੀਤਾ ਨਹੀਂ ਜਾ ਸਕਦਾ, ਦੂਰ ਦੂਰ ਸੰਗਤਾਂ ਨੇ ਵਾਪਸ ਜਾਣਾ। ਸੋ ਆਪ ਸਾਰਿਆਂ ਨੇ ਹੁਮ ਹਵਾ ਕੇ ਸੇਵਾ ਕਰੀਏ, ਆਲੇ ਦੁਆਲੇ ਦੇ ਪਿੰਡਾਂ ਨੇ ਵੀ ਬਹੁਤ ਸੇਵਾ ਕਰਨੀ, ਜਾਗ ਆ ਗਈ ਪਿੰਡਾਂ ਨੂੰ, ਆਹ ਸੇਵਾ ਵਾਰ ਵਾਰ ਨਹੀਂ ਮਿਲਣੀ ਸਤਸੰਗ ਜੀ। ਇਹ ਤਾਂ ਲੁੱਟ ਲਿਆ ਕਰੋ, ਜੇ ਕਿਸੇ 'ਤੇ ਲੁੱਟ ਹੁੰਦਾ ਕੁੰਭ ਦਾ, ਸੇਵਾ ਦਾ ਕੁੰਭ, ਟਰੈਕਟਰ ਲੈ ਆਓ, ਬੰਦੇ ਆਓ, ਦਿਨ 'ਚ ਨਹੀਂ ਤਾਂ ਮਿਲਦਾ ਰਾਤਾਂ ਨੂੰ ਕਰੋ। ਸੰਗਤ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਮਾਗਮ ਦੇ ਵਿੱਚ ਹੁਣ ਦਿਨ ਕਿੰਨੇ ਕੁ ਰਹਿ ਗਏ, 17 ਤਰੀਕ ਤਾਂ ਆਈ ਖੜ੍ਹੀ ਆ, ਜਿਉਂ ਜਿਉਂ ਤਰੀਕ ਲੰਘੀ ਜਾਂਦੀ ਆ 23 ਹੋ ਗਈ ਅੱਜ। ਮੈਂ ਕਿਹਾ ਤਾਂ ਨੱਠਿਆ ਜਾਂਦਾ ਟਾਈਮ, ਛੱਤ ਪਾਉਣੀ ਹੈ, ਇਹਦੇ ਉੱਤੇ ਚਾਹ ਪਾਉਣਾ, ਮਿੱਟੀ ਪਾਉਣੀ ਆ, ਬੜੀ ਲੋੜ ਪੈਣੀ ਆ ਸੰਗਤ ਦੀ, ਅਤੇ ਅਜੇ ਟੋਬਾ ਲਗਾਉਣੀ ਹੈ ਅਤੇ ਪਿੱਛੇ ਰੇਤਾ ਪਾਉਣਾ। ਮੈਂ ਕਿਹਾ ਵੀ ਰਾਤਾਂ ਨੂੰ ਟਰੈਕਟਰ ਲਾ ਕੇ ਢੇਰ ਲਾ ਲਓ, ਅਤੇ ਚਰਨਾਂ 'ਚ ਬੇਨਤੀ ਹੈ ਕਿ ਅਗਲਾ ਸ਼ਨਿਚਰਵਾਰ ਜੋ 5-6 ਦਿਨ ਨੂੰ ਆ ਰਿਹਾ ਨਾ, ਉਦਣ ਸਵਾਰੀਆਂ ਸਵੂਰੀਆਂ ਦੀ ਉਡੀਕ ਘੱਟ ਕਰਿਓ, ਸਵਾਰੀਆਂ ਕਰਾਂਗੇ ਤਾਂ ਸਹੀ, ਪਰ ਇਹ ਨਾ ਕਰਿਆ ਕਰੋ, ਉਤਸ਼ਾਹ ਦੇ ਨਾਲ ਆਓ। ਕਿਉਂ ਸਵਾਰੀ ਪਿਛਲੀ ਵਾਰੀ ਸਾਡੇ ਆਈ 8 ਵਜੇ, ਸੰਗਤ ਆਈ ਨਾ, ਉਹ ਟਰੱਕ ਮੁੜ ਗਿਆ, ਮੁੜ ਕੇ 11 ਵਜੇ ਦੀ ਪੁਕਾਰ ਆ ਗਈ, ਉਹ ਤੋਂ ਬਾਅਦ ਸਵਾਰੀਆਂ ਇਹਨਾਂ ਨੇ ਫਿਰ ਟਰੱਕ ਭੇਜਿਆ ਦੂਰੀ ਵਾਰੀ, ਉਹ 1 ਵਜੇ ਆਇਆ। ਪਰ ਇੱਕ ਗੱਲ ਚੰਗੀ ਹੋਈ, ਜਿਹੜੀਆਂ ਸਵੇਰ ਦੀਆਂ ਬੀਬੀਆਂ ਬੈਂਤਪੁਰ ਦੀਆਂ, ਸੈਣੀ ਮਾਜਰੇ ਦੀਆਂ, ਇਹਨਾਂ ਪਿੰਡਾਂ ਦੀਆਂ ਲੱਗੀਆਂ ਹੋਈਆਂ ਸੀ, ਉਹ ਵਿਚਾਰੀਆਂ ਥੱਕ ਗਈਆਂ, ਤੜਕੇ ਦਿਲ ਗਈਆਂ, ਉਹ ਚਲਿਆ ਗਿਆ ਅਤੇ ਨਵਾਂ ਟਰੱਕ ਆ ਗਿਆ, ਸਾਨੂੰ ਫਰਕ ਨਾ ਪਿਆ, ਆਥਣ ਸ਼ਾਮ ਤੱਕ ਸੇਵਾ ਹੁੰਦੀ ਰਹੀ। ਸੋ ਹੁਣ ਹਿੰਮਤ ਕਰਕੇ ਸਾਰੇ ਹੀ ਪ੍ਰੇਮੀ ਵੀ ਅਤੇ ਬੀਬੀਆਂ ਵੀ, ਜਿਹੜਾ ਥੋੜ੍ਹਾ ਬਹੁਤਾ ਕੰਮ ਰਹਿੰਦਾ ਹੈ ਹੇਠਲਾ ਤਾਂ ਮੁਕਾ ਦਈਏ ਐਤਕੀ ਸ਼ਨਿਚਰਵਾਰ ਨੂੰ, ਬਾਕੀ ਆ ਗਿਆ ਫਿਰ ਗਾਡਰ ਪੈਣਗੇ, ਛੱਤ ਪੈ ਗਈ ਅਤੇ ਉਹਦੇ ਉੱਤੇ ਮਿੱਟੀ ਪਾਉਣੀ ਹੈ, ਚਾਹ ਪਾਉਣਾ, ਉਹਦੇ ਵਾਸਤੇ ਵੀ ਬਹੁਤ ਸਿੰਘਾਂ ਦੀ ਸੇਵਾਦਾਰਾਂ ਦੀ ਲੋੜ ਹੈ। ਸੋ ਉਹ ਅਸੀਂ ਐਤਵਾਰ ਨੂੰ ਦੱਸ ਦਾਂਗੇ, ਪਿੰਡਾਂ ਦੇ ਵਿੱਚ ਬੰਦੇ ਭੇਜ ਦਾਂਗੇ, ਖਬਰ ਸਾਰਿਆਂ ਨੂੰ ਕਰ ਦਾਂਗੇ, ਲੱਕ ਬੰਨ ਕੇ ਸੇਵਾ ਕਰਿਆ ਕਰੋ, ਐਂ ਨਾ ਕਰਿਆ ਕਰੋ। ਅੱਗੇ ਬੜਾ ਦੁੱਖ ਪਾਇਆ ਇਹ ਇਲਾਕੇ ਨੇ, ਮੈਂ ਜਦ ਆਇਆ ਕਹਿੰਦਾ ਜੀ ਪਛੜਿਆ ਹੋਇਆ ਇਲਾਕਾ, ਹਰੇ ਕਹੇ ਅਸੀਂ ਤਾਂ ਜੀ ਬਹੁਤ ਪਛੜੇ ਹੋਏ। ਬੜਾ ਮੈਂ ਵਿਚਾਰ ਕਰੀ, ਮੈਂ ਕਿਹਾ ਕਿਉਂ ਪਛੜੇ ਹੋਏ ਨੇ, ਸਾਰੀ ਦੁਨੀਆ ਮੌਜਾਂ ਮਾਣਦੀ ਹੈ, ਫਸਲ ਵੀ ਘੱਟ ਹੁੰਦੀ ਹੈ। ਮੇਰੇ ਮਨ 'ਚ ਆ ਗਿਆ ਵੀ ਇਹਨੇ ਦਾਨ ਨਹੀਂ ਕਰਿਆ, ਸੇਵਾ ਨਹੀਂ ਕਰੀ, ਦਾਨ ਨਹੀਂ ਕਰੀ, ਤਿੰਨ ਚੀਜ਼ਾਂ ਸਿਮਰਨ ਭਜਨ ਦਿਆ ਨਹੀਂ ਕੀ, ਸਿਮਰਨ ਨਹੀਂ ਕਰਿਆ, ਭਜਨ ਨਹੀਂ ਕਰੀ, ਦਾਨ ਨਹੀਂ ਕਰਿਆ। ਉਹਦੇ ਕਰਕੇ ਫਿਰ ਇਹੋ ਜਿਹੇ ਇਲਾਕੇ 'ਚ ਜਿੱਥੇ ਪਾਣੀ ਬਿਨਾਂ ਠਹਿਰੇ ਜਨਮ ਦੇ ਦਿੰਦਾ ਰੱਬ, ਬਈ ਹੁਣ ਭਲਾ ਹੋਣਾ ਚਾਹੀਦਾ ਇਹਨਾਂ, ਹੁਣ ਸਾਧਨ ਇਹਨਾਂ ਨੂੰ ਮਿਲ ਜਾਣ। ਕੀ ਕਰਦੇ ਸੀ, ਆ ਦੇਵੀ ਨੂੰ ਮੱਥਾ ਟੇਕਦਾ, 4 ਇੱਟਾਂ ਖੜੀਆਂ ਕਰ ਲਈਆਂ ਉਹਨੂੰ ਮਾਤਾ ਰਾਣੀ ਕਹਿ ਕੇ ਮੱਥਾ ਟੇਕਦਾ, ਆਪੇ ਹੀ ਕੁਛ ਬਣਾ ਲਿਆ, ਸੱਪ ਨੂੰ ਇਹ ਮੱਥਾ ਟੇਕੀ ਜਾਂਦੇ, ਕਹਿੰਦੇ ਗੁੱਗੇ ਨੂੰ ਮੰਨਦੇ ਆ, ਭੂਤਾਂ ਨੂੰ ਮੱਥਾ ਟੇਕੀ ਜਾਂਦੇ ਸੀ। ਉਹ ਭਾਈ ਪ੍ਰੇਮੀ ਆ, ਉਹ ਗੁਰੂ ਨਾਨਕ ਨੂੰ ਨਹੀਂ ਤੁਸੀਂ ਜਾਣਦੇ, ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕੱਲ ਰਾਖੀ ਮੇਰੀ, ਉਹ ਵੱਡੇ ਗੁਰੂ ਨਾਨਕ ਦੀ ਸ਼ਰਨ ਆ ਜਾਓ, ਦੁੱਖ ਭੁੱਖ ਸਭ ਖਤਮ ਹੋ ਜਾਣਗੇ, ਕੋਈ ਦੁੱਖ ਨਹੀਂ ਰਹਿਣਾ, ਮੰਨੋ ਗੁਰੂ ਨਾਨਕ ਨੂੰ ਮਨੋ ਤਨੋ ਹੋ ਕੇ। ਜਦੋਂ ਮਨੋ ਤਨੋ ਹੋ ਕੇ ਮੰਨਣ ਲੱਗ ਜਾਓਗੇ, ਭੁੱਖ ਹਟ ਜੂ। ਆਹ ਇਲਾਕਾ ਸਿੱਖੀ ਦੇ ਵਿੱਚ ਤਾਂ ਮੂਹਰੇ ਆਉਣ ਲੱਗ ਗਿਆ, 85,000 ਨੂੰ ਅੰਮ੍ਰਿਤ ਆਪਣੇ ਸਿੰਘਾਂ ਨੇ ਇੱਥੇ ਛਕਾ ਤਾ, ਵੱਧਦਾ ਹੀ ਜਾਣਾ ਰੋਜ਼, ਇਹ ਹੁਣ ਵੀ ਅੰਮ੍ਰਿਤ ਛਕਾ ਰਹੇ ਨੇ, ਹਰ ਦੀਵਾਨ 'ਤੇ ਅੰਮ੍ਰਿਤ ਛਕਾਉਂਦੇ ਨੇ, ਇਹ ਤਾਂ ਚਲੇ ਜਾਣੇ ਆ ਲੱਖਾਂ 'ਚ। ਬੇਅੰਤ ਸਿੰਘ
ਅੰਮ੍ਰਿਤ ਛਕਣਗੇ, ਤੋੜਨਗੇ ਫਿਰ ਆ ਜਾਣਗੇ, ਤੋੜਨਗੇ ਫਿਰ ਆ ਜਾਣਗੇ, ਇਹਦਾ 'ਚ ਕੰਮ ਚੱਲੀ ਜਾਣਾ ਇਹਦਾ। ਬਾਕੀ ਹੈਗਾ ਦੂਜਾ ਜਿਹੜਾ ਬੱਚੇ ਤੁਹਾਡੇ ਜੇ ਬਚ ਜਾਣ ਸ਼ਰਾਬ ਤੋਂ, ਜਰਦੇ ਤੋਂ ਤਾਂ ਹੁਣ ਕਾਫੀ ਫਰਕ ਪੈ ਗਿਆ, ਸ਼ਰਾਬ ਦਾ ਰਹਿੰਦਾ ਉਹ। ਵਾਹਿਗੁਰੂ ਤਾਂ ਡਰਿਆ ਕਰੋ, ਜੇ ਤੁਹਾਨੂੰ ਰਿਜਕ ਦਿੰਦਾ ਸ਼ਰਾਬਾਂ 'ਚ ਨਾ ਨਗਾਓ, ਉਹਦੇ ਵਾਸਤੇ ਅੱਗੇ ਵਾਸਤੇ ਬੀਜ ਲਓ, ਕੁਛ ਦਾਨ ਪੁੰਨ ਕਰ ਲਿਆ ਕਰੋ, ਉਹਦੇ ਨਾਲ ਭਲਾ ਹੋ ਜਾਏਗਾ ਅਤੇ ਉਹਦੇ ਨਾਲ ਰਿਜਕ ਆਉਣਾ ਸ਼ੁਰੂ ਹੋ ਜਾਏਗਾ। ਦਲਿੱਦਰ ਦਾ ਇਲਾਜ ਦਾਨ ਹੋਇਆ ਕਰਦਾ, ਜਿਹੜਾ ਦਾਨ ਨਹੀਂ ਨਾ ਦਿੰਦਾ। ਮਹਾਰਾਜ ਤਾਂ ਬਹੁਤ ਹੈ, ਉਹਨੂੰ ਬੁਰਾ ਬੁਰਾ ਸ਼ਬਦ ਵਰਤਿਆ ਮਹਾਰਾਜ, ਯਾਦ ਨਹੀਂ ਹੋਣਾ ਤੁਹਾਡੇ, ਮੈਂ ਦੱਸ ਦਿੰਦਾ ਇਸ ਤਰ੍ਹਾਂ ਕਿਹਾ। ਉਸ ਸਿੱਖ ਦਾ ਬਸਾਨਾ ਬਈ ਕੋਈ ਦਸਵੰਦ ਨਾ ਤੂੰ ਦੇਵੇ ਗੁਰਾਂ ਦਾ, ਸਿੱਖ ਦਾ ਬਸਾਨਾ ਕੋਈ ਦਸਵੰਦ ਨਾ ਤੂੰ ਦੇਵੇ ਗੁਰਾਂ ਦਾ। ਕਰੜਾ ਮਹਾਰਾਜ ਜੀ
ਕਹਿੰਦੇ ਇੱਥੇ ਵੀ ਸੁੱਖ ਨਹੀਂ ਪਾਊਗਾ, ਦਰਗਾਹ 'ਚ ਨਹੀਂ, ਬਿਮਾਰੀਆਂ ਲੱਗਣਗੀਆਂ। ਜਿਹੜਾ ਧਰਮ ਦਾ ਨਹੀਂ ਕੱਢਦਾ, ਤਿੰਨ ਭਰਾ ਇਹਦੇ ਹੋਰ ਨੇ, ਇੱਕ ਤਾਂ ਉਹ ਕਹਿੰਦੇ ਅਸੀਂ ਫਿਰ ਜ਼ਬਰਦਸਤੀ ਲੈਂਦੇ, ਚਾਹੇ ਤਾਂ ਸਰਕਾਰੀ ਡੰਨ ਲਾ ਦਈਏ, ਐਵੇਂ ਹੀ ਉਲਸੇਟਾ ਖੜਾ ਹੋ ਕੇ ਗਲ ਪੈ ਜੂ, ਪੈਸੇ ਇਕੱਠੇ ਕਰੇ ਜੋ ਵੀ ਦੇਣੇ ਆ ਭਾਈ ਤਾਂ ਕਿਹੜਾ ਚੁੱਕੇ, ਨਾਲੇ ਰੋਂਦਾ ਨਾਲੇ ਦਿੰਦਾ, ਡਾਕਟਰ ਨੂੰ ਫੀਸਾਂ ਦਿੰਦਾ, ਚੋਰੀ ਹੋ ਜਾਂਦੀ ਹੈ, ਕਲੈਮਿਟੀ ਆ ਜਾਂਦੀ ਹੈ, ਫਸਲ ਮਾਰੀ ਜਾਂਦੀ ਹੈ, ਪਸ਼ੂ ਮਰ ਜਾਂਦੇ ਨੇ। ਮੈਨੂੰ ਕਹਿੰਦੇ ਮੈਂ ਤੁਸੀਂ ਦਸਵੰਧ ਦੇਣ ਲੱਗ ਜਾਓ, ਤੁਹਾਡਾ ਕੰਮ ਚੱਲ ਜੂ, ਚੱਲੀ ਜਾਂਦਾ ਜਿਹੜੇ ਰੱਖਦੇ ਨੇ ਗੁਰੂ ਦੀ ਕੋਲ। ਦਸਵੰਧ ਹੁੰਦਾ ਕਿਵੇਂ? ਕਿਸਾਨ ਦਾ ਦਸਵੰਧ ਹੁੰਦਾ, ਪਹਿਲੇ ਜ਼ਮਾਨਿਆਂ 'ਚ ਹਲ ਚਲਾਉਂਦਾ ਸੀ, ਖਾਦ ਨਹੀਂ ਸੀ ਪਾਉਂਦਾ ਹੁੰਦਾ, ਰੂੜੀਆਂ ਪਾਉਂਦਾ ਸੀ, ਉਸ ਵੇਲੇ ਆਪ ਕੰਮ ਕਰਦਾ ਸੀ, ਉਸ ਵੇਲੇ ਜਿਹੜਾ ਜਿੰਨਾ ਹੁੰਦਾ ਸੀ ਉਹਦੇ 'ਚੋਂ ਦਸਵਾਂ ਹਿੱਸਾ ਦੇਣਾ ਪੈਂਦਾ ਸੀ। ਲੇਕਿਨ ਅੱਜ ਕੱਲ੍ਹ ਖੇਤੀ ਇੰਡਸਟਰੀ ਬਣ ਗਈ, ਖਾਦ ਪੈਂਦੇ ਨੇ, ਪੈਟਰੋਲ ਲੱਗਦੇ ਨੇ, ਡੀਜ਼ਲ ਲੱਗਦਾ, ਮਸ਼ੀਨਾਂ ਦੀ ਮੁਰੰਮਤਾਂ ਹੁੰਦੀਆਂ, ਟਾਇਰ ਪੈਂਦੇ। ਹੁਣ ਇਹ ਹੈ ਕਿ 100 ਰੁਪਈਏ ਦੀ ਫਸਲ ਪਿੱਛੇ 1 ਰੁਪਈਆ ਗੁਰੂ ਦਾ ਕੱਢ ਕੇ ਰੱਖ ਦਿਆ ਕਰੋ। 100 ਰੁਪਈਏ ਦਾ ਜੇ ਦੁੱਧ ਵੇਚਦੇ ਹੋ, 2 ਰੁਪਈਏ ਗੁਰੂ ਦੇ ਕੱਢ ਕੇ ਰੱਖ ਦਿਆ ਕਰੋ। ਇਹਦੇ ਨਾਲ ਗੁਰੂ ਦਾ ਲੇਖਾ ਨਾ ਖਾਓ, ਜੇ ਗੁਰੂ ਦਾ ਲੇਖਾ ਖਾਵਾਂਗੇ ਫਿਰ ਵਿਘਨ ਪੈਣਗੇ। ਗੁਰੂ ਦਾ ਧਨ ਗੁਰੂ ਨੂੰ ਦਿਓ, ਦਿਓ ਉੱਥੇ ਜਿੱਥੇ ਤੁਰਤ ਦਾਨ ਹੋਵੇ, ਤੁਰਤ ਦਾਨ ਮਹਾ ਕਲਿਆਣ, ਲੱਗਦਾ ਹੀ ਚੱਲਿਆ ਜਾਵੇ, ਫਟਾਫਟ ਫਲ ਦੇਣਾ ਸ਼ੁਰੂ ਹੋ ਜਾਂਦਾ। ਜਿੱਥੇ ਜਮ੍ਹਾਂ ਹੋਣ ਲੱਗ ਜਾਵੇ ਉੱਥੇ ਨਹੀਂ ਫਲ ਪਾਇਆ ਹੋਇਆ ਗਾ। ਨਾਮ ਜਪਣ ਵਾਲੇ ਬੰਦਗੀ ਕਰਨਾ, ਜਿੱਥੇ ਲੰਗਰ ਦਾ ਦਾਨ ਸਭ ਤੋਂ ਵੱਡਾ ਹੁੰਦਾ। ਹੁਣ ਆ ਸਮਾਗਮ ਆ ਰਿਹਾ, ਇਹਦੇ 'ਚ ਬੇਅੰਤ ਚੀਜ਼ਾਂ ਦੀ ਲੋੜ ਪੈਣੀ ਹੈ, ਸਬਜ਼ੀਆਂ ਦੀ ਪੈਣੀ ਹੈ, ਘਿਓ ਦੀ ਪੈਣੀ ਹੈ, ਦੁੱਧ ਦੀ ਪੈਣੀ ਹੈ, ਤੁਹਾਡਾ ਇਲਾਕਾ ਦੁੱਧ ਦਾ। ਇਹਦਾ ਫਲ ਕੀ ਹੁੰਦਾ ਮੈਂ ਸਾਖੀ ਦੱਸਦਾ ਕਿ ਜਿਹੜਾ ਕਰਨ ਸੀ ਨਾ ਰਾਜਾ ਕਰਨ, ਉਹ ਸਵੇਰ ਵੇਲੇ ਉੱਠ ਕੇ ਉਹਦੇ ਕੋਲ ਸਿੱਧੀ ਸੀ 1.25 ਮਣ ਸੋਨਾ ਰੋਜ਼ ਪੁੰਨ ਕਰਦਾ ਸੀ, 1.25 ਮਣ। ਕੋਈ ਬੰਦਾ ਸਵਾਲੀ ਉਹਦੇ ਦਰਵਾਜ਼ੇ ਤੋਂ ਜਾਂਦਾ ਨਹੀਂ ਸੀ ਖਾਲੀ। ਇੱਕ ਵਾਰੀ ਇਸ਼ਨਾਨ ਕਰਦਾ ਸੀ, ਇਸ਼ਨਾਨ ਕਰਦੇ ਤੋਂ ਇੰਦਰ ਨੇ ਆ ਕੇ ਦਾਨ ਮੰਗ ਲਿਆ ਬ੍ਰਾਹਮਣ ਬਣ ਕੇ। ਉਹਨੇ ਆਪਣੀ ਤੁਚਾ ਜਿਹੜੀ ਲਾ ਕੇ ਜਿਹੜੀ ਮਿਲੀ ਹੋਈ ਸੀ ਉਹ ਦਾਨ ਕਰਤੀ, ਉਹ ਚੀਜ਼ ਮਿਲਦੀ ਹੋਈ ਸੀ, ਬੜੇ ਤਪ ਕਰਨ ਤੋਂ ਬਾਅਦ ਉਹਨੂੰ ਪ੍ਰਾਪਤ ਹੋਈ ਸੀ। ਜਦੋਂ ਇਹ ਚਲਿਆ ਗਿਆ ਕਰਨ ਸਵਰਗ ਵਿੱਚ, ਜਿਨ੍ਹਾਂ ਨੇ ਤਾਂ ਦਾਨ ਕਰਿਆ ਸੀ ਅਨਾਜ ਦਾ, ਦੁੱਧ ਦਾ, ਘਿਓ ਦਾ, ਮਿੱਠੇ ਦਾ, ਉਹਨਾਂ ਨੂੰ ਤਾਂ ਵਧੀ ਹੋਈਆਂ ਉਹ ਚੀਜ਼ਾਂ ਆ ਰਹੀਆਂ। ਕਰਨ ਨੂੰ ਕੀ ਆ ਰਿਹਾ? ਸੋਨੇ ਦੇ ਥਾਲ ਆਈ ਜਾਂਦੇ, ਵਿੱਚ ਸੋਨਾ ਹੀ ਸੋਨਾ ਪਿਆ। ਬੇਅੰਤ ਉਸ ਵੇਲੇ ਬੜਾ ਪਛਤਾਇਆ ਵੀ ਮੈਂ ਸੋਨਾ ਦਾਨ ਕਰਿਆ, ਮੈਨੂੰ ਸੋਨਾ ਮਿਲਣਾ ਸ਼ੁਰੂ ਹੋ ਗਿਆ, ਦਰਗਾਹ 'ਚ ਤਾਂ ਮਿਲਦਾ ਹੀ ਨਹੀਂ। ਗਿਆ ਵੀ ਜੇ ਸੋ ਲਾਉਣਾ ਕਰਮਾ ਸੰਦੜਾ, ਜੇ ਅਨਾਜ ਵੀ ਜੇ ਅਨਾਜ ਮਿਲੂ। ਇੱਥੇ ਚੰਡੀਗੜ੍ਹ ਦੀ ਇੱਕ ਬੀਬੀ ਜੀ ਨੂੰ ਮਿਲੀ, ਤੁਹਾਡੀ ਨੂੰ, ਉਹ ਚੱਕੀ ਜਾਵੇ ਪੋਟਲੀਆਂ ਗੁਰਦੁਆਰੇ ਨੂੰ, ਕਹਿੰਦੇ ਬੀਬੀ ਆ ਗਈ ਚੱਕੀ ਜਾਂਦੀ ਹੈ। ਕਹਿੰਦੀ ਬਹਿ ਕੇ ਸੁਣ ਲਓ, ਕਹਿੰਦੀ ਮੈਂ ਮਰ ਗਈ ਸੀ, ਮੈਨੂੰ ਲੱਗੀ ਮੈਨੂੰ ਲਈ ਜਾਂਦੇ ਨੇ, ਕਹਿੰਦੇ ਰਾਜ ਮੈਨੂੰ ਪਿਆਸ ਲੱਗੀ। ਮੈਂ ਕਿਹਾ ਵੇ ਵੀਰਾ ਪਾਣੀ ਪਿਲਾ ਲਓ। ਗੁਰਦੁਆਰੇ ਮੈਂ ਆਉਂਦੀ ਹੁੰਦੀ, ਪਾਠ ਕਰਦੀ ਹੁੰਦੀ, ਮੈਨੂੰ ਮਾਰਿਆ ਮੂਰਿਆ ਕੁਛ ਨਹੀਂ, ਲਈ ਜਾਂਦੇ ਸੀ। ਕਹਿੰਦੇ ਬੀਬੀ ਪਾਣੀ ਆ ਦੇਖ ਕਿੰਨਾ, ਸੈਂਕੜੇ ਤਰ੍ਹਾਂ ਦਾ, ਕਹਿੰਦੀ ਪਾਣੀ ਆ ਗਿਆ, ਜਿਹੜੇ ਬਰਤਨ ਨੂੰ ਮੈਂ ਹੱਥ ਲਾਵਾਂ ਪਾਣੀ ਸੁੱਕ ਜਾਏ, ਜਿਹੜੇ ਨੂੰ ਹੱਥ ਲਾਵਾਂ ਪਾਣੀ ਸੁੱਕ ਜਾਏ। ਕਹਿੰਦੀ ਮੈਂ ਕਿਹਾ ਵੀ ਭਾਈ ਇਹ ਤਾਂ ਪਾਣੀ ਸੁੱਕ ਜਾਂਦਾ ਮੇਰੇ ਹੱਥ ਲਾਏ। ਕਹਿੰਦੇ ਬੀਬੀ ਤੈਂ ਕਿਤੇ ਆਪਣੇ ਜਦੋਂ ਤੂੰ ਧਰਤੀ 'ਤੇ ਸੀ ਤੈਂ ਪਾਣੀ ਪੂਣੀ ਵੀ ਕਿਸੇ ਨੂੰ ਪਿਲਾਇਆ ਸੀ ਪਿਆਸੇ ਨੂੰ? ਫਲ ਕਿੰਨਾ ਹੁੰਦਾ, ਸਿੱਖ ਕੋ ਪਿਲਾਏ ਪਾਣੀ, ਪਾਓ ਕਰ ਜੇ 5 ਵਾਰ ਗੰਗ ਜਾਏ, ਕਿਵੇਂ ਹੈ 12-5 ਪਰਾਗ ਨਾਏ। ਹਾਂ, ਸਿੱਖ ਕੋ ਪਿਲਾਏ ਪਾਣੀ, ਸਿੱਖ ਨੂੰ ਪਿਲਾਉਣ ਦਾ ਫਲ 5 ਵਾਰੀ ਗੰਗਾ ਅਤੇ ਪਰਾਗ ਦਾ, ਸਿੱਖ ਨੂੰ ਇਸ਼ਨਾਨ ਕਰਾਉਣ ਦਾ ਫਲ, ਇੰਨਾ ਬੜਾ ਫਲ ਹੁੰਦਾ। ਕਹਿੰਦੇ ਬੀਬੀ ਤਾਂ ਪਾਣੀ ਦਾਨ ਹੀ ਨਹੀਂ ਕਰਿਆ, ਤੈਨੂੰ ਪਾਣੀ ਹੁਣ ਕਿੱਥੋਂ ਮਿਲ ਜਾਏ? ਕਹਿੰਦੀ ਮੈਨੂੰ ਭੁੱਖ ਬਹੁਤ ਲੱਗ ਗਈ। ਕਹਿੰਦੀ ਮੈਂ ਕਿਹਾ ਮੈਨੂੰ ਤਾਂ ਭੁੱਖ ਲੱਗੀ ਹੋਈ ਹੈ। ਕਹਿੰਦੇ ਦੇਖਦੇ ਦੇਖਦੇ ਥਾਲ ਆ ਗਏ, ਬਹੁਤ ਕਿਸਮ ਦੀਆਂ ਚੀਜ਼ਾਂ ਬਣੀਆਂ ਹੋਈਆਂ। ਕਹਿੰਦੀ ਜਿਹੜੀ ਥਾਲ ਨੂੰ ਮੈਂ ਹੱਥ ਪਾਵਾਂ ਥਾਲ ਮੇਰੇ ਸਿਰ ਤੋਂ ਉੱਚਾ ਚਲੇ ਗਏ। ਕਹਿੰਦੇ ਮੈਂ ਕਿਹਾ ਵੀ ਭਾਈ ਇਹ ਤਾਂ ਮੇਰੇ ਹੱਥ 'ਚ ਨਹੀਂ ਆਉਂਦੇ। ਕਹਿੰਦੇ ਬੀਬੀ ਕਦੇ ਭੁੱਖੇ ਨੂੰ ਪ੍ਰਸ਼ਾਦਾ ਦਿੱਤਾ, ਲੰਗਰ 'ਚ ਕਦੇ ਅੰਨ ਪਾਇਆ? ਕਹਿੰਦੀ ਨਾ। ਕਹਿੰਦੇ ਫਿਰ ਇੱਥੇ ਕੀ ਭਾਲਦੀ ਹੈ? ਕੁਛ ਨਹੀਂ ਮਿਲਣਾ, ਇਹ ਤਾਂ ਜਿਹੜਾ ਬੀਜਿਆ ਹੋਇਆ ਉਹੀ ਮਿਲਦਾ। ਜਾਂ ਮੈਂ ਧਰਮਰਾਜ ਦੇ ਗਈ, ਧਰਮਰਾਜ ਕਹਿੰਦਾ ਇਹ ਸੁਰਜੀਤ ਕੌਰ ਨਹੀਂ, ਇਹਨਾਂ ਦੇ ਘਰ ਦੇ ਪਿਛਲੀ ਸੁਰਜੀਤ ਕੌਰ ਲਿਆਉਣੀ ਸੀ, ਗਲਤੀ ਨਾਲ ਲਿਆਂਦੀ ਹੈ, ਇੱਧਰ ਇੰਨੇ ਚਿਰ ਨੂੰ ਮੈਨੂੰ ਨਲਾਤ ਲਾ ਕੇ ਅਰਥੀ 'ਤੇ ਪਾ ਕੇ ਚੱਕਣ ਲੱਗੇ ਨੇ, ਮੇਰਾ ਪੈਰ ਹਿੱਲ ਗਿਆ।
ਰੱਖ ਦਿੱਤੀ। ਕਹਿੰਦੀ ਮੈਂ ਜਿਉਂਦੀ ਹੋ ਗਈ ਅਤੇ ਕਹਿੰਦੇ ਜਿਉਂਦੀ ਹੋ ਗਈ ਕਹਿੰਦੀ ਮੈਂ ਤਾਂ ਹੋ ਗਈ ਆਪਣੇ ਪਿਛਲੇ ਘਰ ਵਾਲੀ ਨੇ ਲੈਣ ਚਲੇ ਗਏ। ਉਹ ਉਸ ਵੇਲੇ ਚੜ੍ਹਾਈ ਕਰ ਗਈ ਰੋਂਦੀ, ਕਹਿੰਦੀ ਉਦਣ ਦੀ ਮੈਂ ਡਰਦੀ ਨਾ ਬਈ ਦਰਗਾਹ 'ਚ ਕਿਹੜੀ ਕਿਹੜੀ ਚੀਜ਼ ਚਾਹੀਦੀ ਹੈ, ਮੈਂ ਸਾਰੀਆਂ ਹੀ ਲਿਆਉਣੀਆਂ ਲੰਗਰ 'ਚ, ਉਹ ਤਾਂ ਦਿੱਤਾ ਹੋਇਆ ਮਿਲਣਾ, ਬੀਜਿਆ ਹੋਇਆ ਵੱਢਣਾ। ਇੱਥੇ ਤਾਂ ਦਲਿੱਦਰ ਤਾਂ ਦੂਰ ਹੋਣਾ ਜੇ ਆਦਮੀ ਦਸਬੰਧ ਕੱਢਦਾ। ਸੋ ਇਸ ਤਰ੍ਹਾਂ ਦੇ ਨਾਲ ਸਾਧ ਸਿੰਘ ਜੀ ਸਮਾਗਮ ਆ ਰਿਹਾ, ਜਿੰਨਾ ਵੀ ਕਿਸੇ 'ਤੇ ਹੋ ਰਿਹਾ ਸੀ ਤਾਂ ਹੁਣ ਸਮਾਗਮ ਰਚਣਾ ਕੀ ਹੁੰਦਾ, ਕੀਰਤਨ ਤਾਂ ਅਸੀਂ ਰੋਜ਼ ਕਰਦੇ ਹਾਂ, ਤੁਸੀਂ ਸੁਣਦੇ ਹੋ, ਉਹ ਇਹ ਹੁੰਦਾ ਕਿ ਬਹੁਤ ਬੰਦਿਆਂ ਦਾ ਭਲਾ ਹੋ ਜਾਂਦਾ। ਦੁੱਧ ਦੀ ਇੱਥੇ ਅਸੀਂ ਇਕੱਠਾ ਕਰਨਾ, ਦੁੱਧ ਦਾ ਦਾਨ ਹੋਣਾ, ਕੁੰਡਲਾਂ ਦੇ ਹਿਸਾਬ ਲੱਗਣਾ। ਸਿੰਘ ਕਹਿੰਦੇ ਸੀ ਵੀ ਪਹਿਲਾਂ ਹੀ ਕਰਨਾ ਸ਼ੁਰੂ ਕਰ ਦਈਏ ਅਤੇ ਕੋਲਡ ਹਾਊਸ ਸਟੋਰ ਦੇ ਵਿੱਚ ਰੱਖ ਕੇ ਉਹਦੀਆਂ ਬਣਾ ਲਈਏ, ਬਰਫ਼ ਵਰਗੀਆਂ ਚਾਕੀਆਂ ਜੀਆਂ, ਬਈ ਫਿਰ ਕੱਢ ਲਾਂਗੇ। ਮੈਂ ਕਿਹਾ ਨਹੀਂ, ਤਾਜ਼ਾ ਹੀ ਲਿਆਵਾਂਗੇ, ਤਾਜ਼ਾ ਹੀ ਆਊ, ਬਥੇਰਾ ਇਲਾਕਾ ਪਿਆ ਬੇਅੰਤ, ਉਹ ਵੀ ਦਾਨ ਹੋਣਾ, ਸਬਜ਼ੀਆਂ ਦਾ ਵੀ ਹੋਣਾ, ਹੋਰ ਵੀ ਹੋਣਾ। ਸੋ ਇਸ ਕਰਕੇ ਆਪ ਸੇਵਾ ਦੇ ਵਿੱਚ, ਸਿਮਰਨ ਵਿੱਚ ਅਤੇ ਆਪਣੀ ਗਰੀਬੀ ਦੂਰ ਕਰਨ ਨੂੰ, ਵਿਘਨ ਦੂਰ ਕਰਨ ਨੂੰ ਗੁਰੂ ਦੇ ਲੇਖੇ ਕੱਢੋ, ਇਹਦੇ ਨਾਲ ਭਲਾ ਹੋਏਗਾ। ਨਹੀਂ ਫਿਰ ਤਿੰਨ ਚੀਜ਼ਾਂ ਨੇ, ਬਿਮਾਰੀਆਂ ਪੈਂਦੀਆਂ ਅਤੇ ਕਲਾਇਮਿਟੀ ਕਹਿੰਦੇ ਨੇ ਇਹਨੂੰ ਅੰਗਰੇਜ਼ੀ 'ਚ, ਚਾਹੇ ਪਸ਼ੂ ਬਿਮਾਰ ਹੋ ਕੇ ਮਰ ਜਾਣ, ਚਾਹੇ ਫਸਲਾਂ ਖਰਾਬ ਹੋ ਜਾਣ, ਚਾਹੇ ਆਦਮੀ ਬਿਮਾਰ ਹੋ ਜਾਏ, ਚਾਹੇ ਹਲਸੇਟਾ ਪੈ ਜਾਏ ਪੁਲਿਸ ਦਾ, ਕੋਈ ਨਾ ਕੋਈ ਹੋ ਜਾਂਦਾ। ਇਸ ਕਰਕੇ ਚੰਗਾ ਹੈ, ਉਹ ਕਹਿੰਦੇ ਜੇ ਸਾਡੇ ਵੱਡੇ ਭਰਾ ਨੂੰ ਦੇਈ ਜਾਵੇ ਨਾ, ਫਿਰ ਅਸੀਂ ਚੁੱਪ ਕਰੇ ਬੈਠੇ ਰਹਿੰਦੇ, ਜੇ ਵੱਡੇ ਨੂੰ ਨਾ ਦੇਵੇ ਤਾਂ ਲੈ ਕੇ ਛੱਡਦੇ ਹਾਂ ਅਸੀਂ। ਸੋ ਮਹਾਰਾਜ ਕਹਿੰਦੇ ਇਸ ਕਰਕੇ ਸਿੱਖਾਂ ਦੇ ਭਲੇ ਵਾਸਤੇ ਦਸਵੰਧ ਗੁਰੂ ਨਾ ਦੇ ਵੀ ਝੂਠ ਬੋਲ ਜੋ ਖਾਏ, ਕਹੇ ਗੋਬਿੰਦ ਸਿੰਘ ਲਾਲ ਜੀ ਤਿਸਕਾ ਕਿਛ ਨਾ ਵਸਾਏ। ਸੋ ਇਸ ਕੈਟੇਗਰੀ 'ਚ ਨਾ ਆਈਏ, ਹੁਣ ਸਮਾਂ ਇਜਾਜ਼ਤ ਨਹੀਂ ਦਿੰਦਾ। ਸੋ ਇੱਕ ਗੱਲ ਯਾਦ ਰੱਖਿਓ, ਦੱਸ ਦੇਣਗੇ ਤੁਹਾਨੂੰ, ਸ਼ਨਿਚਰਵਾਰ ਨੂੰ ਹੁਮ ਹੁਮ ਆ ਕੇ ਸਵੇਰ ਤੋਂ ਹੀ ਆ ਜਿਓ, ਆਹ ਸਾਰੀ ਸਫਾਈ ਕਰਨੀ ਹੈ ਇਹਦੀ, ਗਰਾਊਂਡ ਦੀ ਵਧੀਆ ਬਣਾ ਦੇਣਾ ਸੰਗਤਾਂ ਦੇ ਆਉਣ ਤੱਕ। ਸੰਗਤਾਂ ਆਉਣਗੀਆਂ ਦੂਰ ਦਰਾਜ ਤੋਂ ਇਲਾਕਾ ਆਉਣ, ਫਿਲਮਾਂ ਇਹਦੀਆਂ ਬਣਨਗੀਆਂ, ਇਹ ਇਲਾਕੇ ਦੀ ਫਿਰ ਧੰਨ ਧੰਨ ਹੋਏਗੀ ਵੀ ਹਾਂ ਹੋਇਆ ਕੁਛ, ਜਾਗਦਿਆਂ 'ਚ ਹੋ ਗਿਆ। ਸੋ ਇਸ ਕਰਕੇ ਸਾਰੇ ਪ੍ਰੇਮੀ ਹੁਣ ਤੋਂ ਹੀ ਲੱਕ ਬੰਨ ਲਓ ਅਤੇ ਹੁਣ ਸਾਰੇ ਪ੍ਰੇਮੀ ਆਨੰਦ ਸਾਹਿਬ 'ਚ ਬੋਲੋ।